भगत नामदेव जी का पावन बचन है कि कहते गहरी करके नीव खदाई उपर मंडप छाए, वड्डे वड्डे छतर झुलदे सन, मार कंडे ते कोह दिखाई जिन त्रिण धरमूण बुलाए। फिर उन्होंने हालात जो आपां अर्थ वाचिया है उस अर्थ नूं स्पष्ट कर दी गुरु भगत नामदेव जी की तुक है कि कहते मेरी मेरी कैरों करते दुरयोधन से भाई महाबली वड्डे वड्डे बल वाले उन्हां दे भरा सन जिन्हां दे बाहां उत्ते माण सी कि जे लड़ाई होई ते ये मेरे भरा जो हन एडे बलवान ये दुश्मन नूं एकदम चित कर देणगे, साडे मूहरे कौण है। बारह योजन छतर चले था देही गिरजन खाई, वड्डा राजभाग वड्डी सल्तनत और हौमे दे विच हंकार दे विच रत्ते होए कि असी पंज पिंड भी नहीं देने, इन्ना हंकार ते अखीर हालत की होई देही गिरजन खाई। ते कई इत्थे पद छेद जो विश्राम देने लगे इत्थे भी दिंदे ने, कहिंदे देही गिरजन खाई कि उहनां दी जो देहां सा उन्होंने गिरजा ने भी नहीं खादा। सर्व सोने की लंका होती रावण से अधकाई, फिर रामायण के समय की बात करते हैं रामचंद्र जी के समय की कि रावण की लंका सोने की मनी जाती है, धन किन्ना को होगा वह अंदाजा आप ला सकते हैं। पर कहां भयो दर बांधे हाथी खिन मैं पई पराई, उस वड्याई दे प्रतीक घोड़े हाथी दरवाजिया उत्ते बन्ने हुए कहते किधर गए। एक खिन विच जो मौत आ गई जो जम आए केस गह पट के तां दिन किश ना बसाहेगा, पता ही नहीं लगा सब कुछ पराया हो गया। सो इस वास्ते कादा माण है, धन गुरु नानक देव साहब पातशाह कहिंदे भाई तेरी जवानी जिस उत्ते तू माण करदा है वो हालत की है, वो किन्नी की उहदी समर्था है। कहिंदे तां जिवें निक्का जिहा फुल हुंदा है ना चार कु दिन दा पुराउणा, इसे तरह क्योंकि फुल दी उम्र को बहुत ही लंबी नहीं हुंदी, आपां वेखदे हां कि मुरझा जांदा बहुत छेती, खिड़दा है सोहणा लगदा है पर उम्र को बहुत ही लंबी नहीं हुंदी फुल दी। इसे तरह जवानी है, कहिंदे जवानी ते फुल चार कु दिनां विच मुरझा जाणे ने ते माण कादा। फिर उदाहरण दिती है एक चौपत्ती एक बूटा हुंदा है वो जिन्ना चिर तां उहदे विच पानी विच खड़ा रहे ते उहदी उम्र जां टैट हुंदा है, पर जदों ही पानी किते उतर जाए सुक जाए ते नाल ही वह बूटा जो है वह मुरझा जांदा है। कहिंदे तेरी जवानी दी पाया तेरी जवानी दी जो रहण दी समर्था वो इन्नी की है। आप जी ने सुनिया होगा यह शब्द कि धन जोबन अर फुलड़ा नाठी अड़े दिन चार, धन होवे बंदे कोल जोबन होवे जिहदे ते माण पौ करदा है फुल होवे फुल कहदा माण करेगा, कहिंदे चार कि दिनां दी बात है, नाठी अड़े दिन चार पब्बण केरे पत ज्यों ढल ढोल जुम्मण हार। कहिंदे जे जवानी है ना कोल सतगुरु कहिंदे ते माण करन दी थां कर की रंग माण लै प्यारिया, इनू अपने परमेश्वर दे नाल सुरत नू जोड़ के उहदे प्यार विच इस जवानी नू कढ लै, जां जोबन ना होला जिन्ना चिर तक ये तेरा जीवन है ना जवानी वाला चार कु दिन दा उहदे ते गर्व करन दी थां माण विच लोकां दे मोढे मारन दी थां परमेश्वर दे नाल सुरत नू जोड़ के रंग माण लै, प्यार विच परमेश्वर दे विच भिज के समां बतीत करना कर, क्योंकि दिन थोड़े थके भया पुराना चुल्हा, बहुत थोड़े दिनों विच तेरी जो है शरीर की काया ने ढल जाना है, तेरा शरीर रूपी चोला जो है पुराना हो जाना है, माण कादा करदा है। फिर जदों किसी नूं किसी चीज की असलीयत की उहदी होंद हस्ती कित्थों उपजदी है किन्नी कु उहदे विच समर्था है जेकर उहदी सूझी पै जावे ते फिर शायद समझ विच गल लियाउणी सौखी हो जाती। सतगुरु सच्चे पातशाह ने कृपा करके गुरबाणी विच सानू अनेकां उदाहरणां दे के अनेकां तरीकियां नाल बहुविध कहिओ पुकार पुकार सानू समझाण समझा के जो है साडी अगवाई बख्शिश कीती है कि साडे किसे तरीके नाल कोई गल साडे खाने विच पै जावे
सतगुरु कहिंदे जे इहदे अजे नहीं समझिया ते मैं तैनूं दसदा तेरी जिंदगी की असलीयत की। वो कहिंदे भी ठीक है कि परमात्मा ने तैनूं अशरफ उल मलुखात सद्दे आ भी सारिया जूनां तों श्रेष्ठ जून तैनूं श्रेष्ठ बनाया मनुख नूं। बड़ी सियाणप नाल कहिंदे परमेश्वर ने तेरी घाट घड़ी, इहदे च कोई शक नहीं। पर इहदे विच भी रत्ता झूठ नहीं, ये भी सच्चाई है कि भरोसा इस जिंदगी का एक साधा भी नहीं, तो अखीर इसने खाक हो जाना, मिट्टी हो जाना। बनता तो तेरा यह फर्ज है कि जिमें धन गुरु नानक देव साहब पातशाह जी का आप बचन पहला पढ़िया है कि रंग माण लै प्यारिया जा जोबन न होला, जे इस मालक ने तेरी ये इतनी सुंदर होंद हस्ती बनाई है उस दे नाल अपनी सुरत नूं जोड़ के उस दे प्यार विच उस दे वैराग विच आनंद माणे, बनदा तां तेरा ये है पर कर तूं होर कुछ रहा है। हंकार विच हौमै विच अंगता विच दौड़ा भज्जा फिरदा। सतगुरु सावधान करदे ने कहिंदे मूल संभालो अचेत गवारा, कहिंदे अपना मूल जरा याद कर कि तेरी होंद हस्ती दा मुढ की है, मूल की है, तेरा बीज की है। इतने कौ तुम क्या गर्भ, कहिंदे जे तेरे समझ विच आ जाए ना उस मनुखा जीवन दा मुढ जां मूल, इहदी होंद हस्ती दा असल विच कित्थों पैदा होया है तू, ते फिर कहिंदे शायद तू परमेश्वर दे नाल अपनी सुरत नूं जोड़ लै। सतगुरु कहिंदे तीन शेर का दिहाड़ी मेहमान, माण कादे ते करदा जगत विच परौणा आया तू, तीन शेर कच्चा आटा तैनूं जे मिलदा रहे तां तू तू जीवित है, बाकी तां सारा कुछ तेरे लिए तेरे पास अमानत ही है ना। तीन शेर का दिहाड़ी मेहमान अवर वास्त तुझ पाहे अमान, वो परमेश्वर ने तेरे को अमानत वजो रखिया ने, चल तू वरती चल भाई। असल विच तेरी होंद हस्ती की है, कहिंदे बेस्टा अस्त रकत परेटे चाम, तेरे अंदर है की है गंद है बेस्टा, बेस्टा अस्त रकत परेटे चाम, हड्डियां लहू है। तो उहदे उत्ते कहिंदे परमेश्वर ने चम का एक पोचा फेरिया होया है, कवर दिता होया है, तेन इहदे उत्ते माण करी जा रहे। जे माण करना है ना तो जिन्हें तेरे इस बेस्टा रक्त अष्ट रक्त जो तेरे अंदर है उहदे उत्ते इन्ने सुंदर तरीके नाल लेपण करके तेरी गंदगी नूं ढकिया होया है, उस मालक दे उत्ते माण कर। पुत्री तेरी विद कर थाटी, जिसने तेरा इस शरीर जो है इन्ने सुंदर रूप नाल बनाया होया है, जे माण करना तो अपने उस मालक ते कर। तेरी होंद हस्ती तो इन्नी की है, तीन शेर दिहाड़ी का मेहमान, अवर वस्त तुझ पहे अमान, बेस्टा अस्त रक्त परेटे चाम, इस उपरले राख्यो गुमान। ये उत्ते तू कहिंदे माण करी फिरदा, फिर धन गुरु अर्जन देव पातशाह जी ने होर सानू समझाया, कहिंदे जरा अपनी होंद हस्ती अपना मूल अपना मुढ़ कित्थों तू बनया, तेरी तेरा है की तेरे पल्ले, कहिंदे इस पानी ते जिन तू घरिया, मां की रक्त पिता बिंद धारा, कहिंदे इस पानी ते जिन तू घरिया, माटी काले देहरा करिया, उकत जोत लै सुरत प्रीख्या, मात गर्भ मैं जिन तू राखिया। जे तू माण करना है ना ते जिस मालक ने तेनू पिता दे बिंद तों ते माता दे शरीर अंदर तेरी होंद हस्ती कायम रखी है, उहदे ते माण कर। राखन हार समार जना सगले छोड़ विचार मन, जिन दिए तुद बाप महतारी, जिन दिए तुद प्रात पूत प्रात पूत हारी, जिन दिए तुद बनतार मीता, तिस ठाकर को रख लिहो चीता। जिन्हें तेनू इनिया बख्शिशां दित्तियां उहदे उत्ते माण कर, उहदे उत्ते अपना दावा कर, अपनी धन जोबन दे उत्ते जवानी दे उत्ते माण ना कर। राखण हार समार जना सगले छोड़ विचार मना, वेखन को नेत्र सुनन को करना, हस्त कमावन बासन रसना,
छत्ती प्रकार के पदार्थ दिते छकण नूं, छत्ती अमृत जन भोजन दीए, फिर अंतर थान ठहरावन को किए, बसदा दियो बर्तन बलना, तिस ठाकुर के चित रख चरना। सारा कुछ गणा के सतगुरु कहिंदे ने कि अब तू सीज भावे नहीं सीज है, चाहे मन ते चाहे ना मन, तेरी होंद हस्ती है कुछ नहीं, है सारा कुछ उस परमेश्वर दे आसरे, ते तेरा कारज जड़ा है इस संसार ते आउण दा तां सफल होना है, कारज सवर है मन प्रभ ते आई है, करने वाला काम कर, एवें धन जवानी कुल जात दा हौमे विच पिया, एवें आकड़ दे विच ना तुरिया, फिर पल्ले तेरे कुछ है नहीं। सतगुरु गुरु नानक देव साहब पातशाह सानू सावधान करते हैं कि जिन्हां चीज़ां का तू माण करता है जदों बुढ़ापा पहुँचता है ना, तो वह ही दे, जिसका जवानी विच तू बहुत हंकार करता है वह भी तेरी बेटबी हो जाती है, हाथ पैर भी चलन तो असमर्थ ढिलक जाते हैं, शरीर जिहड़ा इन्ना सुंदर हुंदा है उहदे उत्ते झुरड़ियां पै जांदियां ने, अखां अगे हनेरा आउण लग पैंदा है, सिर कंपियो पग डगमगे नैन जोत ते हीन, यह अवस्था बन जाती है, तो फिर माण कहदा करने। और ये हालत हो किस वेले जानी है, जरूरी नहीं कि बुढ़ापे विच ही जाके होनी है, नहीं, इशनान पान करदे आ किते माड़ा जा पैर तिलकिया जां उंज किते तुरिया जांदा बंदा किते टकरा गया मत्था कंध विच लग्गिया, उसे वेले जिस शरीर दे उत्ते हंकार करदा ओह शरीर चलण तो भी असमर्थ, प्रशादा पानी छकण तो भी असमर्थ। सतगुरु कहिंदे भूंडी चाल चरण कर खिसरे, तुचा दे कुमलानी नेत्री धुंद करन भय बहरे, मनमुख नाम न जानी। असलियत इहो ही है, अंधले क्या पाया जग आए, राम हृदय नहीं गुर की सेवा चाले मूल गवाए। जो करना सी, जिस उत्ते माण करना सी, जां जिस नूं माण दे नाल जपना सी, जिस नूं माण दे नाल आराधना सी, उहदे उत्ते माण करन दी थां अपने शरीर उत्ते उहदियां बख्शिशां जो तेरी झोली पाईआं, अमानतां रखियां होईआं तेरे पास परमेश्वर ने, जिहदे विच धन है, तैनू चंगी कुल विच जन्म दे दिता है, तेरे वस विच ते है कुछ नहीं, इह ते उस मालक दी वडियाई है ना, ते गर्व कहदा, माण करदा कहदा। सिख ने माण नहीं करना धन दा, ना माया दा, ना पदार्थ दा, ना सोहणे रूप दा, ना अपने बल दा, पर माया दे प्रभाव विच खेड ऐसी वरत रही है। वड्डे महापुरख संत बाबा हरनाम सिंह जी महाराज गुरुद्वारा रामपुर खेड़ा साहब वाले, वह अक्सर दृष्टांत दिया करते सन, दसिया करते सन कि जदों ये मनुख जन्म लैंदा है ना, तो माया दे कन विच ऐसी फूक मारदी है कि भाई तेरे तो सुंदर, तेरे तो सियाणा, तेरे तो सोहना अज तक मैं संसार ते भेजिया नहीं, यू आर द ओनली वन, सब दुनिया तो तू सियाणा, सब दुनिया तो सुंदर, सब दुनिया तो चतुर, तू ही है, तेरे तो पहला दुनिया ते गया ही कोई नहीं, ते ना अगां भेजांगी। इस माया दे एक पर्दे नूं असलियत समझ के यह मनुख सारी उम्र इहदे दुआले कढ दिंदा है, और जो कुछ परमेश्वर ने इसनूं बख्शिश कीता है उहदे उत्ते माण करदा, चाहे वह धन है, चाहे जवानी है, चाहे कुल जात, उहदे हंकार विच ही अपनी जिंदगी बिता दिंदा। और मनुख की असलीयत की है, हर मनुख चाहे वह माड़े तो माड़ा है, तो चाहे चंगे तो चंगा, जिहदे चार अंग पैर चलते ने वह तो चलो कई बार समझ आउंदी है कि चलो हंकार करे। इत्थे एक घटना का मैं जिक्र जे करां तो हो शायद स्पष्टता होवे कि हर मनुख चाहे उहदे पल्ले कुछ है तां वी, चाहे नहीं, वह अपने शरीर का अपनी सियाणप का इन्ना माण करता है। गुरुद्वारा साहब के नाल ही संबंधित मैं तुहाडे नाल एक घटना सांझी करदा कि कुदरती है कि चलो गुरु घर होण करके कई बार परिवार किसी की सामभ संभाल नहीं कर सकता, जां कई बार शरीरक तौर पर अपाहज गुरमुख प्यारे हुंदे ने, वह गुरुद्वारा साहब छड्ड जांदे ने, रामपुर खेड़ा साहब की बात है, काफ़ी साल हो गए, तकरीबन 37-38 साल की गल है। एक परिवार का कोई जी सी जड़ा क्रिपल्ड सी, उहदे हाथ भी ऐ मुड़े हुए सन, लत्तां भी मुड़ियां हुई सन, बड़ा औख ना, गोडियां च गोडे वजने, तुरना भी बड़ी मुश्किल, हाथ पैर भी मुड़े, और
बुद्धि भी चैलेंज्ड सीधा साधरा जिहा ਤੇ ਉਹਨੂੰ ਉੱਥੇ ਗੁਰਦੁਆਰਾ ਸਾਹਿਬ ਛੱਡ ਗਏ। ਸਤਿਕਾਰਯੋਗ ਸ਼੍ਰੀ ਮਨ ਸੰਤ ਬਾਬਾ ਸੇਵਾ ਸਿੰਘ ਜੀ ਜੋ ਹੁਣ ਮੌਜੂਦਾ ਸੇਵਾ ਕਰ ਰਹੇ ਨੇ ਉਸ ਸਥਾਨ ਦੀ, ਉਹਨਾਂ ਦੇ ਪਾਸ ਕਿ ਘਰ ਵਿੱਚ ਅਸੀਂ ਇਸ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ। ਤੇ ਬਾਬਾ ਜੀ ਆਖਣ ਲੱਗੇ ਕਿ ਠੀਕ ਹੈ ਕੋਈ ਗੱਲ ਨਹੀਂ, ਗੁਰੂ ਘਰ ਸਭ ਨੂੰ ਸਭ ਦਾ ਹੈ, ਇੱਥੇ ਨਿਮਾਣਿਆਂ ਨੂੰ ਮਾਣ, ਨਿਤਾਣਿਆਂ ਨੂੰ ਤਾਣ, ਨਿਥਾਵਿਆਂ ਨੂੰ ਥਾਂ ਮਿਲਦਾ, ਕੋਈ ਗੱਲ ਨਹੀਂ ਤੁਸੀਂ ਛੱਡ ਜਾਓ। ਉਹ ਗੁਰਮੁਖ ਪਿਆਰਾ ਰਹਿਣ ਲੱਗ ਪਿਆ, ਜਿੰਨੀ ਕੁ ਸੇਵਾ ਉਹਦੇ ਪਾਸੋਂ ਹੋਣੀ ਉਹ ਕਰਨੀ, ਜਲ ਪਾਣੀ ਲੰਗਰ ਜਿਵੇਂ ਬਾਕੀ ਹੈ ਛਕਣਾ ਕਰਨਾ। ਇੱਕ ਦਿਨ ਉਹ ਬਾਬਾ ਜੀ ਨੂੰ ਆਖਣ ਲੱਗਾ ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ ਹੋਰਾਂ ਨੂੰ ਕਿ ਬਾਬਾ ਜੀ ਕਿ ਮੈਂ ਤੁਹਾਡੇ ਨਾਲ ਇਕੱਲਿਆਂ ਨਾਲ ਇੱਕੋ ਗੱਲ ਕਰਨੀ। ਬਾਬਾ ਜੀ ਆਖਣ ਲੱਗੇ ਕਿ ਕੋਈ ਗੱਲ ਨਹੀਂ ਭਾਈ, ਦੱਸ ਕੀ ਗੱਲ ਹੈ। ਇੱਕ ਪਾਸੇ ਲਿਜਾ ਕੇ ਆਖਣ ਲੱਗਾ ਕਿ ਮੈਨੂੰ ਭਾਵੇਂ ਆਏ ਨੂੰ ਥੋੜ੍ਹਾ ਚਿਰ ਹੋਇਆ, ਪਰ ਮੈਂ ਇਹਨਾਂ ਦੋ ਤਿੰਨਾਂ ਹਫ਼ਤਿਆਂ ਵਿੱਚ ਜੋ ਓਬਜ਼ਰਵ ਕੀਤਾ, ਜੋ ਮੈਂ ਆਪਣੇ ਦੇਖਿਆ, ਮੈਂ ਉਹਦੇ ਸੰਬੰਧ ਵਿੱਚ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ। ਉਹ ਸ਼ਖਸ ਜਿਹਨੂੰ ਘਰ ਦੇ ਇਸ ਕਰਕੇ ਗੁਰਦੁਆਰਾ ਸਾਹਿਬ ਛੱਡ ਗਏ ਨੇ ਕਿ ਉਹ ਹੈਂਡੀਕੈਪਡ ਹੈ, ਨਾ ਚੰਗੀ ਤਰ੍ਹਾਂ ਬੋਲ ਸਕਦਾ, ਨਾ ਸੋਚ ਸਕਦਾ, ਹੱਥ ਪੈਰ ਵੀ ਮੁੜੇ ਹੋਏ ਹਨ, ਕਿਰਿਆ ਵੀ ਆਪਣੀ ਬੜੀ ਮੁਸ਼ਕਲ ਸਾਂਭਦਾ, ਉਹ ਬਾਬਾ ਜੀ ਨੂੰ ਆਖ ਰਿਹਾ। ਹੁਣ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ ਇਸ ਘਟਨਾ ਤੋਂ, ਇਹ ਕੋਈ ਸੁਣੀ ਸੁਣਾਈ ਗੱਲ ਨਹੀਂ, ਅੱਖੀਂ ਵੇਖੀ ਕੰਨੀ ਸੁਣੀ ਹੰਢਾਈ ਹੋਈ ਗੱਲ ਹੈ ਕਿ ਮਾਇਆ ਦਾ ਪ੍ਰਭਾਵ ਜੋ ਮਹਾਂਪੁਰਖ ਕਹਿੰਦੇ ਨੇ ਕੰਨ ਵਿੱਚ ਫੂਕ ਮਾਰ ਦਿੰਦੀ ਹੈ ਕਿ ਤੇਰੇ ਤੋਂ ਸਿਆਣਾ, ਤੇਰੇ ਤੋਂ ਚਤਰ, ਤੇਰੇ ਤੋਂ ਸੋਹਣਾ ਮੈਂ ਇਸ ਦੁਨੀਆਂ ਵਿੱਚ ਭੇਜਿਆ ਕੋਈ ਨਹੀਂ। ਔਰ ਉਸੇ ਮਾਇਆ ਦੇ ਪ੍ਰਭਾਵ ਅਧੀਨ ਇਹ ਮਨੁੱਖ ਆਪਣੇ ਧਨ, ਜਵਾਨੀ, ਕੁੱਲ ਗਰਭ ਤੇ ਜਾਤ ਤੇ ਹੰਕਾਰ ਕਰਦਾ, ਸਾਰੀ ਉਮਰ ਕੱਢ ਦਿੰਦਾ। ਉਹ ਸੱਜਣ ਕਹਿਣ ਲੱਗਾ ਬਾਬਾ ਜੀ ਨੂੰ, ਆਪ ਉਹ ਖੜਾ ਵੀ ਕੰਧ ਨੂੰ ਫੜ ਕੇ, ਲੱਤਾਂ ਵਿੰਗੀਆਂ, ਹੱਥ ਇਸ ਤਰ੍ਹਾਂ ਬਿਲਕੁਲ ਮੁੜੇ ਹੋਏ ਕਿ ਬਾਬਾ ਜੀ ਤੁਸੀਂ ਇੱਥੇ ਇੰਨੇ ਵਿੰਗੇ ਬੌਲੇ ਜਿਹੇ ਇਕੱਠੇ ਕੀਤੇ ਹੋ ਆਏ, ਸਾਰੇ ਅੰਨ ਦੇ ਦਾ ਜੋ ਹੈ ਉਹ ਖਾਈ ਜਾਂਦੇ ਨੇ, ਕੰਮ ਕੋ ਕਰਦਾ ਨਹੀਂ। ਮੇਰੀ ਤੁਹਾਨੂੰ ਇੱਕ ਬੇਨਤੀ ਹੈ ਕਿ ਜਿੰਨੇ ਇਸ ਤਰ੍ਹਾਂ ਦੇ ਵਿੰਗੇ ਬੌਲੇ ਜਿਹੇ ਬੇਵਕੂਫ ਤੁਸੀਂ ਇਕੱਠੇ ਕੀਤੇ ਹੋ ਆਏ, ਇਹਨਾਂ ਨੂੰ ਇੱਥੋਂ ਗੁਰਦੁਆਰਿਓਂ ਕੱਢੋ। ਉਹਦੇ ਵੱਲ ਵੇਖ ਕੇ ਬਾਬਾ ਜੀ ਇੱਕ ਵਾਰ ਉਹਦੇ ਵੱਲ ਵੇਖਣ, ਦੂਜੇ ਦਾਸ ਵੀ ਕੋਲ ਖੜਾ ਸੀ, ਆਪਸ ਵਿੱਚ ਅਸੀਂ ਕਰੀਏ ਵੀ ਇਹ ਕਹਿ ਕੌਣ ਕੀ ਗੱਲ ਰਿਹਾ। ਬਾਬਾ ਜੀ ਆਖਣ ਲੱਗੇ ਵੀ ਕੋਈ ਗੱਲ ਨਹੀਂ, ਆਪਾਂ ਇਹਦੇ ਤੇ ਵਿਚਾਰ ਕਰਦੇ ਹਾਂ। ਬੜਾ ਜ਼ੋਰ ਦੇ ਕੇ ਆਖਣ ਲੱਗਾ, ਨਹੀਂ ਜੀ ਮੇਰੀ ਤੁਹਾਨੂੰ ਬੇਨਤੀ ਹੈ, ਇਹ ਕਹਿੰਦਾ ਕਿਸੇ ਕੰਮ ਦੇ ਨਹੀਂ ਜਿੰਨੇ ਤੁਸੀਂ ਗੁਰਦੁਆਰੇ ਰੱਖੇ ਹੋਏ, ਹਾਲੇ ਕਿ ਆਪ ਵਿਚਾਰੇ ਤੋਂ ਕੰਮ ਹੋ ਕੋਈ ਨਹੀਂ ਰਿਹਾ, ਪਰ ਉਹ ਬਾਕੀਆਂ ਨੂੰ ਵਿੰਗੇ ਬੌਲੇ ਅਲਪ ਬੁੱਧੀ ਵਾਲੇ ਦੱਸ ਰਿਹਾ। ਔਰ ਹੈ ਕੀ ਇਹ, ਇਹ ਉਸ ਮਾਇਆ ਦਾ ਪ੍ਰਭਾਵ ਮਨ ਤੇ ਪਿਆ ਹੋਇਆ। ਸੋ ਇਸ ਹਉਮੈ ਤੋਂ ਸਤਿਗੁਰੂ ਅੱਜ ਦੇ ਬਚਨ ਵਿੱਚ ਸਾਨੂੰ ਜੋ ਅਗਵਾਈ ਕਰ ਰਹੇ ਨੇ, ਬਚਨ ਹੈ ਧਨ ਜੋਬਨ ਕੁੱਲ ਦੇ ਹੰਕਾਰ ਦਾ ਮੂਲ ਕਾਰਨ ਜੋ ਇਹ ਹਉਮੈ ਬਣਦੀ ਹੈ, ਇਹਦੇ ਤੋਂ ਸਤਿਗੁਰੂ ਰਹਿਮਤ ਕਰਨ, ਅਸੀਂ ਯਤਨ ਵੀ ਕਰਨਾ ਔਰ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਵੀ ਕਰਨੀ ਹੈ ਕਿ ਸਤਿਗੁਰੂ ਸਾਨੂੰ ਇਸ ਹਉਮੈ ਤੋਂ ਬਚਾਉਣ, ਕਿਉਂਕਿ ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਵੇਂ ਨਾ ਵਸਿਆ ਇੱਕ ਠਾਂ। ਪਰਮੇਸ਼ਰ ਦਾ ਨਾਮ, ਪਰਮੇਸ਼ਰ ਦੀ ਹੋਂਦ ਤੇ ਹਉਮੈ ਦੋ ਇਕੱਠੇ ਵਸ ਹੀ ਨਹੀਂ ਸਕਦੇ। ਛੋਟਾ ਜਿਹਾ ਇੱਕ ਸਵਾਲ ਪੁੱਛਣਾ ਇਹਦੇ ਨਾਲ, ਬਿਲਕੁਲ ਰਿਲੇਟਿਡ ਹੈ। ਮੇਰੀ ਆਵਾਜ਼ ਆ ਰਹੀ ਜੀ? ਜੀ, ਇਹਦੇ ਨਾਲ ਇੱਕ ਕੁਐਸਚਨ ਪੁੱਛਣਾ ਜੀ, ਬਿਲਕੁਲ ਛੋਟਾ ਜਿਹਾ ਰਿਲੇਟਿਡ ਕੁਐਸਚਨ ਹੈ। ਹਾਂਜੀ ਹਾਂਜੀ ਹਾਂਜੀ। ਗੁਰਬਾਣੀ ਦਾ ਜਿਹੜਾ ਬਚਨ ਹੈ ਕਿ ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਹ ਸਮਾਹੇ ਜੀ, ਇਕਾਗਰਤਾ ਵੀ ਉਸੇ ਹਿਸਾਬ ਨਾਲ ਮੈਂ ਆਪਣੀ ਰਵਾਨਗੀ ਵਿੱਚ ਤੁਰਿਆ, ਕਿਉਂਕਿ ਉਹ ਇੱਕ ਵੱਖਰਾ ਸਬਜੈਕਟ ਹੈ, ਕਿਉਂਕਿ ਉਹ ਫਿਰ ਆਪਾਂ ਕੁਐਸਚਨ ਆਂਸਰ ਵਿੱਚ ਕਰ ਲੈਂਦੇ ਹਾਂ। ਕਿਉਂਕਿ ਹਉਮੈ ਦੀਰਘ ਰੋਗ ਹੈ ਤੇ ਸਹੀ, ਪਰ ਇੱਕ ਸ੍ਰੇਸ਼ਟ ਹਉਮੈ ਵੀ ਹੈ, ਆਪਣੇ ਗੁਰੂ ਦੇ ਉੱਤੇ ਮਾਣ ਕਰਨਾ, ਜੋ ਮੈਂ ਆਰੰਭ ਵਿੱਚ ਬੇਨਤੀ ਕਰ ਰਿਹਾ ਸਾਂ ਕਿ ਮਾਣ ਜੇ ਕਰਨਾ ਤਾਂ ਆਪਣੇ ਮਾਲਕ ਤੇ ਕਰਨਾ। ਉਹ ਮਾਣ ਜਿਹੜਾ ਹੈ, ਮਾਲਕ ਆਪਣੇ ਦਾ ਭਰੋਸਾ, ਆਪਣੇ ਮਾਲਕ ਦਾ ਉੱਤੇ ਮਾਣ, ਆਪਣੇ ਨਾਮ ਬੰਦਗੀ ਦੇ ਉੱਤੇ ਮਾਣ, ਵੀ ਹਾਂ ਮੈਂ ਗੁਰੂ ਵਾਲਾ, ਗੁਰੂ ਮੈਨੂੰ ਬਚਾਉਣ ਵਾਲਾ ਹੈ,
एक श्रेष्ठ माण है क्योंकि हर चीज के दो पक्ष ने जो पक्ष मनुख लैके अपने इधरले पासे नूं तुरेगा कि मैं वध तो वध खिच के नाम जपना है मैं बाणी पढ़नी है गुरबाणी के नाल जुड़ना है वह फिर दारू वो जिहड़ा श्रेष्ठ होमे है वह इस जिहड़ी माड़ी होमे नूं फिर कटदी है क्योंकि अज के बचन विच आपां इस नूं आपां इत्थे समझण तक रखिए कि धन जवानी और कुल का जो गर्भ है जो मनुख की मानसिक हालत है सो ओहदे ते सतगुरु जो रहमत कर रहे ने वह दारू पीए समाहे दे विच कोई शक नहीं पर श्रेष्ठ होमे है वह यह है मैं इन्ना मेरा गुरु समर्थ है मैनू अपने गुरु ते माण है मैं जे नाम जपना है मैं गुरु वाला हाँ अपने गुरु के उत्ते माण होना अपने सिमरन के उत्ते जो है उस परमेश्वर के नाम उत्ते माण होना कि मेरी दरगाह विच ढोई करन समर्थ है वो दारू जड़ा है वह फिर बनता है इस होमे नू कटण दा सो उस दारू वाले पासे नू जाण लई सतगुरु कहिंदे कि जे तू करना की है शुकराना गुरु का आदब गुरु का भय वह जो है उदू अपने हिरदे विच धार पर होमे अधीन किया होया करम जो भी है जो जो करम किए हों होमे ते ते भय अजाए वह तेरे निष्फल चने जाने ने सिख ने करना की है गुर शरदा दृढ़ भक्त कमावै वही खालसा सत गत पावै धन कीरत सुख राज वडाई युवती सुत विद्या बहु पाई ए सब दात गुरु की जान इनू गुरु की दात जानना धन कीरत सुख राज वड्याई धी पुत्र दा सियाणा होना ये सब कुछ नूं सतगुरु कहिंदे करना की है ये सब दात गुरु की जानै तां ते नाहे अभमानै ठानै मैं मेरा ये कबू ना कह कि मेरा है इहदे उत्ते कदी दावा ही ना करै सदा अधीन गुरु के रहै कुल धन जात दा कोई माण नहीं ये सब जेब गुरसिखा तेरी झोली पईआं ने ते सब वड्याई उस परमेश्वर दी है उस सतगुरु दी है तू इधरले पासे वेख लै ना दे दस पी हरले फिर तू की करेगा जे तेनू वह इनिया दातां देने तो बाद जिहड़ियां दित्तियां होईयां ने सारियां वापस भी लै लें ते फिर तेरा माण की करेगा सो इस वास्ते सतगुरु कहिंदे निर्गुण यारे आनिया सो प्रभ सदा संभाल जिन किया तिस चीत रख नानक निभी नाल जिन्हें तेरी ये मुंद हस्ती बनाई है सो उस मालक दे शुकराने विच रह के उहदे अदब विच रह के तू जिहड़ी है इस सब दाता नूं वर्तना कर इस करके जिहड़ी जवानी तेरा शरीर तेरा सुंदर स्वरूप जो है वह कोई बहुता चिर रहन वाला नहीं वो एक झटका लगन की बात है सारा कुछ उस वेले तहस नहस हो सकता है उस तो बाद सतगुरु दे इस बचन की विचार नू जे गुरबाणी दे नाल आपां भुखीए उहदी कसवटी ते लाइए ते माण कहदा धन उत्ते कहदा माण है सतगुरु कहिंदे इह तां उहदी बख्शिश है ना आसा दी वार विच आपां पढ़दे हां कि चिते अंदर सब को वेख नदरी हेठ चलाएंदा आपे दे वड्याईआं आपे ही कर्म कराएंदा वडो वडा वड मेदनी सिरै सिर धंदा लाएदा नदर उपठी जे करे सुल्ताना घाओ कराएदा दर मंगण भेख ना पाएदा जो कदे दुनिया दे पातशाह हुंदे ने ते उस मालक दी नदर उपठी हो जावे ते उहनां नूं कखों हौले कर दिंदा सो इस वास्ते इस धन दा कदा माण है क्योंकि परमेश्वर दी सत्या परमेश्वर सकदा म्यूट से मर जा लाऊंगी इधरों ताड़े आवाज काफी कर्व कर रही जी सतगुरु सच्चे पातशाह ने धन गुरु नानक देव साहब पातशाह जी ने गुरबाणी अंदर अगवाई प्रदान की है कि उस परमेश्वर की शक्ति की है जे वह करना चाहे ना जिवें आसा दी वार दा वचन आपां पढ़िया है कि नदर उपठी जे करे सुल्ताना घाओ कराएंदा उन्होंने घा ही बना दिंदा जिहड़े राजे हुंदे ने सो परमेश्वर की शक्ति नूं साडे सामने सतगुरु गुरु नानक देव साहब पातशाह जाहर करदे ने कि परमेश्वर विच शक्ति किन्नी है जे वह अपनी सत्या अपनी रहमत तेरियां दातां जो तेरी झोली पईआं ने एक भीना दे दस भी हिरले वह खेड वरता दा है तां तेरे पल्ले है की ते जे जीव सवाल करे कि वह परमेश्वर कर की सकदा है जी
ਮੈਨੂੰ ਦੱਸਣ ਦੀ ਤਾਂ ਕਿਰਪਾ ਕਰੋ। ਤੇ ਸਤਿਗੁਰੂ ਕਹਿੰਦੇ ਨੇ ਕਿ ਸਿੰਹਾਂ ਬਾਜਾਂ ਚਰਗਾਂ ਕੁਈਆਂ ਇਹਨਾਂ ਖਵਾਲੇ ਘਾਹ। ਕਹਿੰਦੇ ਜਿਹੜੇ ਮਾਸਖੋਰੇ ਜੀਵ ਨੇ ਨਾ, ਇਹ ਸਾਰੇ ਜੇ ਪਰਮੇਸ਼ਰ ਚਾਹਵੇ ਤਾਂ ਇਹਨਾਂ ਨੂੰ ਘਾਹ ਖਾਣ ਲੱਗ ਸਕਦਾ, ਲਵਾ ਸਕਦਾ। ਇਹ ਜੋ ਬਾਜ ਹਨ, ਸ਼ੇਰ ਹਨ, ਜੋ ਮਾਸਾਹਾਰੀ ਹਨ, ਉਹਨਾਂ ਨੂੰ ਜੇ ਚਾਹਵੇ ਤੇ ਉਹਨਾਂ ਨੂੰ ਸ਼ਾਕਾਹਾਰੀ ਬਣਾ ਸਕਦਾ। ਏਡੀ ਸੱਤਿਆ ਹੈ, ਸ਼ੇਰਾਂ ਸਿੰਹਾਂ ਬਾਜਾਂ ਚਰਗਾਂ ਕੁਈਆਂ ਇਹਨਾਂ ਖਵਾਲੇ ਘਾਹੋ ਖਾਣ, ਤਿੰਨਾਂ ਮਾਸ ਖਵਾਲੇ ਇਹ ਚਲਾਏ ਰਾਹ। ਤੇ ਜਿਹੜੇ ਘਾਹ ਖਾਣ ਵਾਲੇ ਗਾਵਾਂ ਮੱਝਾਂ ਇਤਾਦਿਕ ਜੀਵ ਹਨ, ਜੇ ਉਹ ਮਾਲਕ ਚਾਹਵੇ ਤਾਂ ਇਹਨਾਂ ਨੂੰ ਮਾਸਾਹਾਰੀ ਕਰ ਸਕਦਾ। ਕਹਿੰਦੇ ਜੇ ਉਹਦੇ ਮਨ ਵਿੱਚ ਕਰਨ ਦੀ ਗੱਲ ਆ ਜਾਏ ਨਾ, ਨਦੀਆਂ ਵਿੱਚ ਟਿੱਬੇ ਦੇ ਖਾਲੇ, ਜਿੱਥੇ ਵੱਡੀਆਂ ਨਹਿਰਾਂ ਚੱਲ ਰਹੀਆਂ ਨੇ ਉੱਥੇ ਵੱਡੇ ਵੱਡੇ ਟਿੱਬੇ ਬਣਾ ਸਕਦਾ। ਥਲੀ ਕਰੇ ਅਸਗਾਹ, ਡੂੰਘੇ ਥਾਵਾਂ ਨੂੰ ਜੋ ਹੈ ਉਹ ਥਲ ਦਾ ਪੱਧਰੀ ਧਰਤੀ ਕਰ ਸਕਦਾ। ਕੀੜਾ ਥਾਪ ਦੇ ਪਾਤਸ਼ਾਹੀ, ਲਸ਼ਕਰ ਕਰੇ ਸਵਾਹ। ਇੱਕ ਨਿੱਕੀ ਜਿਹੀ ਕੀੜੀ ਨੂੰ ਜਾਂ ਇੱਕ ਨਿੱਕੀ ਜਿਹੀ ਕੀੜੀ ਵਾਲੀ ਤਾਕਤ ਰੱਖਣ ਵਾਲੇ ਨੂੰ ਉਹ ਪਾਤਸ਼ਾਹ ਬਣਾ ਸਕਦਾ, ਬਾਦਸ਼ਾਹ ਬਣਾ ਸਕਦਾ। ਤੇ ਪਾਤਸ਼ਾਹ ਜੋ ਲਸ਼ਕਰਾਂ ਦੇ ਸੈਨਾਵਾਂ ਦੇ ਭਰੋਸੇ ਤੇ ਹੁੰਦੇ ਨੇ ਉਹਨਾਂ ਨੂੰ ਇੱਕ ਸਕਿੰਟ ਵਿੱਚ ਸਵਾਹ ਕਰ ਸਕਦਾ। ਜੇਤੇ ਜੀ ਜੀਵੇ ਲੈ ਸਾਹਾ, ਜੀ ਵਾਲੇ ਤਾਂ ਕਿ ਆਸਾ। ਜਿੰਨੇ ਸਾਹ ਲੈਣ ਵਾਲੇ ਜੀਵ ਹਨ, ਜੇ ਉਹ ਮਾਲਕ ਆਪਣੀ ਆਈ ਤੇ ਆ ਜਾਏ, ਕਰਨੀ ਤੇ ਆ ਜਾਏ, ਤਾਂ ਬਿਨਾਂ ਸਾਹਾਂ ਤੋਂ ਇਹਨਾਂ ਦੀ ਪਾਲਣਾ ਕਰ ਸਕਦਾ। ਨਾਨਕ ਜਿਉਂ ਜਿਉਂ ਸੱਚੇ ਭਾਵ ਹੈ ਤਿਉਂ ਤਿਉਂ ਦੇ ਗ੍ਰਹਿ। ਜਿਵੇਂ ਜਿਵੇਂ ਉਸ ਮਾਲਕ ਨੂੰ ਕਹਿੰਦੇ ਭਾਉਂਦਾ ਹੈ, ਤਿਵੇਂ ਤਿਵੇਂ ਸਾਰੀ ਖੇਡ ਵਰਤਦੀ ਹੈ। ਇਸ ਕਰਕੇ ਸਤਿਗੁਰੂ ਸਾਵਧਾਨ ਕਰਦੇ ਨੇ ਕਿ ਤੂੰ ਆਪਣੀ ਸਮਰੱਥਾ, ਆਪਣੇ ਤਾਕਤ, ਆਪਣੇ ਬਲ, ਆਪਣੇ ਜ਼ੋਰ ਦੇ ਉੱਤੇ ਕੁਮਾਣ ਨਾ ਕਰੀ। ਸਾਡੇ ਸਾਹਮਣੇ ਵੇਖਣ ਵਿੱਚ ਆਇਆ ਪਿਛਲੇ ਸਮੇਂ ਦੇ ਵਿੱਚ ਹੀ ਕਰਨਲ ਗੱਦਾਫੀ ਵਰਗੇ, ਸਦਾਮ ਹੁਸੈਨ ਵਰਗੇ ਇੱਕ ਉਂਗਲ ਦਾ ਇਸ਼ਾਰਾ ਕੀਤਾ, ਸੈਂਕੜੇ ਨਹੀਂ ਹਜ਼ਾਰਾਂ ਲੋਕਾਂ ਦਾ ਕਤਲੇਆਮ ਉਹਨਾਂ ਦੇ ਇੱਕ ਇਸ਼ਾਰਿਆਂ ਤੇ ਹੋਣ ਵਾਲਾ ਹੋ ਜਾਇਆ ਕਰਦਾ ਸੀ। ਪਰ ਜਦੋਂ ਪਰਮੇਸ਼ਰ ਨੇ ਨਦਰ ਉਪੱਠੀ ਕੀਤੀ ਤੇ ਫਿਰ ਧਰਤੀ ਦੇ ਵਿੱਚ ਸੀਵਰੇਜ ਦੇ ਵਿੱਚ ਲੁਕ ਲੁਕ ਕੇ ਆਪਣੀਆਂ ਜਾਨ ਬਚਾਈ, ਪਰ ਫਿਰ ਵੀ ਅੰਤ ਪਾਹੀਆਂ ਗਲ ਪੈ ਗਈਆਂ। ਸਤਿਗੁਰੂ ਨੇ ਸਾਨੂੰ ਸਾਵਧਾਨ ਕੀਤਾ ਕਿ ਭਾਈ ਉਹ ਕਿੱਥੇ ਗਏ ਜਿਨ੍ਹਾਂ ਦੀ ਨਗਾਰੇ ਵੱਜਦੇ ਸਨ, ਜਿਨ੍ਹਾਂ ਦਾ ਡੰਕਾ ਸੰਸਾਰ ਤੇ ਚੱਲਦਾ ਸੀ। ਚਾਰ ਦਿਨ ਆਪਣੀ ਨੌਬਤ ਚੱਲੇ ਬਜਾਏ, ਇਤਨਕ ਖਟੀਆ ਗਠੀਆ ਮਟੀਆ ਸੰਗ ਨਾ ਕਸ਼ੂ ਲੈ ਜਾਏ। ਕਿੱਧਰ ਗਏ ਉਹ ਸਭ? ਇਸ ਸੰਸਾਰ ਤੋਂ ਇੱਕ ਦਿਨ ਚਲੇ ਗਏ, ਅੱਜ ਉਹਨਾਂ ਦਾ ਨਾਂ ਵੀ ਕੋਈ ਨਹੀਂ ਜਾਣਦਾ। ਹਾਂ, ਇੰਨੀ ਕੁ ਗੱਲ ਤੇ ਜ਼ਰੂਰ ਹੋਈ ਕਿ ਦੇਹਰੀ ਬੈਠੀ ਮਿਹਰੀ ਰੂਵੈ, ਦੁਆਰੇ ਲਓ ਸੰਗ ਮਾਏ। ਪਤਨੀ ਜੋ ਹੈ ਉਸਦਾ ਸਾਥ ਹੈ ਡੇੜੀ ਤੱਕ, ਮਰਹਟ ਲੱਗ ਸਭ ਲੋਕ ਕੁਟੰਬ ਹੈ, ਹੰਸ ਅਕੇਲਾ ਜਾਏ। ਸ਼ਮਸ਼ਾਨ ਘਾਟ ਤੱਕ ਤੈਨੂੰ ਚਾਰ ਜੀ ਛੱਡ ਗਏ ਹੋਣਗੇ, ਪਰ ਉਸ ਤੋਂ ਬਾਅਦ ਤੇਰੀ ਇਸ ਆਤਮਾ ਨੇ ਇਕੱਲੀ ਨੇ ਜਾਣਾ ਹੈ। ਸੋ ਫਿਰ ਹਾਲਤ ਕੀ ਬਣਨੀ ਹੈ? ਵੈ ਸੁੱਤ ਵੈ ਬਿੱਤ ਵੈ ਪੁਰ ਪਾਟਨ ਬਹੁਰ ਨਾ ਦੇਖੇ ਆਏ। ਉਹ ਧਨ ਜੋਬਨ ਤਾਂ ਤੇਰਾ ਜੋਬਨ ਤਾਂ ਚਲੇ ਗਿਆ, ਧਨ ਕੁੱਲ ਉੱਚੀ ਕੁੱਲ ਉੱਚੀ ਜਾਤ ਜਾਂ ਆਪਣੀ ਜੋ ਸਲਤਨਤ ਨੂੰ ਬਣਾਈ, ਆਪਣਾ ਰਾਜ ਭਾਗ ਕਾਇਮ ਕੀਤਾ, ਬਹੁੜ ਨਾ ਦੇਖੇ ਆਏ, ਮੁੜ ਕੇ ਵੇਖਣ ਵੀ ਨਹੀਂ ਆਉਂਦਾ। ਇਸ ਕਰਕੇ ਕਾਹਦਾ ਮਾਣ ਹੈ? ਪਰ ਹੈ ਜਵਾਨੀ ਵੀ ਇੱਕ ਐਸਾ ਨਸ਼ਾ, ਇਹਦੇ ਵਿੱਚ ਮਨੁੱਖ ਸਮਝਦਾ ਘੱਟ ਹੀ ਹੈ। ਜੋਬਨ ਧਨ ਪ੍ਰਭਤਾ ਕੈ ਮਦਮੈ, ਅਹਿਨਸ ਰਹਿ ਦੀਵਾਨਾ। ਪਰ ਅਸਲੀਅਤ ਜਿਹੜੀ ਹੈ ਉਹ ਸਤਿਗੁਰੂ ਜੀ ਨੇ ਜਿਵੇਂ ਪਿੱਛੇ ਆਪਾਂ ਵਾਚੀ ਹੈ ਕਿ ਜਲ ਕੀ ਭੀਤ, ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਸਾਡੀ ਹੋਂਦ ਕੇਵਲ ਇੰਨੀ ਕੁ ਹੈ। ਸੋ ਇਸ ਵਾਸਤੇ ਸਤਿਗੁਰੂ ਰਹਿਮਤ ਕਰਨ ਕਹਿੰਦੇ ਇਸ ਸਮੁੱਚੀ ਚੀਜ਼ ਜਿਹਦਾ ਕੋਈ ਆਧਾਰ ਹੀ ਨਹੀਂ, ਜਿਹਦੀ ਕੋਈ ਹੋਂਦ ਹਸਤੀ ਨਹੀਂ, ਉਹਦੇ ਉੱਤੇ ਕਾਹਦਾ ਮਾਣ ਕਰਦਾ। ਸੋ ਜੇ ਮਾਣ ਕਰਨਾ ਤੇ ਤੂੰ ਆਪਣੇ ਮਾਲਕ ਤੇ ਕਰ, ਐਵੇਂ ਮੈਂ ਨਾ ਕਰ, ਕਿਉਂਕਿ ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਛਾ ਜਨਮ ਹਮਾਰਾ। ਇੱਥੇ ਤੇ ਵੱਡੀਆਂ ਵੱਡੀਆਂ ਫੁੱਲਾਂ ਵਾਲੇ, ਵੱਡੀ ਵੱਡੀਆਂ ਜਾਤਾਂ ਵਾਲੇ, ਵੱਡੇ ਵੱਡੇ ਧਨਾੜ ਉਹ ਚਲੇ ਗਏ। ਭਗਤ ਰਵਿਦਾਸ ਜੀ ਕਹਿੰਦੇ ਨੇ ਕਿ ਹੇ ਮਨੁੱਖ, ਤੂੰ ਆਪਣੀ ਹੋਂਦ ਹਸਤੀ ਤੂੰ ਕੀ ਸਮਝੀ ਬੈਠਾ ਹੈ?
अरदास कर परमेश्वर के चरणों में इस भावना नाल कि मेरी जात कमीनी पात कमीनी उषा जन्म हमारा तुम शरणागत राजा रामचंद कह रविदास चमारा। सो इस करके कहदा माण है जवानी का धन का ताकत का बल का उची जात का। भगत कबीर जी सानू सावधान करते ने कि भाई जेड़े सिर दे उत्ते तू बड़ी सुंदर सजा सजा के दस्तार सजाउना इहदा मतलब ये नहीं लै लेना कि आपां दस्तार नहीं बननी। भाव हंकार विच वड्डे वड्डे शमले छड्डे जांदे सन और इस सिर दिमाग का माण सी कि इहदे अंदर जिहड़ी बुद्ध है और सियाणप है वह बहुत ज्यादा है। वह कहिंदे सौ सिर चुंच सवारै काग। वो एक दिन कां जो है वह ठूंगे मारदा है इस तन धन को क्या गरबैया। इहदा कहिंदे कहदा माण है भाई राम नाम काहे ना दरड़ैया। इस हंकार विच आके तू उस परमेश्वर का नाम ही नहीं जपदा। कहत कबीर सुनो मन मेरे यही हवाल होएंगे तेरे। कहिंदे तेरे भी जिवें उपर उन्होंने जिक्र किया जे सिर रच रच बांध तपाग। जिहड़े इदां दे हंकारी सन सौ सिर चुंच सवारै काग यही हवाल होएंगा तेरे। यह भी इहो हाल तेरा भी होना है। इस करके जतन कर इस हंकार तों बच। एक सियाने ने बड़ा सियाणा लिखिया कहिंदा सदा नहीं जवानी ते ऐश मापे सदा नहीं जे बाल बरेस मियाँ सदा नहीं जे दौलत फील घोड़े सदा नहीं जे राजियां देश मियाँ शाह मुहम्मदा सदा ना रूप दुनिया सदा रहन ना कालड़े केस मियाँ। तो एक होर वजीद जी होए ने उन्होंने बड़ा प्यारा बचन लिखिया कहिंदे ना कर खुदी गुमान जवान मर जाहेंगा धन जोबन थिर नाहे अंत पछताहेगा। सो ये हमेशा रहन वाले नहीं ने। इस करके जिहड़ी चीज़ रहनी थोड़े चिर लई है सो इस करके उसका हंकार इस जीव नूं नहीं करना चाहिए। हुण जे उच्ची कुल का हंकार करे धन गुरु अमरदास साहिब पातशाह बचन करते हैं कि जात का गर्व ना करियो कोई कोई अपनी जात का उच्ची कुल का गर्व ना करियो। आम तौर पर ब्राह्मण जाति विच जदों को पैदा हो जाता सी वह अपने आप नूं सर्वश्रेष्ठ मानते सन। उन्हां नूं संबोधन करके सतगुरु जी ने उपदेश दिता है पर प्रथाए साखी महापुरख बोलते सांझी सगल जहाने। वह कहिंदे कि जिहड़ा ब्रह्म नूं बिंद लै पछाण लै असल विच ते ब्राह्मण वह है जिहड़ा परमेश्वर दे नाल अपनी सुरत जोड़ लै। एवें उच्ची कुल विच पैदा होण दा कहदा माण। जात का गर्व ना करियो कोई ब्रह्म बिंदे सो ब्राह्मण होई जात का गर्व ना कर मूर्ख गवारा। जिहड़ा करदा है ना जात कुल का उच्ची कुल का माण उहनूं साहिबां ने मूर्ख गवार लिखिया बेवकूफ लिखिया। इस गर्व ते चलै बहुत बेकारा कहिंदे बहुत बेकार इस हंकार नूं चलदे ने जदों मनुख फिर किसी नूं अपने बराबर दा नहीं मनदा। सो इस वास्ते सतगुरु सावधान करदे ने कि जात का गर्व ना करियो कोई। जिवें सतगुरु गुरु गोबिंद सिंह साहिब पातशाह कि कुल जात का गर्व नहीं करन। रब की दरगाह विच किसी उच्ची नीवी जात का वितकरा ही नहीं क्योंकि परमेश्वर ने सारे जीव पैदा किए ने। उहदी दरगाह विच अगे जात ना जोर है उत्थे लेखा जोखा जे होना कर्मा का होना अगे जियो निवे उत्थे जात नहीं पुछनी। जिवें आम कहिंदे हुंदे ने उत्थे कर्मा दे होने ने नबेड़े किसी ने तेरी जात पुछनी। उत्थे उही कोई कोई मनुख भलियां विच गिणिया जाएगा कोई कोई थावें पवेगा जिन्हां नूं कर्मा का लेखा जोखा होने तो बाद आदर मिलता है भाव जिन्हां ने भले काम किए हुए होंदे हन उन्हां नूं उस दरगाह विच आदर मिलना है। जिनकी लेखा पत पवै चंगे सही के नहीं तो हंकार करन वाले अपनी जात का ਉਹ ਰੁੜ ਜਾਣੇ ਨੇ। ਪੱਕੜ ਜਾਤੀ ਪੱਕੜ ਨਾਉ ਸਭਨਾ ਜੀਆਂ ਇੱਕੋ ਛਾਓ ਆਪੋ ਜੇ ਕੋ ਭਲਾ ਕਹਾਏ ਨਾਨਕ ਤਾਂ ਪਰ ਜਾਪੈ ਜਾਂ ਪਤ ਲਿਖੈ ਪਾਏ। ਸਤਿਗੁਰੂ ਕਹਿੰਦੇ ਜੇ ਕੋ ਆਪਣੇ ਆਪ ਨੂੰ ਭਲਾ ਕਹਾਉਂਦਾ ਹੈ ਨਾ ਆਪਸ ਕੋ ਜੋ ਭਲਾ ਕਹਾਵੈ ਤੇ ਸਹਿ ਭਲਾਈ ਨਿਕਟ ਨਾ ਆਵੈ। ਉਹ ਸਮਝ ਲਓ ਕਿ ਉਹ ਭਰਿਆਈ ਤੋਂ ਬਹੁਤ ਕੋਹਾਂ ਦੂਰ ਹੈ। ਸੋ ਇਸ ਵਾਸਤੇ ਧਨ ਦਾ ਵੀ ਮਾਣ ਨਹੀਂ ਸਤਿਗੁਰੂ ਜੀ ਨੇ ਕਿਹਾ ਕਰਨਾ। ਕਹਿੰਦੇ ਰਾਜ ਮਿਲਕ ਜੋਬਨ ਗ੍ਰਹਿ ਸੋਭਾ ਰੂਪਵੰਤ ਜਵਾਨੀ ਬਹੁਤ ਦਰਬ ਹਸਤੀ ਅਰ ਘੋੜੇ ਲਾਲ ਲਾਖ ਬੇਆਨੀ ਆਗੈ ਦਰਗੈ ਕਾਮਨਾ ਆਵੈ ਛੋੜ ਚੱਲੇ ਅਭਿਮਾਨੀ। ਉਹ ਇੱਕ ਦਿਨ ਛੱਡ ਕੇ ਚਲੇ ਜਾਣਾ ਮਹਾਂ ਬਚਿੱਤਰ ਸੁੰਦਰ ਅਖਾੜੇ
रण मैं जिते पवाड़े हौ मारो हौ बंधो छोडो मुख ते एव बबाड़े आया हुक्म पार ब्रह्म का छोड़ चलिया एक दिहाड़े। ते जे एक दिन छड़ के चले ही जाना ते छड़ के कदों चले जाना उस चीज का पता कोई नहीं। हम आदमी हाँ एक दमी जिवें आरंभ विच बेनती की कि केवल एक साह का डिस्टेंस है फर्क है सारा कुछ छड़ के मनुख ने चले जाना है ते फिर अहंकार कादा। इस भाव की सोच नूं मन विच रख सतगुरु कहिंदे ने कि रूप रंग सुगंध भोग त्याग चले माया छले कनक काम ए इस्त्री माया सुंदर स्वरूप भांत भांत दियां सुगंधियां भोगण वाले पदार्थ खजाने सब छड़ के चले जाना है। भंडार दरब अरब खरब पेख लीला मन सधारै नह संग गामनी। चाहे बैंक बैलेंस करोड़ा रुपया अरबा रुपया खरबा रुपया होवे अनेकां तरह की लीला अनेकां तरह के सुख आराम होण नह संग गामनी। सुत कलत्र प्रात मीत उर्ज परयो भरम मोयो ये बिरख शामनी। ये जिवें सतगुरु कहिंदे ने बिरख की छां हुंदी है ना कि जदों सूरज इधरले पास्यों पैंदा है तो दूजे पासे हुंदी जदों सूरज घूमदा तो वह छां जांदी लगदी है। सो इस करके सतगुरु कहिंदे चरण कमल सरण नानक सुख संत भावनी। जे सदीवी सुख प्राप्त करना चाहना है तो फिर उस परमेतर परमेश्वर के सोहने चरणों चित चरण नाम उस परमेश्वर के नाम नू अपने चित विच वसाउणा कर। मन तू मत माण करें जे हो किसी जानदा गुरमुख निमाणा हो। अंतर अग्ञान हौ बुद्ध है सच शब्द मन मल खोह खोह निमाणा सतगुर अगै मत किश आप लखाव है। उस मालक दे सनमुख निमाणा होके निताणा होके ढह उहदे हुक्म विच चल क्योंकि अपने अहंकार है जगत जलिया संसार दी खेड यह है। इस करके मत तू अपना आप गवावे। सो इसे करके धन गुरु गोबिंद सिंह साहब पातशाह गुरबाणी दे इसे बचन की प्रोढ़ता हुक्म रूप विच सानू करदे होए हुक्म करदे ने कि अपने अहंकार जगत जलिया मत तू अपना आप गवावे। तू अपना आप भी कितने गवा न लई। इस करके धन जवानी और कुल जात का गर्व नहीं करना। सतगुरु कै भाणा करें कार करना की है जी। फिर सतगुरु कै भाणा करें कार सतगुरु कै भाणा लाग रहो परमेश्वर दे स्वरूप सतगुरु दे हुक्म विच चल। जो गुरु कहिंदा है नितनेम का हुक्म करता है वह कर सिमरन का हुक्म करता है वह कर रहता रखण का हुक्म करता है वह सतगुरु के भाणे विच चल। कुरहतों तो बचण का हुक्म करता है सतगुरु के भाणा करें कार सतगुर कै भाणा लाग रहो। अपना सब कुछ परमेश्वर रूप सतगुरु नूं समर्पित कर क्योंकि सतगुरु तेरा इस संसार विचों राह दसेरा है। इउं कहे नानक आप छड क्योंकि जदों तू अपना अंदरों हंकार छड्डना है तो फिर तेनों किसी के उत्ते रलाय करना पैना। वह तू जे किसी के उत्ते अखां मीट के विश्वास कर सकता है किसी के भाणे विच चल सकता है तो वह परमेश्वर स्वरूप सतगुरु है। इउं कहे नानक आप छड सुख पाव है मन निमाणा हो। इस करके निमाणा होके निताणा होके रह इत्थे छुटकारा पाउण लई इस संसार विचों भवसागर विचों पार होण लई इहो जी बिरती बनाउणी पैणी है अरदास करनी पैणी है कि सतगुरु मैं माण कादा करां। सतगुरु ने ते बेनती करदिआं सानू जाच ही दसी कहिंदे सब अवगुण मैं गुण नहीं कोई माण कादा करिए। सब अवगुण मैं गुण नहीं कोई क्यों कर कंत मलावा होई ना मैं रूप ना बंकै नैना ना कुल ढंग ना मीठे बैणा सुरत मत ना ही चतराई। असी माण करी फिरदे हां सतगुरु कहिंदे तेरे च है ही कुछ नहीं। अरदास रूप विच भावें सतगुरु ने आप करन दा वर दस्या है सतगुरु ते सर्व अकलां दे मालक ने सर्व चतराइयां दे दाते ने सब कुछ उहनां दी जो है चरण धूड़ी विच वसदा है। सतगुरु कहिंदे तू अपनी यह जीव बिरती इस तरह की बना सुरत मत ना ही चतराई। बेनती कर हे अकाल पुरख जी मेरे विच कोई अकल नहीं कोई सियाणप नहीं तू आप ही मेहर कर कर कृपा प्रभ लाभ पाई अपनी चरणी ला लै खरी सियाणी कंत ना पाणी माया लागी भरम भुलाणी। साडे विच हौमै हंगता है माया दे दो दूत हन इन्हों का विकारां का प्रभाव ऐसा है कि कहौने ते बहुत सियाणे आ पर उस परमेश्वर नूं चंगे नहीं लग रहे भा नहीं रहे क्योंकि उस हरजू हंकार ना भावे उस परमेश्वर नूं हौमे चंगी नहीं लगती।
ਭਟਕਣਾ ਵਿੱਚ ਪਏ ਹੋਏ ਭਰਮ ਤੋਂ ਭਰਮ ਦੇ ਵਿੱਚ ਭੁੱਲੇ ਹੋਏ ਅਸੀਂ ਰਸਤੇ ਤੋਂ ਖੁੰਝ ਗਏ ਹਾਂ ਹਉਮੈ ਜਾਈ ਤਾਂ ਕੰਤ ਸਮਾਈ ਤਉ ਕਾਮਣ ਪਿਆਰੇ ਨਵਨਿਤ ਪਾਈ ਜਦੋਂ ਹਉਮੈ ਦੂਰ ਹੋਣੀ ਹੈ ਉਦੋਂ ਉਸ ਪਰਮੇਸ਼ਰ ਦੇ ਚਰਨਾਂ ਵਿੱਚ ਲੀਨਤਾ ਮਿਲ ਸਕਣੀ ਹੈ ਇਸ ਕਰਕੇ ਸਤਿਗੁਰ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਕਰਨੀ ਹੈ ਕਿ ਸਤਿਗੁਰੂ ਕਿਰਪਾ ਕਰੋ ਬੁੱਧ ਬਖਸ਼ੋ ਮਤ ਬਖਸ਼ੋ ਕਿ ਅਸੀਂ ਸੰਪੂਰਨ ਰੂਪ ਵਿੱਚ ਮਨ ਕਰਕੇ ਮੰਨ ਸਕੀਏ ਕਿ ਸਭ ਅਵਗੁਣ ਮੈਂ ਗੁਣ ਨਹੀਂ ਕੋਈ ਕਿਉਂ ਕਰ ਕੰਤ ਮਿਲਾਵਾ ਹੋਈ ਨਾ ਮੈਂ ਰੂਪ ਨਾ ਬੰਕੇ ਨੈਣਾ ਨਾ ਕੁੱਲ ਢੰਗ ਨਾ ਮਿੱਠੇ ਬਹਿਣਾ ਸਤਿਗੁਰੂ ਰਹਿਮਤ ਕਰਨ ਇਹੋ ਜਿਹੀ ਬਿਰਤੀ ਸਾਡੀ ਬਣ ਜਾਏ ਔਰ ਫਿਰ ਕੁਦਰਤੀ ਹੈ ਕਿ ਜਦੋਂ ਇਹ ਹੰਕਾਰ ਤੋਂ ਬਿਰਤੀ ਦੂਰ ਹੋ ਜਾਵੇਗੀ ਫਿਰ ਧਨ ਜਵਾਨੀ ਕੁੱਲ ਜਾਤ ਤਾਂ ਕਿ ਕਿਸੇ ਚੀਜ਼ ਦਾ ਵੀ ਮਨੁੱਖ ਹੰਕਾਰ ਨਹੀਂ ਕਰਦਾ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਸਤਿਗੁਰੂ ਰਹਿਮਤ ਕਰਨ ਅਸੀਂ ਕੁਝ ਕਰਨ ਤੋਂ ਸਮਰੱਥ ਨਹੀਂ ਅਸਮਰੱਥ ਹਾਂ ਸਮਰੱਥ ਨਹੀਂ ਕੁਝ ਵੀ ਕਰਨ ਦੇ ਤੁਸੀਂ ਆਪ ਹੀ ਕਿਰਪਾ ਕਰੋ ਜੋ ਹਉਮੈ ਹੰਕਤਾ ਦਾ ਭਾਰ ਅਸੀਂ ਚੱਕੀ ਫਿਰਦੇ ਹਾਂ ਸਾਡੇ ਅੱਖਾਂ ਦੇ ਉੱਤੇ ਹੰਕਾਰ ਦੀ ਪੱਟੀ ਬੱਝੀ ਹੋਈ ਹੈ ਇਹਨੂੰ ਆਪ ਹੀ ਖੁੱਲ੍ਹ ਕਰਕੇ ਅਸਲੀਅਤ ਜੋ ਹੈ ਉਹ ਉਜਾਗਰ ਕਰੋ ਤਾਂ ਜੋ ਅਸੀਂ ਆਪ ਜੀ ਦੇ ਇਸ ਬਚਨ ਉੱਤੇ ਮਨ ਵਚ ਕਰਮ ਕਰਕੇ ਦ੍ਰਿੜਤਾ ਨਾਲ ਪਹਿਰਾ ਦੇ ਸਕੀਏ ਔਰ ਕਿਸੇ ਵੀ ਚੀਜ਼ ਦਾ ਹੰਕਾਰ ਗਰਵ ਹਉਮੈ ਹੰਕਤਾ ਸਾਡੇ ਮਨ ਵਿੱਚ ਨਾ ਆਵੇ ਸੋ ਸਤਿਗੁਰੂ ਦੇ ਚਰਨਾਂ ਵਿੱਚ ਇਹੋ ਹੀ ਅਰਦਾਸ ਤੇ ਇਹੋ ਹੀ ਬੇਨਤੀ ਹੈ ਅਗਲਾ ਬਚਨ ਗਰੀਬ ਨਵਾਜ ਜੀ ਦਾ ਹੈ ਕਿ ਸਿੱਖ ਨੇ ਮਤ ਉੱਚੀ ਤੇ ਸੁੱਚੀ ਰੱਖਣੀ ਜਿਤਨੇ ਵੀ ਜੀਵ ਹਨ ਸਭਨਾਂ ਦੇ ਅੰਦਰ ਇੱਕ ਸੂਝ ਇੱਕ ਅਕਲ ਇੱਕ ਮਤ ਇੱਕ ਸੋਝੀ ਕੰਮ ਕਰ ਰਹੀ ਹੈ ਕੋਈ ਵੀ ਐਸਾ ਜੀਵ ਨਹੀਂ ਜਿਹੜਾ ਸੂਝ ਤੋਂ ਵਿਰਵਾ ਰੱਖਿਆ ਹੋਵੇ ਹਾਂ ਵੱਖਰੀ ਗੱਲ ਹੈ ਕਿਸੇ ਵਿੱਚ ਥੋੜ੍ਹੀ ਹੋ ਸਕਦੀ ਹੈ ਕਿਸੇ ਵਿੱਚ ਬਹੁਤੀ ਹੈ ਕੋਈ ਤੀਖਣ ਬੁੱਧੀ ਦਾ ਮਾਲਕ ਹੈ ਕੋਈ ਥੋੜ੍ਹੀ ਬੁੱਧੀ ਦਾ ਮਾਲਕ ਹੈ ਔਰ ਜਿਹੋ ਜਿਹੀ ਪਰਮੇਸ਼ਰ ਨੇ ਸੋਝੀ ਦਿੱਤੀ ਹੈ ਉਹਦੇ ਅਨੁਸਾਰ ਆਪਣਾ ਉਹ ਜੀਵਨ ਬਸਰ ਕਰਦੇ ਨੇ ਉਸੇ ਮਤ ਅਧੀਨ ਉਸੇ ਸੋਝੀ ਅਧੀਨ ਸੰਸਾਰ ਵਿੱਚ ਆਉਂਦੇ ਨੇ ਔਰ ਇੱਥੋਂ ਚਲੇ ਜਾਂਦੇ ਨੇ ਧੰਨ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ ਕਿ ਏਕਾ ਸੁਰਤ ਜੇਤੇ ਹੈ ਜੀ ਜਿੰਨੇ ਵੀ ਜੀਵ ਸੰਸਾਰ ਵਿੱਚ ਪੈਦਾ ਕੀਤੀ ਉਸ ਪਰਮੇਸ਼ਰ ਨੇ ਉਹਨਾਂ ਵਿੱਚ ਇੱਕ ਸੁਰਤ ਜ਼ਰੂਰ ਦਿੱਤੀ ਹੈ ਸੁਰਤ ਵੀ ਹੋਣਾ ਕੋਏ ਨਾ ਕੀ ਤੇ ਹੈ ਕਿ ਜਿਹੀ ਸੁਰਤ ਤੇਹਾ ਤਿੰਨ ਰਾਹ ਜਿਹੋ ਜਿਹੀ ਸੋਝੀ ਜਿੰਨੀ ਕੋਈ ਦਿੱਤੀ ਹੈ ਉਹਦੇ ਅਨੁਸਾਰ ਉਹ ਆਪਣੇ ਰਸਤੇ ਤੇ ਤੁਰੇ ਜਾਂਦੇ ਨੇ ਲੇਖਾ ਇੱਕੋ ਆਵੋ ਜਾਹ ਅਕਲ ਸਮਝ ਸੂਝ ਸਿਆਣਪ ਇਹ ਸੋਚਣ ਵਾਲਾ ਤੱਤ ਜਿਸ ਨੂੰ ਸਿਆਣਿਆਂ ਨੇ ਆਖਿਆ ਜੋ ਗਿਆਨ ਪੈਦਾ ਕਰਦਾ ਹੈ ਹਿਰਦੇ ਵਿੱਚ ਜੋ ਬੋਧ ਬਖਸ਼ਦੀ ਹੈ ਜੋ ਦਾਨਾਈ ਸਿਆਣਪ ਦਿੰਦੀ ਹੈ ਜੋ ਬੁੱਧਤਾ ਦਿੰਦੀ ਹੈ ਜਿੰਜ ਆਖ ਲਈਏ ਦਿਮਾਗ ਦਾ ਉਹ ਹਿੱਸਾ ਜੋ ਸੋਚ ਵਿਚਾਰ ਦਾ ਕੰਮ ਕਰਦਾ ਹੈ ਉਸ ਨੂੰ ਬੁੱਧੀ ਆਖਿਆ ਉਸੇ ਨੂੰ ਮਤ ਆਖਿਆ ਹੁਣ ਮਤ ਵੀ ਦੋ ਤਰ੍ਹਾਂ ਦੀ ਹੈ ਇੱਕ ਹੈ ਚੰਗੀ ਮਤ ਇੱਕ ਹੈ ਛੋਟੀ ਮਤ ਜੇਕਰ ਮਨੁੱਖ ਨੇ ਉਚਾਈ ਨੂੰ ਛੂਹਣਾ ਹੋਵੇ ਨਾ ਜੇ ਆਖ ਲਈਏ ਇੱਕ ਪਹਾੜ ਦੀ ਟੀਸੀ ਵੱਲ ਦਾ ਸਫ਼ਰ ਕਰਨਾ ਹੋਵੇ ਉੱਚੇ ਪਾਸੇ ਨੂੰ ਜਾਣਾ ਹੋਵੇ ਤਾਂ ਮਿਹਨਤ ਵੀ ਜ਼ਿਆਦਾ ਕਰਨੀ ਪੈਂਦੀ ਹੈ ਜ਼ੋਰ ਵੀ ਜ਼ਿਆਦਾ ਲੱਗਦਾ ਤੇ ਜੇ ਨਿਵਾਣ ਵੱਲ ਨੂੰ ਜਾਣਾ ਹੋਵੇ ਤੇ ਬੰਦਾ ਪਹਾੜ ਦੀ ਟੀਸੀ ਤੇ ਬੇਸ਼ੱਕ ਖੜਾ ਹੋਵੇ ਤੇ ਮਾੜਾ ਜਿਹਾ ਧੱਕਾ ਪੈ ਜਾਏ ਇੱਕਦਮ ਥੱਲੇ ਨੂੰ ਡਿੱਗਦਾ ਜਿਵੇਂ ਪਹਾੜ ਦੀ ਟੀਸੀ ਉੱਪਰ ਪਹੁੰਚਣ ਲਈ ਮਨੁੱਖ ਦਾ ਜ਼ੋਰ ਵੀ ਜ਼ਿਆਦਾ ਲੱਗਦਾ ਮਿਹਨਤ ਵੀ ਜ਼ਿਆਦਾ ਹੁੰਦੀ ਹੈ ਤੇ ਇਸ ਦੇ ਵਿਪਰੀਤ ਥੱਲੇ ਨੂੰ ਆਉਣ ਲਈ ਕੋਈ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ ਮਾੜਾ ਜਿਹਾ ਧੱਕਾ ਲੱਗਾ ਤੇ ਮਨੁੱਖ ਖੱਡ ਵਿੱਚ ਗਿਆ ਇਸੇ ਤਰ੍ਹਾਂ ਉੱਚੀ ਤੇ ਸੁੱਚੀ ਮਤ ਜਾਂ ਬੁੱਧ ਪ੍ਰਾਪਤ ਕਰਨ ਲਈ ਇਸ ਜੀਵ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਮਤ ਆਪਣੀ ਨੂੰ ਉੱਚੀ ਤੇ ਸੁੱਚੀ ਰੱਖਣ ਦਾ ਜੋ ਸਤਿਗੁਰੂ ਜੀ ਦਾ ਹੁਕਮ ਹੈ ਨਾ ਸੋ ਉਹਦੇ ਸੰਦਰਭ ਵਿੱਚ ਵਿਚਾਰ ਕਰ ਰਿਹਾ ਕਿ ਮਤ ਜਾਂ ਬੁੱਧ ਉੱਚੀ ਰੱਖਣ ਲਈ ਜਾਂ ਸੁੱਚੀ ਰੱਖਣ ਲਈ ਇਸ ਜੀਵ ਨੂੰ ਮਿਹਨਤ ਜ਼ਿਆਦਾ ਕਰਨੀ ਪੈਂਦੀ ਪਰ ਦੂਜੇ ਪਾਸੇ ਕੁਸੰਗਤ ਦਾ ਥੋੜ੍ਹਾ ਜਿਹਾ ਸੰਗ ਹੋਇਆ ਨਹੀਂ ਤੇ ਇਹਦੀ ਉੱਚੀ ਮਤ ਇੱਕਦਮ ਰਸਾਤਲ ਵਿੱਚ ਆ ਡਿੱਗਦੀ ਹੈ ਇਸੇ ਲਈ ਸਤਿਗੁਰੂ ਜੀ ਨੇ ਇੱਥੇ ਹੁਕਮ ਕੀਤਾ ਹੈ ਕਿ ਸਿੱਖ ਨੇ ਆਪਣੀ ਮਤ ਉੱਚੀ ਤੇ ਸੁੱਚੀ ਰੱਖਣੀ ਜੋ ਉੱਪਰ ਆਪਾਂ ਉਦਾਹਰਣ ਸਾਂਝੀ ਕੀਤੀ ਹੈ ਕਿ ਮਿਹਨਤ ਬਹੁਤ ਲੱਗਦੀ ਹੈ ਉਚਾਈ ਵਾਲੇ ਪਾਸੇ ਜਾਣ ਨੂੰ
ਥੱਲੇ ਵਾਲੇ ਪਾਸੇ ਆਉਣ ਨੂੰ ਸਕਿੰਟ ਲੱਗਦਾ। ਉੱਚੀ ਸੰਗਤ ਵਿੱਚ ਸੁੱਚੀ ਸੰਗਤ ਵਿੱਚ ਜਾਣ ਲਈ ਜਾਂ ਉਹ ਮਤ ਬੁੱਧ ਜੋ ਹੈ ਉਹ ਲੈਣ ਲਈ ਮਨੁੱਖ ਦਾ ਸਾਰਾ ਜੀਵਨ ਲੱਗ ਜਾਂਦਾ। ਵਿਕਾਰਾਂ ਵਾਲੇ ਪਾਸੇ ਜਾਣ ਲਈ ਨੀਵੇਂ ਪਾਸੇ ਜਾਣ ਲਈ ਇੱਕ ਸਕਿੰਟ ਲੱਗਦਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਕਹਿੰਦੇ ਚੰਗਿਆਈ ਆਲਕ ਕਰੇ, ਚੰਗੇ ਪਾਸੇ ਜਾਣ ਤੋਂ ਚੰਗੀ ਮਤ ਬਣਾਉਣ ਲਈ ਤੁਹਾਨੂੰ ਚੰਗੀ ਸੰਗਤ ਦੀ ਜ਼ਰੂਰਤ ਹੈ, ਉੱਧਰਲੇ ਪਾਸੇ ਜਾਣ ਤੋਂ ਚੰਗਿਆਈ ਆਲਕ ਕਰੇ, ਮਨੁੱਖ ਆਲਸ ਕਰਦਾ। ਉੱਧਰਲੇ ਪਾਸੇ ਜਾਣ ਲਈ ਮਿਹਨਤ ਬਹੁਤ ਕਰਨੀ ਪੈਂਦੀ, ਪਰ ਦੂਜੇ ਪਾਸੇ ਬੁਰਿਆਈ ਹੋਏ ਸ਼ੇਰ, ਬੁਰੇ ਪਾਸੇ ਜਾਣ ਲਈ ਸ਼ੇਰ ਬਣਦਾ, ਬੜਾ ਧਾਂਵਦਾ, ਸਕਿੰਟ ਲੱਗਦਾ। ਔਰ ਸਾਡੀ ਜੋ ਮਨ ਦੀ ਬੁੱਧ ਦੀ ਹਾਲਤ ਹੈ ਉਹਦਾ ਖੁਲਾਸਾ ਕਰਦਿਆਂ ਪਾਤਸ਼ਾਹ ਭਾਈ ਗੁਰਦਾਸ ਜੀ ਨੇ ਆਪਣੇ ਇੱਕ ਕਵਿਤ ਵਿੱਚ ਬੜਾ ਸੁੰਦਰ ਵਿਸ਼ਲੇਸ਼ਣ ਕੀਤਾ। ਉਹ ਕਹਿੰਦੇ ਕਿ ਇਹ ਜੀਵ ਉਸ ਸ਼ਿੱਦਤ ਨਾਲ, ਉਸ ਜਜ਼ਬੇ ਨਾਲ ਜਾਂ ਓਨੀ ਮੁਸ਼ਕਤ ਨਾਲ ਉੱਚੀ ਤੇ ਸੁੱਚੀ ਮਤ ਧਾਰਨ ਕਰਨ ਵਾਲੇ ਪਾਸੇ ਲਈ ਉਦਮਸ਼ੀਲ ਨਹੀਂ ਹੁੰਦਾ, ਜਿੰਨਾ ਕਿ ਨੀਵੇਂ ਪਾਸੇ ਬੁਰਿਆਈ ਜਾਂ ਰਸਾਤਲ ਵਿੱਚ ਜਾਣ ਲਈ ਭੱਜਦਾ ਹੈ। ਆਪ ਜੀ ਨੇ ਉਦਾਹਰਨਾਂ ਦਿੱਤੀਆਂ ਕਿ ਜਿਵੇਂ ਵਿਕਾਰਾਂ ਵਾਲੇ ਪਾਸੇ ਨੂੰ, ਪਰ ਇਸਤਰੀ ਦੇ ਪਾਸੇ ਜਾਣ ਲਈ ਜਾਂ ਪਰਾਏ ਧਨ ਵੱਲ ਨਿਗਾਹ ਰੱਖਣ ਲਈ, ਪਰਾਈ ਨਿੰਦਿਆ ਵਾਲੇ ਪਾਸੇ ਤੇ ਮਨੁੱਖ ਦਾ ਮਨ ਜਿੰਨੀ ਤੇਜ਼ੀ ਨਾਲ, ਜਿੰਨੇ ਪਿਆਰ ਨਾਲ ਭੱਜਦਾ ਹੈ ਨਾ, ਜਾਂ ਜਿੰਨੀ ਛੇਤੀ ਦੌੜ ਕੇ ਜਾਂਦਾ, ਉਹਨਾਂ ਸਤਿਗੁਰੂ ਜੀ ਸ਼ਰਨ ਵਿੱਚ ਜਾਂ ਸਾਧ ਸੰਗਤ ਵਿੱਚ ਆਉਣ ਲਈ ਉਤਾਵਲਾ ਨਹੀਂ। ਜਿਵੇਂ ਜ਼ਿਕਰ ਕੀਤਾ ਨਾ ਉੱਪਰ ਕਿ ਪਹਾੜ ਦੀ ਟੀਸੀ ਤੇ ਪਹਾੜ ਦੀ ਚੋਟੀ ਤੇ ਪਹੁੰਚਣਾ ਹੋਵੇ ਤੇ ਮਿਹਨਤ ਵੀ ਜ਼ਿਆਦਾ ਹੁੰਦੀ ਹੈ, ਜ਼ੋਰ ਵੀ ਜ਼ਿਆਦਾ ਲੱਗਦਾ, ਉੱਧਰ ਨੂੰ ਮਨੁੱਖ ਜਾਣ ਤੋਂ ਕੰਨੀ ਵੀ ਕਤਰਾਉਂਦਾ। ਇਸੇ ਤਰ੍ਹਾਂ ਵਿਕਾਰਾਂ ਵਾਲੇ ਪਾਸੇ ਨੂੰ, ਮਾੜੇ ਪਾਸੇ ਤੇ ਇੱਕ ਸਕਿੰਟ ਵਿੱਚ ਮਨੁੱਖ ਦਾ ਮਨ ਭੱਜਦਾ, ਪਰ ਉੱਚੇ ਪਾਸੇ ਸੰਗਤ ਵਿੱਚ ਜਾਣ ਲਈ ਜਾਂ ਸਤਿਗੁਰੂ ਦੀ ਸ਼ਰਨ ਵਿੱਚ ਜਾਣ ਲਈ ਉਸ ਉਤਸ਼ਾਹ ਨਾਲ ਨਹੀਂ ਜਾਂਦਾ। ਫਿਰ ਭਾਈ ਸਾਹਿਬ ਜੀ ਅਗਲੀ ਉਦਾਹਰਨ ਦਿੰਦੇ ਨੇ, ਕਹਿੰਦੇ ਜਿਸ ਤਰ੍ਹਾਂ ਪੈਸਾ ਕਮਾਉਣ ਲਈ ਭਾਵੇਂ ਨੂੰ ਲੋਕਾਂ ਦੀ ਚਾਕਰੀ ਵੀ ਕਰਨੀ ਪਵੇ, ਖਿਦਮਤ ਵੀ ਕਰਨੀ ਪਵੇ, ਖੁਸ਼ਾਮਦ ਵੀ ਕਰਨੀ ਪਵੇ, ਉੱਧਰ ਨੂੰ ਜਿੱਦਾਂ ਭੱਜਦਾ ਓਨੀ ਤੇਜ਼ੀ ਨਾਲ, ਓਨੀ ਸ਼ਿੱਦਤ ਨਾਲ, ਓਨੇ ਉਤਸ਼ਾਹ ਨਾਲ ਇਹ ਗੁਰੂ ਦੀ ਸੰਗਤ ਵਿੱਚ ਜਾਂ ਸਾਧ ਸੰਗਤ ਦੀ ਸੇਵਾ ਕਰਨ ਲਈ ਨਹੀਂ ਆਉਂਦਾ। ਜਿੰਨਾ ਮਨ ਕਾਰ ਵਿਹਾਰ ਵਿੱਚ, ਲੇਖੇ ਜੋਖੇ ਵਿੱਚ ਲੱਗਦਾ, ਆਪਣਾ ਬੈਂਕ ਬੈਲੈਂਸ ਦੇਖਣ ਲਈ ਮੈਨੂੰ ਕਿੱਥੇ ਘਾਟਾ ਪੈ ਗਿਆ, ਕਿੱਥੇ ਨਹੀਂ ਪਿਆ, ਮਾਇਆ ਦੇ ਹਿਸਾਬ ਕਿਤਾਬ ਵਾਲੇ ਪਾਸੇ ਲੱਗਦਾ, ਇੰਨਾ ਤੇਜ਼ੀ ਨਾਲ ਜਾਂ ਡੂੰਘਾਈ ਨਾਲ ਜਾਂ ਇੰਨੀ ਭਾਵਨੀ ਨਾਲ ਮਨੁੱਖ ਦਾ ਮਨ ਜੋ ਹੈ ਉਹ ਗੁਰੂ ਕੀ ਬਾਣੀ ਦੇ ਕੀਰਤਨ ਵਿੱਚ, ਕਥਾ ਵਿੱਚ, ਵਿਚਾਰ ਵਿੱਚ ਨਹੀਂ ਟਿਕਦਾ, ਕਿਉਂਕਿ ਮਤ ਉੱਧਰੋਂ ਉੱਚੀ ਹੋਣੀ ਹੈ, ਉਹ ਤੇ ਮਾਇਆ ਦਾ ਪ੍ਰਭਾਵ ਹੈ ਹੀ ਹੈ, ਮਾਇਆ ਕਿਵੇਂ ਮੈਂ ਕਮਾਉਣੀ ਹੈ, ਜਾਇਜ਼ ਨਜਾਇਜ਼ ਤਰੀਕਾ ਕਿਵੇਂ ਮੈਨੂੰ ਲੱਭੇ, ਭਾਵੇਂ ਬਾਅਦ ਵਿੱਚ ਉਹਦਾ ਅੰਤ ਮਾੜਾ ਹੀ ਹੋਵੇ, ਮਨ ਦੀ ਮਤ ਜੋ ਹੈ ਨੀਵੇਂ ਪਾਸੇ ਚੋਂ ਜਾਣ ਲਈ ਬਹੁਤ ਤੇਜ਼ੀ ਨਾਲ ਭੱਜਦਾ। ਉਦਾਹਰਣ ਕਾਹ ਦਿੱਤੀ, ਕਹਿੰਦੇ ਜਿਵੇਂ ਇੱਕ ਕੁੱਕਰ ਹੁੰਦਾ ਹੈ ਨਾ, ਕੁੱਤਾ ਹੁੰਦਾ ਹੈ, ਜਿਵੇਂ ਉਹ ਆਪਣਾ ਮੂੰਹ ਚਾਟੀਆਂ ਵਿੱਚ ਪਾਉਂਦਾ ਫਿਰਦਾ, ਇਸੇ ਤਰ੍ਹਾਂ ਜਿਸ ਪਾਸੇ ਮਿੱਠੀ ਮਾਇਆ ਦਾ ਲੋਭ ਇਸ ਜੀਵ ਨੂੰ ਮਿਲਦਾ, ਇਹ ਉਸੇ ਪਾਸੇ ਭੱਜ ਖਲੋਂਦਾ, ਉਹ ਨੀਵੀਂ ਮਤ ਵਾਲੇ ਪਾਸੇ ਨੂੰ ਬਹੁਤ ਤੇਜ਼ੀ ਨਾਲ ਭਰਮਦਾ ਹੈ, ਭਟਕਦਾ ਹੈ, ਜਾਂਦਾ ਹੈ। ਪਰ ਜਿਸ ਸੰਗਤ ਵਿੱਚੋਂ, ਜਿਸ ਗੁਰੂ ਪਾਸੋਂ ਇਸ ਦੀ ਮਤ ਉੱਚੀ ਤੇ ਸੁੱਚੀ ਹੋਣੀ ਹੈ, ਉੱਧਰਲੇ ਪਾਸੇ ਨਹੀਂ ਆਉਂਦਾ ਉਸ ਸ਼ਿੱਦਤ ਨਾਲ, ਉਸ ਉਤਸ਼ਾਹ ਨਾਲ। ਭਾਈ ਸਾਹਿਬ ਜੀ ਦਾ ਬੜਾ ਪਿਆਰਾ ਬਚਨ ਹੈ, ਕਹਿੰਦੇ ਜੈਸੇ ਮਨ ਧਾਵੈ ਪਰ ਤਨ ਧਨ ਦੁੱਖ ਨ ਲਓ। ਵਿਕਾਰਾਂ ਵਾਲੇ ਪਾਸੇ ਨੂੰ ਜਾਣ ਲਈ ਜਿੰਨੀ ਤੇਜ਼ੀ ਨਾਲ ਧਾਉਂਦਾ ਹੈ, ਸ੍ਰੀ ਗੁਰ ਸਰਨ ਸਾਧ ਸੰਗ ਲਾਉਣਾ ਆਵਈ। ਜੈਸੇ ਮਨ ਲਾਗੈ ਪਰਾਧੀਨ ਹੀਨ ਦੀਨ ਤਾਂ ਮੈਂ ਸਾਧ ਸੰਗ ਸਤਿਗੁਰ ਸੇਵਾ ਨਾ ਲਾਗੇ। ਜੈਸੇ ਮਨ ਕਿਰਤ ਬਿਰਤ ਮੈਂ ਮਗਨ ਹੋਏ, ਸਾਧ ਸੰਗ ਕੀਰਤਨ ਮੈਂ ਨਾ ਠਹਿਰਾਵਈ। ਕੂਕਰ ਜਿਉਂ ਚੂੰਚ ਕਾਢ ਚਾਕੀ ਚਾਟਵੇ ਕੋ ਜਾਏ ਜਾਂ ਕੇ ਮੀਠੀ ਲਾਗੇ, ਦੇਖੈ ਤਾਂ ਇਹ ਪਾਛੈ ਧਾਵਈ। ਇਸ ਜੀਵ ਦੀ ਮਤ ਇੰਨੀ ਨੀਵੀਂ ਹੋ ਗਈ ਹੈ ਕਿ ਇਹਦੇ ਮਨ ਨੇ ਪਰਮੇਸ਼ਰ ਜੀ ਨਾਲ ਪਿਆਰ ਪਾਇਆ ਹੀ ਨਹੀਂ, ਨਾ ਹੀ ਆਪਣੇ ਮਾਲਕ ਨੂੰ ਪ੍ਰਸੰਨ ਕੀਤਾ। ਇਹਦੀ ਦੌੜ ਨਾਸ਼ਵੰਤ ਪਦਾਰਥਾਂ ਦੀ ਖਾਤਰ ਉਹਦੇ ਮਗਰ ਹੀ ਲੱਗੀ ਹੈ, ਉਹ ਭਟਕਣਾ ਦੀ ਮੁੱਕਦੀ ਕੋਈ ਨਹੀਂ। ਸਤਿਗੁਰੂ ਜੀ ਨੇ ਸਾਡੀ ਹਾਲਤ ਦਾ ਜ਼ਿਕਰ ਕੀਤਾ, ਕਹਿੰਦੇ ਨਾ ਤੇ ਨਾਮ ਜਪਣ ਵਾਲੇ ਪਾਸੇ ਇਹਦੀ ਮਤ ਲੱਗਣੀ ਹੈ, ਨਾ ਸੇਵਾ ਵਾਲੇ ਪਾਸੇ, ਨਾ ਜੀਵਨ ਪਵਿੱਤਰ ਬਣਾਉਣ ਵਾਲੇ ਪਾਸੇ, ਮਤ ਉੱਚੀ ਕਰਨ ਵਾਲੇ ਪਾਸੇ ਨੂੰ ਤੇ
ਤੁਰਦਾ ਹੀ ਨਹੀਂ ਨਾ, ਬਸ ਮਾਇਆ ਦੇ ਪ੍ਰਭਾਵ ਵਿੱਚ ਆਪਣੇ ਆਪ ਨੂੰ ਰੱਖ ਕੇ ਬੜਾ ਸੰਤੁਸ਼ਟ ਹੈ, ਆਪਣੇ ਅਸਲੇ ਪਦਾਰਥ ਨੂੰ ਆਪਣੇ ਨਿੱਜ ਸਰੂਪ ਨੂੰ ਪਛਾਣਦਾ ਹੀ ਨਹੀਂ। ਕਹਿਣ ਤੋਂ ਭਾਵ ਆਪਣੀ ਮੱਤ ਨੀਵੇਂ ਪਾਸੇ ਲਿਜਾ ਕੇ ਬਹੁਤ ਖੁਸ਼ ਹੈ। ਸਤਿਗੁਰੂ ਜੀ ਸਾਡੇ ਮਨ ਦੀ ਮੱਤ ਦਾ ਹੋਰ ਜ਼ਿਕਰ ਕਰਦੇ ਫਰਮਾਉਂਦੇ ਨੇ ਕਿ ਮਾਇਆ ਮਗਨ ਮਨੁੱਖ ਕਦੇ ਹੋਰਨਾਂ ਦੀ ਸੇਵਾ ਭਲਾਈ ਨਹੀਂ ਕਰਦਾ, ਗੁਰੂ ਕੀ ਸ਼ਰਨ ਪੈ ਕੇ ਨਾਮ ਨਹੀਂ ਜਪਦਾ, ਕਾਮ ਕ੍ਰੋਧ ਦੇ ਤਾਤਕ ਜੋ ਵਿਕਾਰ ਹਨ ਉਹਨਾਂ ਦੇ ਨਾਲ ਹੀ ਸਾਥ ਬਣਾਈ ਰੱਖਦਾ ਹੈ। ਸਤਿਗੁਰੂ ਜੀ ਸਾਡੇ ਮਨ ਦੀ ਹਾਲਤ, ਸਾਡੀ ਬੁੱਧ ਦੀ ਮੱਤ ਦੀ ਹਾਲਤ ਦੱਸਦੇ ਨੇ, ਕਹਿੰਦੇ ਧਾਇਓ ਰੇ ਮਨ ਦਹਿ ਦਿਸ ਧਾਇਓ, ਮਾਇਆ ਮਗਨ ਸਵਾਦ ਲੋਭ ਮੋਇਓ, ਤਿੰਨ ਪ੍ਰਭ ਆਪ ਭੁਲਾਇਓ, ਹਰ ਕਥਾ ਹਰ ਜਸ ਸਾਧ ਸੰਗਤ ਸਿਉ, ਇੱਕ ਮੋਹਤ ਨਾ ਇਹ ਮਨ ਲਾਇਓ। ਹਰ ਕਥਾ ਹਰ ਜਸ ਸਾਧ ਸੰਗਤ ਸਿਉ, ਇੱਕ ਮੋਹਤ ਨਾ ਇਹ ਮਨ ਲਾਇਓ, ਬਿਗਸਿਓ ਪੇਖ ਰੰਗ ਕੁਸੰਭ ਕੋ, ਪਰ ਗ੍ਰਹਿ ਜੋਹਨ ਜਾਏ। ਮਨ ਦੇ ਵਹਾਓ ਵਿੱਚ ਵਹਿ ਕੇ ਨੀਵੇਂ ਪਾਸੇ ਜਾਣ ਲਈ, ਸੁਰਤ ਨੂੰ ਨੀਵੀਂ ਕਰਨ ਲਈ ਮਨ ਦੀ ਹਾਲਤ ਜੋ ਹੈ ਉਹ ਸਤਿਗੁਰੂ ਜੀ ਨੇ ਹੋਰ ਗੁਰਬਾਣੀ ਵਿੱਚ ਦੱਸੀ ਹੈ। ਕਹਿੰਦੇ ਇਸ ਮਨ ਦੇ ਪਿੱਛੇ ਲੱਗ ਕੇ ਜਦੋਂ ਪਿਛਕ ਨੀਵੇਂ ਪਾਸੇ ਵੀ ਲੈ ਜਾਂਦਾ ਹੈ ਤੇ ਮਨੁੱਖ ਨੂੰ ਫਿਰ ਖੁਆਰ ਹੋਣਾ ਪੈਂਦਾ। ਸਤਿਗੁਰੂ ਜੀ ਇਸ ਮਨ ਦੀ ਹਾਲਤ ਦੱਸਦੇ ਨੇ, ਉਹਨੂੰ ਸਾਵਧਾਨ ਕਰਦੇ ਹੋਏ ਇੱਕ ਨਿਹੋਰਾ ਮਾਰਦੇ ਨੇ, ਕਹਿੰਦੇ ਮਨ ਖੋਟਾ ਹਰ ਤੇਰਾ ਨਹੀਂ ਵਿਸਾਸਾ, ਤੇਰਾ ਕੋਈ ਭਰੋਸਾ ਹੀ ਨਹੀਂ। ਕਹਿੰਦੇ ਕਵਨ ਕਵਨ ਨਹੀਂ ਪਤਰਿਆ ਤੁਮਰੀ ਪ੍ਰਤੀ, ਕਹਿੰਦੇ ਇਹ ਮਨ ਤੇਰੇ ਮਗਰ ਲੱਗ ਕੇ ਕਿਹਨੇ ਨਹੀਂ ਧੋਖਾ ਖਾਧਾ, ਤੂੰ ਹਮੇਸ਼ਾ ਲੈ ਕੇ ਮੰਦੇ ਪਾਸੇ ਹੀ ਗਿਆ। ਮਹਾ ਮੋਹਨੀ ਮੋਹਿਆ ਨਰਕ ਕੀ ਰੀਤ, ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ, ਖਰਕਾ ਪੈਕਰ ਤੋ ਛੁੱਟੈ ਜੋ ਉੱਪਰ ਲਾਦਾ। ਫਿਰ ਸਤਿਗੁਰੂ ਜੀ ਦੱਸਦੇ ਨੇ ਕਹਿੰਦੇ ਉੱਚੇ ਪਾਸੇ ਲਿਜਾਣ ਵਾਲੀ ਜੋ ਖੇਡ ਸੀ ਜਪ ਤਪ ਸੰਜਮ ਤੁਮ ਖੰਡੇ, ਉਹਨਾਂ ਨੂੰ ਤੂੰ ਮੁੱਢੋਂ ਹੀ ਖੰਡਨ ਕਰ ਦਿੱਤਾ, ਨਹੀਂ ਜੀ ਇੱਧਰ ਨਹੀਂ ਜਾਣਾ। ਜੰਮ ਕੇ ਦੁੱਖ ਡਾਂਡ ਸਿਮਰੈ ਨਾਹੀ ਜੋਨ, ਦੁੱਖ ਨਿਰਲਜੇ ਪਾਣ, ਹਰ ਸੰਗ ਸਹਾਈ ਮਹਾਮੀਤ, ਤਿਸ ਸਿਉ ਤੇਰਾ ਭੇਦ। ਜੇਸ ਹਰੀ ਦੇ ਨਾਮ ਨੇ ਸਹਾਈ ਹੋਣਾ ਤੇਰੇ ਨਾਲ, ਉਹਦੇ ਨਾਲ ਤੂੰ ਆਪਣਾ ਫਰਕ ਪਾਇਆ ਹੋਇਆ। ਵਿਧਾ ਪੰਚ ਬਟਵਾਰੀ ਉਪਜਿਓ ਮਹਾਂਖੇਤ, ਪੰਜਾਂ ਦੇ ਵਿੱਚ ਹੀ ਤੂੰ ਗੁਲਤਾਨ ਹੋਇਆ ਪਿਆ, ਉਹਨਾਂ ਦੇ ਰਸਾਂ ਵਿੱਚ ਹੀ ਉਲਝਿਆ ਪਿਆ ਹੈ, ਇਸ ਕਰਕੇ ਇਹ ਮਨ ਤੇਰੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇਹ ਮਨ ਚੰਚਲ ਵਾਸਨਾ ਆਵੈ, ਦੁਬਧਾ ਲਾਗੈ ਦਹਿ ਦਿਸ ਧਾਵੈ, ਬਿਖ ਕਾ ਕੀੜਾ ਬਿਖ ਮੈਂ ਰਾਤਾ, ਬਿਖ ਹੀ ਮਾਹੇ ਪਚਾਵਣੇ। ਅਸੀਂ ਮਾਇਆ ਦੀ ਵਿਖਿਆ ਦੇ ਵਿੱਚ ਲੱਗ ਕੇ ਹੀ ਆਪਣੇ ਆਪ ਨੂੰ ਪਰਚਾਇਆ ਹੋਇਆ, ਪਰ ਸਤਿਗੁਰੂ ਜੀ ਸਾਨੂੰ ਵਚਨ ਕਰਦੇ ਨੇ ਕਿ ਸਿੱਖ ਨੇ ਆਪਣੀ ਮੱਤ ਉੱਚੀ ਤੇ ਸੁੱਚੀ ਰੱਖਣੀ। ਇਸ ਮੱਤ ਨੂੰ ਉੱਚੀ ਤੇ ਸੁੱਚੀ ਰੱਖਣਾ ਸਾਡੇ ਇਕੱਲਿਆਂ ਦੇ ਵੱਸ ਵਿੱਚ ਵੀ ਨਹੀਂ, ਇਸੇ ਕਰਕੇ ਸਾਡੇ ਵਡਿੱਕਿਆਂ ਨੇ ਸਾਡੀ ਅਰਦਾਸ ਦਾ ਹਿੱਸਾ ਹੀ ਬਣਾ ਦਿੱਤਾ ਇਸ ਮੰਗ ਨੂੰ, ਕਿ ਜਦੋਂ ਸਿੱਖ ਨੇ ਅਰਦਾਸ ਕਰਨੀ ਹੈ, ਅਰਦਾਸ ਦੇ ਬੋਲ ਨਿਸ਼ਚਿਤ ਕਰ ਦਿੱਤੇ ਕਿ ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰੱਖ ਆਪ ਵਾਹਿਗੁਰੂ, ਕਿ ਸਿੱਖ ਨੇ ਆਪਣਾ ਮਨ ਨੀਵਾਂ ਰੱਖਣਾ, ਮਤ ਉੱਚੀ, ਤੇ ਇਸ ਮਤ ਦਾ ਰਖਵਾਲਾ ਜੋ ਹੈ ਉਹ ਹੈ ਅਕਾਲ ਪੁਰਖ ਜੀਓ, ਤੁਸੀਂ ਆਪ ਬਣਨਾ ਕਰੋ। ਗੁਰਸਿੱਖ ਨੂੰ ਆਪਣੀ ਮਤ ਨੂੰ ਉੱਚੀ ਸੁੱਚੀ ਰੱਖਣ ਵਾਸਤੇ, ਉੱਦਮਸ਼ੀਲ ਹੋਣ ਵਾਸਤੇ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਜਗਿਆਸੂ ਚੰਗਿਆਈ ਵਾਲੇ ਪਾਸੇ ਨੂੰ, ਪਹੁੰਚਾਉਣ ਵਾਲੇ ਪਾਸੇ ਨੂੰ ਆਪਣਾ ਮਨ ਲੈ ਕੇ ਜਾਵੇ, ਨਵਿਆਈ ਵਾਲੇ ਪਾਸੇ ਨੂੰ ਜਾਂ ਨੀਵੇਂ ਪਾਸੇ ਨੂੰ ਨਾ ਜਾਵੇ। ਜਿਵੇਂ ਆਰੰਭ ਵਿੱਚ ਅਰਜ਼ ਕੀਤੀ ਸੀ ਕਿ ਮਤ ਅਥਵਾ ਸੋਝੀ ਦੋ ਪ੍ਰਕਾਰ ਦੀ ਹੈ, ਇੱਕ ਮਨ ਦੀ ਮਤ ਹੈ, ਇੱਕ ਗੁਰੂ ਦੀ ਮਤ ਹੈ। ਮਨ ਦੀ ਮਤ ਹਮੇਸ਼ਾ ਨੀਵਾਂ ਸੋਚਦੀ ਹੈ, ਝੂਠੀ ਹੈ, ਕੋਝੀ ਹੈ, ਮੰਦੀ ਹੈ, ਕਰੂਪ ਹੈ, ਪਰ ਹੁਕਮ ਸਾਨੂੰ ਕੀ ਹੈ, ਮਤ ਉੱਚੀ ਤੇ ਸੁੱਚੀ ਰੱਖਣ ਦਾ। ਸਤਿਗੁਰੂ ਜੀ ਕਹਿੰਦੇ ਇਹ ਤੇਰੇ ਮਨ ਦੀ ਜਿਹੜੀ ਮਤ ਹੈ ਨਾ, ਇਹ ਹੌਲੀ ਹੈ, ਮਨ ਮਤ ਹੌਲੀ ਬੋਲੇ ਬੋਲ। ਧੰਨ ਗੁਰੂ ਤੇਗ ਬਹਾਦਰ ਸਾਹਿਬ ਵਾਹਿਗੁਰੂ, ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਵੀ
दो तरह की मत का निर्णय करदे साडा मार्गदर्शन किया। उन्होंने इत्थे लफ्ज वरते ने अपना भाणा ते गुरका भाणा। अपना भाणा की है? मन का भाणा, मन की मर्जी, मन की मत, मन की सोझी। एक है गुरमत, गुरु का भाणा। सतगुरु कहिंदे ने जिहड़ा ते गुरु की मत नूं हिरदे विच रख लैंदा, गुरु के आशे अनुसार अपनी मत नूं बना लैंदा। जो सतगुरु ने इत्थे हुक्म किया है कि सिख ने अपनी मत उच्ची ते सुची रखनी है, वह ते गुरु नूं प्यारा लगदा। सो सिख सखा बंधप है भाई, जे गुर के भाणे विच आवे। अपना भाणा जो चला विछड़ चोटा खावे, वह इस संसार विच भी ते परलोक विच भी। क्योंकि मन की मत नीवी मत है, इस करके वह विछोड़ा पा दिंदी है। विछड़ चोटा खावे, वह फिर दर दर दियां ठोकरां खांदा। सो मन की मत जिहड़ी है वह दर दर दियां ठोकरां सानू दवाउंदी है। अपना भाणा जो चला भाई, विछड़ चोटा खावे। दूजी है गुरु की मत। वह मत केड़ी है? सा मत निर्मल कहियत धीर, राम रसायन पीवत वीर। वह धीरज वाली सच्ची सुची मत है जो गुरु ने तेनों बख्शिश करनी है। गुरु की मत उच्ची ते विशाल है, ज्ञान की दाती है, पवित्र है। सो इस करके सतगुरु ने सानू हुक्म किया कि जिहड़ी मन की मत है इहदा तू त्याग कर। मन की मत त्यागो हर जन, हुक्म बूझ सुख पाई है। तथा मन की मत त्यागी है, सुनिए उपदेश। क्योंकि मन की मत की है? मन मत हौली बोलै बोल। वह मन के पिछे लगती होछी है, होछे बचन साड़ी जबान तो कढ़ाउंदी है। सो मन के पिछे तुरिया सिर धर चलीए, सही है भार, नदरी करमी गुर विचार। पर जिहड़ी मत विच प्रभु का डर है, प्रभु का भय है, जिस मत विच प्रभु का, परमेश्वर का, गुरु का अदब बसा के जे जीवन विचार करे विचार गुजारीए लंघाइए, फिर उस डर का भार सहार सकीए। भाव परमेश्वर के डर विच जदों रहीए, उहदा अदब सुखावां लगन लग जावे, फिर श्रेष्ठ विचार जीवन का हिस्सा बन जाते हैं। सिर धर चलीए, सही है भार, नदरी करमी गुर विचार। जिसनों सिक्खी विच विवेक बुद्ध कहा जाता है, जेड़े अरदास विच आपां दान मंगते हैं उहदे विच भी है, सिक्खां नूं सिक्खी दान, केस दान, रहत दान, विवेक दान, भरोसा दान, दाना सिर दान, नाम दान। विवेक बुद्ध हुंदी है किसी वस्तु का ठीक सरूप जां सत जां असत का निश्चय करन दी शक्ति, जां चंगे जां माड़े नूं विचारन वाली बुद्धि जो है श्रेष्ठ बुद्धि है, वह विवेक बुद्धि अखवाउंदी है। सो इस करके सतगुरु जी ने सानूं हुक्म कीता है भाई सिख ने मत अपनी जो है उच्ची ते सुची रखनी है। यह मत सतगुरु दे पासों प्राप्त होनी है। विवेक बुद्ध सतगुर ते पाई, गुर ज्ञान गुरु प्रभ केरा। मत उच्ची ते सुची रखने लई मनुख नू अपने मन की कुचजी मत त्यागनी पैनी। और वह किवें त्याग कर सकते हैं? जो गुरु ने दस्या है, डूज एंड डू नॉट्स। जो करन नू हुक्म कीता वो करिए, जो ना करन नू हुक्म कीता वो ना करिए। सो वो जो गुरु कहिंदा वो कार कमाईए। इत मार्ग चले भाई अड़े, गुर कहे सो कार कमाए जियो। त्यागे मन की मतड़ी, विसारे दूजा भाव जियो। क्यों पावै हर दरसावड़ा, न लगै तत्ती वाव जियो। पर कार्ज बहुत कठिन है। मन की मत त्यागो हर जन। धन गुरु रामदास साहब सच्चे पातशाह बचन करते ने कि गुरमुख प्यारे, मन की मत नू त्यागना करो। जिहड़ी नीवी मत है इसका त्याग करो। पर यह बात कठैनी है, बहुत औखा। अन दिन हर हर नाम त्यावो, गुर सतगुर की मत लैनी। कर्म ये करना है, मन की मत त्यागो ते गुर सतगुर की मत लैनी। क्योंकि मन हर समय जो सामने सानू दीदा है दृष्टमान है, और है असत। दृष्टमान है सगल मथेना, जिन्हों सतगुरु जी ने आख्या, उहनू वेखदा उहदे विच ही वरतदा, उहनू ही सत मन के उहदे विच ही दिन रात खचदा है। सच्ची चीज नूं भावें सुणदा भी है, वेखदा भी है, पर माया दे प्रभाव करके मुड़ मुड़ सत वाले पासे, सच वाले पासे पिट करके झूठ दे मगर लगा, अपनी मत दी मर्जी अनुसार तुरिया फिरदा।
मन की हालत बारे बाबा कबीर जी ने दसिया, कहिंदे कबीर मन जाने सब बात, जानत ही औकत करे, क्योंकि ताइयों त्यागण नूं हुक्म कीता ने, मन नूं पता भी है भी गलत है, पर मन जाने सब बात, जानत ही औगन करे, काहे की कुशलात, हाथ दीप हुए परे। सो इस करके मन की मत जूठी है, झूठी है, पर अज का हुक्म है सिख ने मत उची ते सुची रखनी। मेरे मन सतगुर की सेवा लाग, जो दिसै सो विणसना, मन की मत त्याग। मन की मत त्यागो हर जन, हुक्म बूझ सुख पाई है। हुण विचार ये करनी बनती है कि मत नीवी ते झूठी क्यों है। जिवें आपां पिछे जिक्र कीता ना कि सतगुरु ने हुक्म कीता है कि सिख ने मत उच्ची ते सुची रखनी है, पर साडी हालत की है, साडी मत नीवी है ते झूठी है। और फिर जो पिछले बचन विच सांझा कीता है कि इस सब कुछ दा मूल की है हंकार, हौमै, ये मत नूं नीवी करदे हां। जिन्ना चिर तक असीं कुछ बणे फिरदे हां भाव हौमै हंकार करदे हां, तद तक परमेश्वर की होंद साडे मन विच प्रगट नहीं हुंदी, उहदी रहमत नहीं प्रगटदी। ते जदों परमेश्वर प्रगट हो जाए, उहदी रहमत हिरदे विच प्रगट हो जाए, फिर ये मन की मत चले जाती है। जदों मन उच्चा सी तदों बुद्ध नीवी सी, क्योंकि जो आपां अरदास विच सतगुरु के चरणों में अरदास के रूप में मंग मनते हैं ना, सिखां दा मन नीवा मत उची, क्योंकि साडा जिन्ना चिर तक मन नीवा नहीं हुंदा, निम्रता विच नहीं जांदा, उन्ना चिर तक उच्ची मत साडी नहीं होंदी। साडी हालत उल्टी है, साडा मन उच्चा, उच्चा मन होण करके साडी मत नीवी। सो ये बड़े ध्यान नाल एक नुकता सांझा जो है अपने हिरदे विच वसाईए, जो आप जिन्हां कर रहे हैं सांझा, कि मंग है साडी मन नीवा मत उची, क्योंकि मत उची तां होनी है जदों मन नीवा होवेगा, पर साडी हालत की है हौमै विच होण करके साडा मन उच्चा होया पिया ते मत साडी नीवी। जिंजा आख लईए कि जिन्ना चिर तक हौ है उन्ना चिर तक उस परमेश्वर की मत ने साडे विच नहीं आउणा, जब हम होते तब तू ना, उन्ना चिर तक वह परमेश्वर की होंद साडे मन विच नहीं वसनी। जब हम होते जिन्ना चिर तक, जब लग मेरी मेरी करै तब लग काज एक नहीं सरै, जब मेरी मेरी मिट जाए तब प्रभ काज सवारे आए। जब हम होते तब तुम नाही, अब तुम हो हम नाही, अब हम तुम एक पए हैं, एक है देखत मन पतिया है। अगां सतगुरु होर थां फरमान करते ने कि हे मालक जी, जिन्ना चिर तक साडे जीवां विच अपनी अकल की हौमै हुंदी है ना, उन्ना चिर तक साडे विच कोई आत्मक उच्चता नहीं हुंदी, साडी मत उच्ची नहीं हो सकती, सहमे रहिंदे हां। हुण जदों तुसीं साडे हिरदे विच प्रगट हो गए, साडी अपनी अकल ते बल दा माण नहीं रहा, मन नीवा हो गया, निम्रता विच आ गया। भगत कबीर जी दा फरमान है, जब बुद्ध होती तब बल कैसा। जिन्ना चिर तक अपनी बुद्ध मनुख उहदे आसरे तुरिया फिरदा, फिर परमेश्वर दा तान कैसा। अब बुद्ध बल ना खटाई, कह कबीर बुद्ध हर लई मेरी, बुद्ध बदली सिद्ध पाई। साडी ते हालत यह है कि साडे मन विच ते है ही बड़ी हौमै, हम बड कब कुलीन, हम पंडित, हम जोगी सन्यासी, क्योंकि जो पिछले बचन विच भी आपां सांझा कीता है ना, धन जवानी कुल जात, असीं जो कुछ परमेश्वर दीआं बख्शिशां सानूं मिलियां ने, साडे कोल उहदी अमानत है, असीं ते उहदे उत्ते एडा हंकार कीता होया, ते जदों उस हंकार दे विच उच्चा मन होया फिरदा कि मैं ते दुनिया तों सब तों श्रेष्ठ हाँ, ते उन्ना चिर तक साडी मत नीवीं। इस बचन विच भी सतगुरु दोनों बचन आपस में ओत पोत ने, उधर है गर्व करना नहीं, इधर जिन्ना चिर तक आप गर्व करते हैं उन्ना चिर तक मन उच्चा है, मन उच्चा है तो मत नीवी है, जे मत उच्ची तो सुची करनी है, तो फिर ये जो हालत है त्यागनी पैनी है कि हम बड कब कुलीन, हम पंडित, हम जोगी सन्यासी, असी सियाने हाँ, बड़ी उच्ची कुल वाले हाँ, बड़े वड्डे हाँ, जो धन जवानी यार कुल जात का गर्व मन विच है, जां असीं ये मानदे हाँ कि ज्ञानी गुणी सूर हम दाते, बड़े ज्ञानवान हाँ, बड़े बहादुर हाँ, बड़े दानी हाँ। भगत रविदास जी कहिंदे ने ये बुद्ध कबे ना नासी, ये साडी बुद्ध है। पर फिर जिवें पिछले बचन विच आपां जिक्र कीता सी कि सारे
जन्म मरण का मूल अहंकार है। ये जन्म मरण मूलं अहंकारं पापात्मा। उन्ना चिर तक किवें मत उच्ची हो जाएगी जिन्ना चिर तक मन उच्चा होमें विच है। सो इस करके मन नीवा करना पैना है। साडा काम उल्टा होया पिया है, क्योंकि जिस द्वारे ते जाना है सतगुरु सच्चे पातशाह दी पावन गुरबाणी विच भगत कबीर जी का साडा मार्गदर्शन करदे ने, कहिंदे कबीर मुक्त द्वारा संकुड़ा राई दसवें पाए। मन तो मैगल होए रहो निकसिया क्यों कर जाए। मन तो हाथी बनिया पिया, रास्ता बहुत बरीक है, उहदे विचों किवें लद्या किवें निकल सकदा। मन तू गर्भ अटिया गर्भ लद्या जाहे, माया मोहनी मोया फिर जूनी पवाही। गर्भ लागा जाहे मुग्ध मन अंत गया पछतावहे, हंकार तिसना रोग लगा बिरथा जन्म गवावहे। मन मुख मुग्ध चेतै नाही अगे गया पछतावे, इउं कहे नानक मन तू गर्भ अटिया गर्भ लद्या जावे। साडी ती हालत ही होई पई है, पर प्यारे भगत दी प्रवान होए दी निशानी की है। सतगुरु कहिंदे मत हुंदी होए इआणा, मत होवे भी पर उहनू फिर अपने आप नू समझे कि नहीं मेरी मत नीवी है, मैं गुरु दी मत अनुसार चलना, अपनी मत नू उच्ची रखना है। अणहुंदा ताण हुंदे होए नताणा, अणहुंदा आप वंडाए को ऐसा भगत सदाए। पिछले बचन विच भी आपां साहिबां दा पावन बचन ने यह सांझा कीता कि मन तू मत माण करें हौ किस जाण दा गुरमुख निमाणा होए। कोट कर्म करे हौ धार, अनेकां कर्म धर्म देख जे करिए भी ते मन विच हौ आ जाए शर्म पावे सगले बिरतारे, सारी मेहनत व्यर्थ अनक तपस्या करे अहंकार, नरक सुरग फिर अवतार। मत सुची नहीं होनी, मत उच्ची नहीं होनी, होनी कदों है सर्व की रेन जाका मन होए, कहो नानक तां की निर्मल सोए। उन्हां दी फिर मत उन्हां दी सो निर्मल हुंदी है। सिख दी मत उच्ची तदों होवेगी जदों मन नीवा होवेगा निम्रता विच होवेगा। मनमुख साकत प्रभु नालों टुटे हुए दी मन जो संगत है, संगत ते नहीं कह सकते कुसंगत है, वह मन नूं नीवा करती। एक ते हंकार साडी मत नूं नीवा करदा है, जिन्हों बाबा फरीद जी ने आख्या फरीदा गर्भ जिन्हां वडियाईआं तन जोबन आगा। जिन्हां दे मन विच हंकार है ना, वो कहिंदे मीह जिन्ना मर्जी पवे पर जिहड़े टिब्बे हुंदे ने वो खाली रह जांदे। एक ते साडी मत नूं नीवा करन विच जो है हंकार बहुत वड्डा रोल अदा करता है। असी मत उच्ची करनी है। गर्भ जना वड्याईआं तन जोबन आगा, खाली चले धनी सिउ टिब्बे ज्यो मिहा। मीह दे विचों टिब्बे खाली रह जांदे ने हंकार वाले। इस करके अपने मन नूं उच्चा नहीं करना, मन नूं नीवा करना है। दूजा है मनमुख साकत प्रभु नालों टुटा होया जो है उहदी कुसंगत मत नूं नीवा करदी। जिहड़ा मनुख नाम भुला के होर पासे रुझिया होया है परमेश्वर नालों टुट जांदा है वह साकत है। सतगुरु सच्चे पातशाह जी ने सानू सावधान किया, मन अजिहियां कुसंगियां दे नेड़े ढुकना तक नहीं चाहिए जिन्हां ने नाम नूं विसार दिता है, जिन्हां ने परमेश्वर दे प्यार नूं पासे कर दिता है। मेरे मन नाम बिना जो दूजे लागे ते साकत नर जम घुटिए, ते साकत चोर जिन्हां नाम विसारिया। मन तिन कै निकट न पिटी, उन्हां दे तू नेड़े नहीं जाना। मनमुख साकत नीवी मत वाला जो है ना, जे उहदे नेड़े जावेगा ते घाटे वाला सौदा ही है। सो इस वास्ते सतगुरु जी ने थां पुर थां साकत पुरख की कुसंगत तो बचण की सानू प्रेरणा दित्ती। उल्टी रे मन उल्टी रे, साकत स्यों कर उल्टी रे, झूठे की रे झूठ प्रीत, छुटकी रे मन छुटकी रे, साकत स्यों कर छुटकी रे। इसे प्रकार भाई साहब भाई गुरदास जी सानू सावधान करते हैं, कहिंदे भाई साकत दा संग ते एक कजल दी काली कालख दी कोठड़ी दे समान तैनू जानना चाहीदा। जे कजल दी कोठी विच मनुख किते वड़ जाए ते मूँह कालख नाल भर जांदा। कलर विच खेती बीजिए तां कोई काम नहीं सौरदा,
ਟੁੱਟੀ ਹੋਈ ਪੀਂਗ ਨੂੰ ਕਹਿੰਦੇ ਜੇ ਤੂੰ ਝੂਟਣ ਦਾ ਯਤਨ ਕਰੇ ਤਾਂ ਟੋਏ ਵਿੱਚ ਡਿੱਗੇਗਾ ਹੀ, ਇਹ ਤੋਂ ਵਾਧੂ ਤੇਰੇ ਪੱਲੇ ਹੋਰ ਕੁਝ ਨਹੀਂ ਪੈਣਾ। ਜੇ ਉਹ ਵਿਅਕਤੀ ਜਿਹਨੂੰ ਆਪ ਤਰਨਾ ਆਉਂਦਾ ਨਾ ਹੋਵੇ ਡੂੰਘੇ ਪਾਣੀ ਵਿੱਚ ਤੂੰ ਉਹਦਾ ਮੋਢਾ ਫੜ ਕੇ ਉੱਤਰ ਜਾਵੇਂ ਤੇ ਉਹ ਜਿੱਥੇ ਆਪ ਡੁੱਬੇਗਾ ਉੱਥੇ ਤੈਨੂੰ ਵੀ ਡੁੱਬੇਗਾ। ਜਿਹੜਾ ਸੱਜਣ ਕਹਿੰਦੇ ਅੱਗ ਲਾ ਕੇ ਆਪ ਘਰ ਵਿੱਚ ਸੌ ਜਾਂਦਾ ਹੈ ਨਾ, ਉਹਦੀ ਸਹਾਇਤਾ ਨਾ ਕਰੋ, ਕਿਉਂਕਿ ਉਹਨੂੰ ਬਚਾਉਣ ਵਾਲਾ ਆਪ ਵੀ ਉਸ ਅੱਗ ਵਿੱਚ ਰਗੜਿਆ ਜਾਂਦਾ। ਇਸੇ ਤਰ੍ਹਾਂ ਬੇਮੁੱਖ ਦੀ, ਚੋਰਾਂ ਠੱਗਾਂ ਦੀ ਸੰਗਤ ਜਾਂ ਕੁਸੰਗਤ ਖਤਰਨਾਕ ਹੈ, ਇਹਦੇ ਤੋਂ ਹਮੇਸ਼ਾ ਬਚ ਕੇ ਰਹਿਣਾ। ਜੇ ਤੁਸੀਂ ਇਸ ਸੰਗਤ ਵਿੱਚ ਪਾਓਗੇ ਤਾਂ ਕਿਸੇ ਨਾ ਕਿਸੇ ਦਿਨ ਤੁਸੀਂ ਵੀ ਕਾਲਖ ਦੇ ਭਾਗੀਦਾਰ ਬਣੋ। ਵੜੀ ਹੈ ਕੱਜਲ ਕੋਠੜੀ ਮੂੰਹ ਕਾਲਖ ਭਰੀ ਹੈ, ਕਲਰ ਖੇਤੀ ਬੀਜੀ ਹੈ ਕਿਉਂ ਕਾਜ ਨਾ ਸਰੀ ਹੈ, ਟੁੱਟੀ ਪਿੰਘ ਹੈ ਪਿੰਘੀ ਹੈ ਪੈ ਟੋਏ ਮਰੀ ਹੈ, ਕੰਨਾ ਫੜ ਮਨ ਤਾਰੂਆਂ ਕਿਉਂ ਤੁੱਤਰ ਤਰੀ ਹੈ, ਅੱਗ ਲਾਏ ਮੰਦਰ ਸਵੈ ਤਿਸ ਨਾਲ ਨਾ ਫਰੀ ਹੈ, ਤਿਉਂ ਠੱਗ ਸੰਗਤ ਬੇਮੁੱਖਾਂ ਜੀ ਜੋਖੋਂ ਡਰੀ ਹੈ। ਇਸ ਕਰਕੇ ਜੇ ਦਿਸ ਰਿਹਾ ਤੈਨੂੰ ਕਿ ਉਧਰੋਂ ਕੋਈ ਮਨਮੁੱਖ ਕੋਈ ਸੰਗਤ ਕੁਸੰਗੀ ਜਿਹੜਾ ਹੈ ਪਰਮੇਸ਼ੁਰ ਤੋਂ ਟੁੱਟਾ ਹੋਇਆ ਆ ਰਿਹਾ ਤੇ ਆਪਣਾ ਰਸਤਾ ਬਦਲ, ਜਿਵੇਂ ਪਹਿਲਾਂ ਆਪਾਂ ਬਚਨ ਸਾਂਝਾ ਕੀਤਾ ਉਲਟੀ ਰੇ ਮਾਨੇ ਉਲਟੀ ਰੇ ਸਾਕਤ ਸਿਉਂ ਕਰ ਉਲਟੀ ਰੇ, ਕਿਉਂਕਿ ਉਹ ਤੇਰੀ ਮੱਤ ਨੂੰ ਨੀਵੇਂ ਪਾਸੇ ਬਹੁਤ ਛੇਤੀ ਲੈ ਜਾਵੇਗਾ। ਮੱਤ ਉੱਚੀ ਤੇ ਸੁੱਚੀ ਕਰਨੀ ਕਿਵੇਂ ਹੈ, ਉਹਦੇ ਵਾਸਤੇ ਸਤਿਗੁਰੂ ਜੀ ਕਹਿੰਦੇ ਨੇ ਕਿਤੇ ਸੰਗਤ ਵਿੱਚ ਜਾ, ਸੰਗੀਆਂ ਸਤ ਸੰਗੀਆਂ ਦੀ ਸੰਗਤ ਵਿੱਚ ਜਾ ਜਿਹੜੇ ਸੱਚ ਨਾਲ ਜੁੜੇ ਹੋਏ ਨੇ, ਕੁਸੰਗਤ ਤੋਂ ਬਚਾ ਕਰ, ਉੱਚੀ ਸੁੱਚੀ ਸੰਗਤ ਦੀ ਟੇਕ ਰੱਖ ਤੇ ਫਿਰ ਅਰਦਾਸ ਕਰ ਪਰਮੇਸ਼ਰ ਦੇ ਚਰਨਾਂ ਵਿੱਚ। ਗੁਰਬਾਣੀ ਦਾ ਆਸਰਾ ਲੈ, ਨਾਮ ਦਾ ਆਸਰਾ ਲੈ, ਇਹੋ ਹੀ ਇੱਕ ਸਾਧਨ ਹਨ ਜੋ ਮੱਤ ਨੂੰ ਉੱਚੀ ਤੇ ਸੁੱਚੀ ਕਰ ਸਕਦੇ ਨੇ। ਕੁਸੰਗਤ ਤੋਂ ਬਚਾ, ਉੱਚੀ ਸੁੱਚੀ ਸੰਗਤ ਦੀ ਟੇਕ, ਅਰਦਾਸ, ਗੁਰਬਾਣੀ ਤੇ ਨਾਮ ਦਾ ਆਸਰਾ। ਸਤਿਗੁਰ ਮਿਲਿਆ ਮਤ ਉਪਜੈ ਤਾਂ ਇਹ ਸੋਝੀ ਪਾਏ, ਹਰ ਕਥਾ ਤੂੰ ਸੁਣ ਰੇ ਮਨ ਸ਼ਬਦ ਮਨ ਵਸਾਏ, ਇਹ ਮਤ ਤੇਰੀ ਫਿਰ ਰਹੇ ਤਾਂ ਭਰਮ ਵਿੱਚੋਂ ਜਾਏ। ਸਤਿਗੁਰੂ ਦੇ ਨਾਲ ਆਪਣਾ ਸੰਬੰਧ ਚਾਹੇ ਗੁਰਬਾਣੀ ਦੇ ਨਾਲ ਜੋੜ, ਕੀਰਤਨ ਦੇ ਨਾਲ ਜੋੜ, ਨਾਮ ਜਪ ਕੇ ਜੋੜ, ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਬੈਠ ਕੇ ਕਥਾ ਕਹਾਣੀਆਂ ਦੇ ਰੂਪ ਵਿੱਚ ਜੋੜਨਾ ਕਰ, ਉਹ ਸੰਗਤ ਹੀ ਤੈਨੂੰ ਤੇਰੀ ਮੱਤ ਨੂੰ ਥਿਰ ਕਰਨ ਲਈ, ਸਥਿਰ ਕਰਨ ਲਈ, ਉੱਚੀ ਸੁੱਚੀ ਕਰਨ ਲਈ ਸਹਾਇਕ ਹੋਏ। ਫਿਰ ਨਾਮ ਦਾ ਆਸਰਾ ਜੋ ਹੈ ਉਹ ਮੱਤ ਨੂੰ ਉੱਚੀ ਸੁੱਚੀ ਕਰ ਸਕਦਾ। ਦੁਰਮਤ ਕਬੁੱਧ ਗਈ ਸੁੱਧ ਹੋਈ, ਰਾਮ ਨਾਮ ਮਨ ਲਾਏ। ਦੁਰਮਤ ਕਬੁੱਧ ਗਈ, ਜਿਹੜੀ ਕਬੁੱਧ ਦੁਰਮਤ ਭੈੜੀ ਮੱਤ, ਕਬੁੱਧ ਮਾੜੀ ਬੁੱਧੀ, ਉਹ ਵਿਲਾ ਜਾਂਦੀ ਹੈ, ਪਿੱਛਾ ਛੱਡ ਜਾਂਦੀ ਹੈ, ਸੁੱਧ ਹੋਈ, ਉਹ ਸ਼ੁੱਧ ਹੋ ਜਾਂਦੀ ਹੈ। ਰਾਮ ਨਾਮ ਮਨ ਲਾਏ, ਸਫਲ ਜਨਮ ਸਰੀਰ ਸਭ ਹੋਆ, ਜਿਤ ਰਾਮ ਨਾਮ ਪ੍ਰਗਾਸਿਆ। ਜਦੋਂ ਪਰਮੇਸ਼ਰ ਦਾ ਨਾਮ ਮਨ ਵਿੱਚ ਵੱਸਦਾ ਹੈ, ਉਹਦੇ ਨਾਲ ਆਪਣਾ ਸੰਪਰਕ ਇਹ ਜੀਵ ਕਰਦਾ ਹੈ, ਤਦੋਂ ਇਸ ਦੀ ਮੱਤ ਉੱਚੀ ਹੁੰਦੀ ਹੈ। ਅਰਦਾਸ ਕਰਨੀ ਹੈ ਕਿ ਉੱਤਮ ਮੱਤ ਮੇਰੇ ਹਿਰਦੇ ਤੂੰ ਆਓ, ਔਰ ਉਹਦੇ ਲਈ ਸਾਧਨ ਕੀ ਹੈ, ਗੁਰ ਕੈ ਸ਼ਬਦ ਬਣਾਵੋ ਇਹ ਮਨ, ਗੁਰ ਕਾ ਦਰਸ਼ਨ ਸੰਚੋ ਹਰ ਧਨ, ਧਿਆਵੋ ਗਾਵੋ ਗੁਣ ਗੋਬਿੰਦ ਅਤ ਪ੍ਰੀਤਮ ਮੋਹਿ ਲਾਗੈ ਨਾਉ ਰਹਾਓ, ਤ੍ਰਿਪਤ ਅਗਾਵਨ ਸਾਚੈ ਨਾਏ, ਅੜਸਠ ਮੱਜਨ ਸੰਤ ਤੂ ਰਾਏ, ਸਭ ਮੈਂ ਜਾਨੋ ਕਰਤਾ ਏਕ, ਸਾਧ ਸੰਗਤ ਮਿਲ ਬੁੱਧ ਵਿਵੇਕ। ਸਾਧ ਸੰਗਤ ਦੇ ਵਿੱਚ ਬੈਠ ਕੇ ਤੇਰੀ ਬੁੱਧੀ ਜੋ ਹੈ ਉਹ ਵਿਵੇਕ ਬੁੱਧੀ ਬਣ ਸਕਦੀ। ਸਤਿਗੁਰੂ ਜੀ ਨੇ ਸਾਧਨ ਦੱਸੇ ਨੇ ਕਿ ਇਸ ਮੱਤ ਨੂੰ ਸਾਫ ਕਰਕੇ ਸੁਚੱਜੀ ਬਣਾਉਣ ਦਾ ਕੀ ਸਾਧਨ ਹੈ। ਜਿਵੇਂ ਹੱਥ ਪੈਰ ਮੈਲੇ ਹੋ ਜਾਣ ਪਾਣੀ ਨਾਲ ਧੋ ਸਕਦੇ ਹਾਂ, ਕੱਪੜੇ ਗੰਦੇ ਹੋਏ ਹੋਣ ਸਾਬਣ ਲਾ ਕੇ ਪਾਣੀ ਦੇ ਨਾਲ ਧੋ ਸਕਦੇ ਹਾਂ। ਹਰ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ ਕਿ ਭਰੀਐ ਹੱਥ ਪੈਰ ਤਨ ਦੇ, ਪਾਣੀ ਧੋਤੈ ਉੱਤਰ ਸੁੱਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਇਸੇ ਪ੍ਰਕਾਰ ਸਤਿਗੁਰੂ ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਉਹ ਨਾਮ ਦੇ ਰੰਗ ਦੇ ਨਾਲ ਪਿਆਰ ਦੇ ਨਾਲ ਨਾਮ ਜਪਿਆ, ਪਰਮੇਸ਼ਰ ਸਤਿਗੁਰੂ ਦੀ ਸ਼ਰਨ ਆ ਕੇ ਉਸ ਦੇ ਨਾਲ ਆਪਣੀ ਸੁਰਤ ਨੂੰ ਜੋੜਿਆ, ਉਹ ਧੋਪੈ ਨਾਵੈ ਕੈ ਰੰਗ। ਤੇਰੀ ਮੱਤ ਜੋ ਹੈ ਉਹ ਸੁਮੱਤ ਬਣ ਜਾਵੇਗੀ, ਤੇਰੀ ਕੁਬੁੱਧ ਜੋ ਹੈ ਉਹ ਸੁਬੁੱਧ ਬਣ ਜਾਵੇਗੀ, ਮੱਤ ਉੱਚੀ ਤੇ ਸੁੱਚੀ ਹੋ ਜਾਵੇਗੀ। ਗੁਰਬਾਣੀ ਦੀ, ਗੁਰੂ ਦੀ ਓਟ,
मत नूं उच्ची ते सुची करन विच सहायक है। गुरबाणी दा पावन प्रमाण धन गुरु नानक देव साहिब पातशाह दा, सतगुर मिलिया मत उत्तम होए, मन निर्मल होमै कढ़िया धोए। जिस मनुख दे हिरदे विच सतगुरु की श्रेष्ठ मत वासा कर लैंदी है, वह मनुख फिर गुरु के उपदेश विच लीन रहिंदा है, गुरु के नाल दिलों सांझ पा लैंदा है और उस सांझ दे सदका सतगुरु दे नाल सतगुरु दे विच ही समा जांदा है। सतगुर की जिसनों मत आवै सो सतगुर माहे समाना समाना। ते इस कार्य वास्ते सहायक की है ये बाणी, जो जियो जाना तिस अंतर रवै हर नाम। मत नूं उच्ची ते सुची करन विच अरदास सहायक है, परमेश्वर दे चरणा विच अरदास करनी है कि दाता जी कृपा करो, मन नीवा मत उच्ची रखो और ये राखी आप बनो। सा बुद्ध दीजै जित विसरै नाही, सा मत दीजै जित तुद त्याई, सास सास तेरे गुण गावा, ओट नानक गुर चरणा जी, कहो नानक हम नीच करमा, शरण परे की राखो शर्मा। बेनती करनी है सतगुरु, मेरे विच तान कोई नहीं, मेरे विच माण कोई नहीं, ना मैं रूप ना बंके नैना, ना कुल ढंग ना मीठे बैना, कृपा करो आप ही रहमत करके त्रुटो। सा बुद्ध दीजै जित विसरै नाही, सा मत दीजै जित तुद त्याई, तां जो आप जी दे नाल सुरत नूं जोड़ के असी अपनी मत नूं उच्ची ते सुची कर सकी। गुर कै शब्द बनावो ये मन, गुर का दर्शन संचो हर धन, उत्तम मत मेरे हृदय तू आओ, त्यावो गावो गुण गोविंदा, अत प्रीतम मोह लागो लागे नाओ। बेनती करनी है कि सतगुरु हम मत ही, पहला आप मन लईए कि साड़ी मत नीवी है, कबुद्ध है साढ़े पास। सतगुरु हम मत हीन, मूर्ख मुगध अंधे, सतगुर मार्ग पाए, आप जी ही मार्ग दर्शाउण दे समर्थ हो, कृपा करो सानू जो है सीधे रस्ते ते सीधे मार्ग ते पौना करो। हर दया प्रब धारो, पाखण हम तारो, कढ ले वो शब्द सुपाही जीव, मोह चीकड़ फाती निगरत हम जाते। असीं बकारां दे चिकड़ विच फसे हुए निगरदे जा रहे हैं, हर बाँह प्रभु पकराए जियो, फिर बराब बाँह पकराई उत्तम मत पाई। जदों अपनी बाँह उस मालक नूं फड़ा देंगे, हाड़ा तरला करके अपना आसरा अपनी टेक अपने ताण माण सब छड के उसनों बाँह फड़ा देंगे, प्रभु बाँह पकराई उत्तम मत पाई, गुरचरणी जन लागा, हर हर नाम जपिया आराध्या, मुख मस्तक भाग सुभागा। तै के अरदास करनी है कि ज्यों भावै त्यों राख लै, हम शरण प्रभ आए राम राजे, हम भूल बिगाड़ै दिन सरात, हर लाज रखाए हम बारक, तू गुर पिता है दे मत समझाए। सतगुरु जी असी गुणहीन हाँ, साड़ी मत बहुत होशी है बहुत नीवी है, आप जी सदा ही गरीबां उत्ते दया करन वाले गरीब नवाज हो, कृपा करो मैनू अपना आसरा सहारा दे के वकारां दे टोए विच डिगे हुए नू बाँह फड़ के कढ लो। हस्त अलंबन देह प्रभ गरतहु उधर गोपाल, मोहे निर्गुण मत थोरिया, तू सद ही दीन दयाल। सतगुरु कृपा करो, जप तप संजम धर्म ना कमाया, सेवा साध ना जानिया हर राया, कहो नानक हम नीच करमा, शरण परे की राखू शर्मा। कृपा करो तुहाडी शरण आए हैं, साडा मन बहुत उच्चा है, मन तू गर्भ अटिया गर्भ लद्दा जा, कृपा करो इस नूं नीवा करो, इस नूं हौमे विचों कढ के निम्रता विच लियाउण दी कृपालता करो। जदों मन निम्रता विच आ गया, मन नीवा हो गया, फिर मत जो है उच्ची हो जाएगी, वह विवेक बुद्ध सतगुरु की रहमत नाल साडे हिरदे विच आ वसेगी। सो इसलिए अपनी मत उच्ची ते सुची रखने लई हर गुरसिख की अरदास अपने गुरदेव के चरणों विच भी है। इहो ही मंग मंगदे हां कि दाता सिखां दा मन नीवा मत उच्ची करो, हे वाहिगुरु जी इस मत दे राखी आप बनो, क्योंकि थिड़कदे हां एक सैकेंड लगता है। सो तां ही सतगुरु जी का बचन असीं कमाउण दे योग हो सकांगे कि सिख ने अपनी मत उच्ची ते सुची रखनी है। सतगुरु रहमत करन ये दोवें बचन कि धन जवानी और कुल जात का गर्भ ये नहीं करना और अपनी मत उच्ची ते सुची रखनी है, ये दोवें बचन असी मन बच कर्म करके कमा सकन दे योग होइए। सो आप जी ने
ਜਿੱਥੇ ਆਪਣੇ ਸਮੁੱਚੀ ਸੰਗਤ ਲਈ ਅਰਦਾਸ ਕਰਨੀ, ਉੱਥੇ ਦਾਸ ਦੇ ਲਈ ਵੀ ਅਰਦਾਸ ਕਰਨੀ ਕਿ ਜੋ ਬਚਨ ਇਹ ਸਤਿਗੁਰੂ ਜੀ ਦੇ ਆਪਾਂ ਸਾਂਝੇ ਕੀਤੇ ਹਨ ਉਹਨਾਂ ਨੂੰ ਮਨ ਵਚ ਕਰਮ ਕਰਕੇ ਸੰਪੂਰਨ ਰੂਪ ਵਿੱਚ ਕਮਾਉਣ ਦੇ ਮੈਂ ਵੀ ਯੋਗ ਹੋ ਸਕਾਂ। ਸਤਿਗੁਰੂ ਸਾਡੇ ਸਾਰਿਆਂ ਦੀਆਂ ਝੋਲੀਆਂ ਆਪਣੀਆਂ ਰਹਿਮਤਾਂ ਨਾਲ ਭਰਨ, ਸਾਡੀ ਮਤ ਜੋ ਹੈ ਉੱਚੀ ਹੋਵੇ, ਅਸੀਂ ਹਉਮੈ ਹੰਕਤਾ ਤੋਂ ਰਹਿਤ ਹੋ ਕੇ ਗੁਰੂ ਦੇ ਆਸ਼ੇ ਅਨੁਸਾਰ ਜਿਵੇਂ ਸਤਿਗੁਰੂ ਚਾਹੁੰਦੇ ਨੇ ਉਸੇ ਤਰ੍ਹਾਂ ਆਪਣਾ ਜੀਵਨ ਬਸਰ ਕਰਨ ਦੇ ਯੋਗ ਹੋ ਸਕੀਏ। ਆਪ ਜੀ ਦੀ ਸੇਵਾ ਵਿੱਚ ਬੇਨਤੀ ਕਰਦੇ ਹਾਂ, ਸਤਿਗੁਰੂ ਜੀ ਦੇ ਪਾਵਨ ਬਚਨਾਂ ਦੀ ਅਗਾਧ ਬੋਧ ਬਚਨ ਹਨ, ਇਹਨਾਂ ਦੀ ਵਿਚਾਰ ਕਰਦੇ ਹਾਂ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਜੋ ਹਨ ਉਹ ਹੋਣੀਆਂ ਜੋ ਹੈ ਸੰਭਵ ਨੇ ਉਹ ਹੋ ਜਾਂਦੀਆਂ ਨੇ, ਹੋਈਆਂ ਹਨ। ਸਤਿਗੁਰੂ ਰਹਿਮਤ ਕਰਨ, ਉਹਨਾਂ ਸਾਰਿਆਂ ਦੀ ਖਿਮਾ ਪ੍ਰਦਾਨ ਕਰਨ, ਆਪਣੇ ਆਸ਼ੇ ਅਨੁਸਾਰ ਅਗਾਂਹ ਤੋਂ ਵਿਚਾਰ ਕਰਨ ਦੀ ਮਲ ਬੁੱਧੀ ਸਮਰੱਥਾ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਦੀ ਆਪ ਜੀ ਨੇ ਮੁਆਫ਼ੀ ਬਖਸ਼ਿਸ਼ ਕਰਨੀ ਔਰ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਕਿ ਜਿਹਨਾਂ ਬੇਨਤੀਆਂ ਨੂੰ ਆਪ ਜੀ ਦੇ ਨਾਲ ਸਾਂਝਾ ਕੀਤਾ ਹੈ, ਮੈਂ ਵੀ ਉਹਨਾਂ ਨੂੰ ਆਪਣੇ ਜੀਵਨ ਵਿੱਚ ਘਟਾਉਣ ਦੇ ਯੋਗ ਹੋ ਸਕਾਂ। ਗੱਜ ਵੱਜ ਕੇ ਫਤਿਹ ਬੁਲਾਈਏ। ਸੋ ਅਗਲੇ ਸਮੇਂ ਤੱਕ ਮੁੜ ਜੁੜਨ ਤੋਂ ਤੱਕ ਆਪ ਜੀ ਸਮੂਹ ਸੰਗਤਾਂ ਨੇ ਦੇ ਚਰਨਾਂ ਵਿੱਚ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਹ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਧੰਨਵਾਦ ਭਾਈ ਸਾਹਿਬ ਜੀ, ਆਪ ਜੀ ਦਾ, ਆਪ ਜੀ ਨੇ ਬਹੁਤ ਹੀ ਉੱਚਾ ਔਰ ਬੜਾ ਹੀ ਨੋਬਲ ਔਰ ਪਰਉਪਕਾਰੀ ਆਪ ਜੀ ਦੀ ਸੇਵਾ ਜਿਹੜੀ ਕਰ ਰਹੇ ਹੋ, ਦਿਲ ਔਰ ਮਨ ਤੇ ਕਰ ਰਿਹਾ ਸੀ, ਬਸ ਸੁਣਦੇ ਜਾਈਏ ਸੁਣਦੇ ਜਾਈਏ। ਔਰ ਜਿਵੇਂ ਕਿ ਮੇਰਾ ਵੀ ਹੁਣ ਜੋ ਮੇਰਾ ਮਨ ਬੋਲ ਰਿਹਾ ਹੈ ਕਿ ਬਈ ਜੋ ਅਵਗੁਣ ਆਪ ਜੀ ਨੇ ਦੱਸੇ ਨਿਹੰਕਾਰ ਵਾਲੇ ਔਰ ਮਨ ਨੀਵਾ ਮਤ ਉੱਚੀ ਵਾਲੇ ਜਿਹੜਾ ਗਾਉਣ ਸੀ, ਔਰ ਜਿਹੜਾ ਸਾਡਾ ਮਨ ਉੱਚਾ ਔਰ ਮਨ ਨੀਵਾ ਜਿਹੜਾ ਅਵਗੁਣ ਹੈ, ਉਹ ਸਾਰੇ ਹੀ ਅਵਗੁਣ ਅਸੀਂ ਲੈ ਕੇ ਨਾਲ ਹੀ ਤੁਰਦੇ ਹਾਂ ਰੋਜ਼, ਤੇ ਜਿਹੜਾ ਸ਼ੀਸ਼ਾ ਦਿਖ ਰਿਹਾ ਸੀ ਸਾਫ਼ ਸਾਫ਼, ਇੱਕ ਹੁੰਦੀ ਹੈ ਸੂਕਸ਼ਮ ਹੋਮੇ, ਉਹਦੇ ਸ਼ਿਕਾਰ ਸਾਰੇ ਬਣੇ ਹੋਏ ਹਾਂ। ਬਾਹਰੋਂ ਅਸੀਂ ਕਹਿੰਦੇ ਹਾਂ ਜੀ ਸੇਵਾ ਕਰੋ, ਨਾਮ ਜਪੋ, ਬੜੇ ਪਹਿਲੇ ਵੀ ਇਸ ਤਰ੍ਹਾਂ ਦਾ ਇੱਕ ਸ਼ੇਅਰਿੰਗ ਹੋਈ ਸੀ ਕਿ ਜੋ ਜਿਸ ਤਰ੍ਹਾਂ ਦਾ ਵਿਵਹਾਰ ਸਾਡਾ ਗੁਰੂ ਘਰ ਵਿੱਚ ਹੁੰਦਾ ਹੈ, ਗੁਰੂ ਘਰ ਦੇ ਬਾਹਰ ਨਹੀਂ ਹੁੰਦਾ। ਮੈਂ ਆਪਣੀ ਗੱਲ ਵੀ ਕਰ ਰਿਹਾ, ਜਦੋਂ ਅਸੀਂ ਸੰਗਤ ਵਿੱਚ ਵਿਚਰ ਰਹੇ ਹੁੰਦੇ ਹਾਂ, ਸਭ ਨੂੰ ਕਹਿੰਦੇ ਨੇ ਹਾਂਜੀ ਆਓ ਜੀ ਬੈਠੋ ਜੀ, ਹੱਥ ਜੋੜ ਕੇ ਉਹਨਾਂ ਨੂੰ ਸੇਵਾ ਵੀ ਕਰਦੇ ਹਾਂ, ਲੰਗਰ ਪਕਾਉਂਦੇ ਹਾਂ, ਪਾਣੀ ਵੀ ਪਿਲਾਉਂਦੇ ਹਾਂ, ਪੋਚੇ ਵੀ ਮਾਰਦੇ ਹਾਂ, ਗੁਰੂ ਘਰ ਵਿੱਚ ਸਾਰੀ ਸੇਵਾ ਕਰਦੇ ਹਾਂ, ਬੜੇ ਹੀ ਨਿਮਰਤਾ, ਜਿਵੇਂ ਸਾਡੇ ਤੋਂ ਮੇਰੇ ਤੋਂ ਵੱਡਾ ਕੋਈ ਨਿਮਰਤਾ ਵਾਲਾ ਕੋਈ ਬੰਦਾ ਹੀ ਨਹੀਂ ਹੈਗਾ, ਗੁਰੂ ਘਰ ਵਿੱਚ ਮੈਂ ਇਸ ਤਰ੍ਹਾਂ ਵਿਚਰਦਾ ਹਾਂ। ਬਟ ਜਿਵੇਂ ਗੁਰੂ ਘਰ ਤੋਂ ਬਾਹਰ ਆਇਆ ਔਰ ਆਪਣੀ ਗੱਡੀ ਸਕੂਟਰ ਰਿਕਸ਼ੇ ਤੇ ਬੈਠਿਆ, ਫਿਰ ਉਹ ਫਿਰ ਆਪਣੇ ਆਪਣੇ ਅਸਲੀ ਕੱਪੜਿਆਂ ਤੋਂ ਬਾਹਰ ਆਉਣਾ, ਫਿਰ ਮੈਂ ਰਸਤੇ ਵੀ ਜਾਂ ਘਰ ਪਹੁੰਚ ਕੇ ਫਿਰ ਸਾਰੇ ਦਿਨ ਜੋ ਕਿਰਿਆ ਹੁੰਦੀ ਹੈ ਹੋਮੇ ਦੇ ਅੰਦਰ ਹੀ ਹੁੰਦੀ ਹੈ, ਕਿਸੇ ਨੂੰ ਡਾਂਟ ਦੇਣਾ, ਫਿੱਕਾ ਬੋਲ ਦੇਣਾ, ਨਿੰਦਾ, ਚੁਗਲੀ, ਈਰਖਾ, ਦਵੈਤ, ਆਪਣੇ ਘਰ ਦਾ ਕੋਈ ਸੇਵਾ ਕੰਮ ਨਹੀਂ ਕਰਨੀ ਹੈ, ਮਾਂ ਪਿਓ ਦੀ ਨਹੀਂ ਕਰਨੀ ਹੈ, ਬੱਚਿਆਂ ਦੀ ਨਹੀਂ ਕਰਨੀ ਹੈ, ਹੋਰ ਵੀ ਕੋਈ ਪੜੋਸੀ ਨਾਲ ਕੋਈ ਹੋ ਗਈ ਗੱਲ ਤੇ ਉਹਨੂੰ ਫਿੱਕਾ ਬੋਲ ਦੇਣਾ, ਮਤਲਬ ਇਹ ਅਸਲੀਅਤ ਹੈ ਦਾਸ ਦੀ, ਇਹ ਅਸਲੀਅਤ ਹੈ ਕਿ ਗੁਰੂ ਘਰ ਵਿੱਚ ਹੋਰ ਕੋਈ ਹੈ ਰੁਸ਼ਨੀਕ ਸਿੰਘ ਔਰ ਬਾਹਰ ਕੁਛ ਹੋਰ ਹੈ ਰੁਸ਼ਨੀਕ ਸਿੰਘ। ਤੇ ਸ਼ੀਸ਼ਾ ਦਿਖ ਰਿਹਾ ਸੀ ਆਪ ਜੀ ਬਹੁਤ ਹੀ ਵੱਡਾ, ਬਹੁਤ ਹੀ ਵੱਡੀ ਸੇਵਾ ਨਿਭਾ ਰਹੇ ਹੋ, ਬਹੁਤ ਮਿਹਰਬਾਨੀ ਹੈ, ਇਸ ਲਈ ਬਸ ਇਹੀ ਹੈ ਅਰਦਾਸ ਕਿ ਜੇ ਆਪ ਜੀ ਨੇ ਜੋ ਆਪ ਜੀ ਨੇ ਦੱਸਿਆ ਵੀ ਹੈ ਕਿ ਇਹਦਾ ਸਲਿਊਸ਼ਨ ਕੀ ਹੈ, ਇਹਦਾ ਯੁਗਤੀ ਕੀ ਹੈ ਕਿ ਬਸ ਸੰਗਤ ਵਿੱਚ ਜਾ ਕੇ ਪ੍ਰਭੂ ਆਸਰਾ, ਪ੍ਰਭੂ ਦਾ ਨਾਮ ਦਾ ਆਸਰਾ ਲਓ। ਉਹ ਪਿਛਲਾ ਬਚਨ ਵੀ ਇਹੀ ਸੀਗਾ ਕਿ ਵੀ ਗੁਰਸਿੱਖ ਨੇ ਹਰ ਰੋਜ਼ਾਨਾ ਦੀ ਤਰ੍ਹਾਂ ਰੋਜ਼ ਹੀ ਕੀਰਤਨ ਕਥਾ ਸੁਣਨੀ ਕਰਨੀ ਜ਼ਰੂਰੀ ਹੈ, ਤੇ ਉਹ ਬਹੁਤ ਹੀ ਦਿਲ ਨੂੰ ਉਹ ਮਨ ਨੂੰ ਵੱਜੀ ਸੀ ਗੱਲ, ਗੁਰੂ ਸਾਹਿਬ ਦੀ ਕਿਰਪਾ ਨਾਲ ਹੀ ਵੱਜੀ ਸੀ। ਤੇ ਫਿਰ ਉਸ ਦਿਨ ਤੋਂ ਇਹ ਕੋਸ਼ਿਸ਼ ਹੈ ਵੀ ਕਿਧਰੇ ਵੀ ਕੋਈ ਸਮਾਗਮ, ਕੀਰਤਨ ਕਥਾ ਵਿਚਾਰਾ ਕੋਈ ਹੋ ਰਿਹਾ ਤੇ ਕੋਸ਼ਿਸ਼ ਕਰੀਏ ਕਿ ਨਾ ਮਿਸ ਹੋਏ, ਨਾ ਮਿਸ ਹੋਏ, ਭਾਵੇਂ ਆਪਣੀ ਜਿਹੜੀ ਰੂਟੀਨ ਦੀ ਅਮਰ ਜੀਵਨ ਦੀ ਹੋਈ ਹੈ ਰੂਟੀਨ, ਜਾਂ ਫਿਰ ਕੋਈ ਬਾਹਰ ਦੀ ਗੁਰਦੁਆਰਾ ਗੁਰੂ ਘਰ ਵਿੱਚ ਕੋਈ ਕੀਰਤਨ ਸਮਾਗਮ ਹੋ ਰਿਹਾ ਤੇ ਨਾ ਮਿਸ ਹੋਏ, ਅਰਦਾਸ ਆਈ ਹੈ ਮਹਾਰਾਜ ਨੂੰ ਕਿ ਮਹਾਰਾਜ ਕਿਸੇ ਤਰ੍ਹਾਂ ਆਪ ਜੀ ਨੂੰ ਭਾ ਜਾਈਏ, ਕਿਸੇ ਤਰ੍ਹਾਂ ਆਪ ਜੀ ਦੀ ਖੁਸ਼ੀ ਮਿਲ ਜਾਏ, ਕਿਸੇ ਤਰ੍ਹਾਂ ਆਪ ਜੀ ਦੀ ਅਸੀਸਾਂ ਮਿਲ ਜਾਣ, ਕੋਈ ਅਸਰਾ ਕਰਮ ਆਪ ਬਖਸ਼ੇ, ਆਪ ਹੀ ਕਰਾ ਲਓ ਕਿ ਸਾਡੀ ਹਉਮੈ ਵੀ ਮਰ ਜਾਏ ਔਰ ਤੁਹਾਡੀ ਤੁਹਾਡੀ ਖੁਸ਼ੀਆਂ ਵੀ ਮਿਲ ਜਾਣ, ਤਾਂ ਕਿ ਜੋ ਆਪ ਜੀ ਕਰਾਉਣਾ ਚਾਹੁੰਦੇ ਹੋ, ਜਿਸ ਕਰਕੇ ਆਪ ਜੀ ਨੇ ਭੇਜਿਆ ਹੈ ਸਾਨੂੰ ਇਸ ਧਰਤੀ ਤੇ, ਇਸ ਮਨੁੱਖਾ ਜਨਮ ਜਿਹੜਾ ਦਿੱਤਾ ਹੈ ਆਪ ਜੀ ਨੇ, ਉਹ ਸਫਲ ਹੋ ਜਾਏ, ਜੋ ਆਪ ਜੀ ਨੇ ਬਾਣੀ ਚ ਬਚਨ ਕਹੇ ਨੇ
ਗੁਰਸਿੱਖ ਮੀਰ ਚਲੋ ਗੁਰ ਚਾਲੀ ਜੋ ਗੁਰ ਕਹੇ ਸੋਈ ਭਲਮਾਨੋ। ਆਪ ਜੀ ਦੀ ਜਿਹੜੇ ਅਗਵਾਈ ਕੀਤੀ ਹੋਈ ਦਿਸ਼ਾ ਹੈ ਉਸ ਤੇ ਚੱਲ ਪਾਈਏ, ਬਸ ਇਹੀ ਅਰਦਾਸ ਹੈ ਕਿ ਕਿਸੇ ਤਰ੍ਹਾਂ ਕੋਈ ਇਸ ਤਰ੍ਹਾਂ ਦਾ ਕੋਈ ਰੂਟੀਨ ਕੋਈ ਮਹਾਰਾਜ ਆਪ ਹੀ ਬਖਸ਼ ਕੇ ਬਣਾ ਦੇਣ, ਕੋਈ ਇਸ ਤਰ੍ਹਾਂ ਦਾ ਕੋਈ ਸਿਸਟਮ ਬਣਾ ਦੇਣ ਕਿ ਆਪ ਜੀ ਦੀ ਖੁਸ਼ੀ ਮਿਲਣੀ ਸ਼ੁਰੂ ਹੋ ਜਾਏ, ਔਰ ਜਿਹੜੀ ਇਹ ਹੋਮੇ ਦੀ ਮਹਿਲ ਹੈ, ਜਿਹੜੀ ਹੋਮੇ ਦੀ ਔਰ ਜਿਹੜੀ ਅਵਗੁਣਾ ਦੀ ਜਿਹੜੀ ਹੰਕਾਰਾਂ ਦੀ ਔਰ ਜਿਹੜੇ ਸਾਰੇ ਕਾਮ ਕ੍ਰੋਧ ਹੰਕਾਰਾਂ ਦੀ ਮਹਿਲ ਹੈ, ਉਹ ਆਪ ਹੀ ਬਖਸ਼ ਕੇ ਉਤਾਰ ਦਿਓ। ਸਾਡਾ ਕੋਈ ਜ਼ੋਰ ਨਹੀਂ ਹੈ, ਅਸੀਂ ਕੋਈ ਕੋਸ਼ਿਸ਼, ਸਾਡਾ ਕੋਈ ਜ਼ੋਰ ਨਹੀਂ ਹੈ। ਤੇ ਸਾਧ ਸੰਗ ਮਹਲਾਥੀ ਪਾ ਬ੍ਰਹਮ ਸਾਥੀ, ਸੰਗਤ ਵਿੱਚ ਆ ਕੇ ਹੀ ਅਰਦਾਸ ਜੀ ਮਹਾਰਾਜ ਆਪ ਨੇ ਆਪ ਜੀ ਦਾ ਬਚਨ ਹੈ ਉਹਨਾਂ ਨੂੰ ਪੂਰਾ ਕਰੋ ਕਿ ਸੰਗਤ ਵਿੱਚ ਆਇਆ ਮੈਂ ਉਤਾਰੋ, ਉਤਾਰਨਗੇ ਜ਼ਰੂਰ, ਉਤਾਰਨਗੇ ਜ਼ਰੂਰ, ਇਹ ਭਰੋਸਾ ਹੈ, ਅੱਜ ਨਹੀਂ ਤੇ ਕੱਲ ਜ਼ਰੂਰ ਉਤਾਰਨਗੇ ਮੈਲ। ਬਟ ਇਹੀ ਹੈ ਕਿ ਹਾਂ ਬਸ ਯਤਨ ਅਸੀਂ ਕਰਦੇ ਰਹੀਏ, ਉਹ ਵੀ ਮਹਾਰਾਜ ਦੀ ਬਖਸ਼ਿਸ਼ ਸਦਕਾ। ਸੰਗਤ ਜੀ ਯਤਨ ਕਰਦੇ ਰਹੀਏ, ਯਤਨ ਕਰਦੇ ਰਹੀਏ ਕਿ ਹਾਂ ਵੀ ਜਿੱਧਰ ਸਾਨੂੰ ਸਤਸੰਗ ਹੋ ਰਿਹਾ, ਗੁਰੂ ਸਾਹਿਬ ਦਾ ਨਾਮ ਜਪਿਆ ਜਾ ਰਿਹਾ ਹੈ, ਕੋਈ ਅੱਛੀ ਗੱਲ ਕੋਈ ਗੁਰਮਤ ਦੀ ਗੱਲ ਸੁਣਨ ਕਰਨ ਨੂੰ ਮਿਲ ਰਹੀ ਹੈ, ਇਹਦੇ 'ਚ ਧਿਆਨ ਰੱਖਣਾ ਸੰਗਤ ਜੀ ਥੋੜ੍ਹਾ ਜਿਹਾ, ਕਿਉਂਕਿ ਮਾਹੌਲ ਬੜਾ ਹੀ ਗੜਬੜ ਹੋ ਚੁੱਕਿਆ ਹੈ ਭਾਰਤ ਦਾ, ਖਾਸ ਤੌਰ 'ਤੇ ਪੰਥ ਵਿੱਚ ਨਕਲੀ ਕਥਾਵਾਚਕ ਨਕਲੀ ਕੀਰਤਨੀਆਂ ਵਾੜੇ ਗਏ ਨੇ, ਜਿਹਦੇ ਗੁਰਬਾਣੀ ਤੋਂ ਆਊਟਰ ਲੈਵਲ 'ਤੇ ਗੁਰਬਾਣੀ ਦਾ ਪ੍ਰਚਾਰ ਕਰਦੇ ਨੇ, ਬਟ ਇਨਰ ਲੈਵਲ 'ਤੇ ਉਹਨਾਂ ਦਾ ਇਸ਼ਾਰਾ ਹੁੰਦਾ ਹੈ ਕਿ ਨਾਮ ਨਹੀਂ ਜਪਣਾ, ਨਾਮ ਜਪਣ ਦੀ ਲੋੜ ਨਹੀਂ ਹੈ, ਮਰਿਆਦਾ ਰੱਖਣ ਦੀ ਲੋੜ ਨਹੀਂ ਹੈ, ਉਹਨਾਂ ਦਾ ਇਸ਼ਾਰਾ ਇੰਟਰਪ੍ਰੀਨਰ ਲੈਵਲ 'ਤੇ ਹੁੰਦਾ ਹੈ। ਅਤੇ ਬੜਾ ਹੀ ਬਹੁਤ ਹੀ ਬੜਾ ਹੀ ਧਿਆਨ ਨਾਲ ਜਦੋਂ ਵੀ ਕੋਈ ਕਥਾ ਕੀਰਤਨ ਸੁਣਨਾ ਹੈ, ਕਿਸੇ ਦੀ ਕੋਈ ਗੱਲ ਸੁਣਨੀ ਹੈ, ਖਾਸ ਕਰ ਕਥਾ ਦੀ ਗੱਲ ਹੋਏ, ਤੇ ਜਦੋਂ ਵੀ ਤੁਸੀਂ ਕੋਈ ਗੱਲ ਸੁਣੋ ਕਿਸੇ ਕਥਾ ਵਾਚਕ ਦੀ, ਕਿਉਂਕਿ ਆਪ ਜੀ ਹੁਣ ਸਾਰੇ ਸਭ ਨੂੰ 7 ਮਹੀਨੇ ਹੋ ਗਏ ਨੇ ਇਸ ਪਲੇਟਫਾਰਮ 'ਤੇ, ਉਮੀਦ ਹੈ ਕਿ ਆਪ ਜੀ ਨੂੰ ਕਾਫ਼ੀ ਗਹਿਰਾਈਆਂ ਇਸ ਟਾਈਮ ਗੁਰਮਤਿ ਦੀ ਪਤਾ ਨੇ, ਕਾਫ਼ੀ ਗਹਿਰਾਈਆਂ, 22 ਬਚਨ ਹੋ ਚੁੱਕੇ ਨੇ, 23 ਬਚਨ, ਤੇ ਜਦੋਂ ਵੀ ਕਿਸੇ ਨੂੰ ਸੁਣੋ ਕਥਾ ਵਾਚਕ ਨੂੰ ਆਪਣੇ ਆਲੇ ਦੁਆਲੇ, ਉਹਨੂੰ ਚੈੱਕ ਕਰੋ ਕਿ ਜਿਹੜਾ ਇਹ ਬਚਨ ਬੋਲ ਰਿਹਾ ਹੈ ਕਿ ਇਹ ਗੁਰਬਾਣੀ 'ਤੇ ਕਥਾ ਖਰਾ ਉਤਰਦਾ ਹੈ, ਗੁਰਬਾਣੀ ਦੇ ਡਿਸਮੈਚ 'ਤੇ ਨਹੀਂ ਹੁੰਦਾ, ਜੋ ਇਤਿਹਾਸ ਸੁਣਾ ਰਿਹਾ ਹੈ ਕਿ ਗੁਰੂ ਸਾਹਿਬ ਇਸ ਤਰ੍ਹਾਂ ਕਰ ਸਕਦੀ ਸੀਗੇ ਜਾਂ ਕੀਤਾ ਹੋਏਗਾ ਜਾਂ ਇਸ ਤਰ੍ਹਾਂ ਹੋਏਗਾ, ਜ਼ਰੂਰ ਮੈਚ ਕਰਿਆ ਕਰੋ, ਔਰ ਅਗਰ ਤੇ ਸਮਝ ਆ ਰਹੀ ਹੈ ਗੱਲ ਤਾਂ ਜ਼ਰੂਰ ਸੁਣੋ, ਨਹੀਂ ਤਾਂ ਫਤਿਹ ਬੁਲਾ ਕੇ ਬਾਹਰ ਆ ਜਾਓ। ਇਹ ਬਹੁਤ ਧਿਆਨ ਰੱਖਣ ਦੀ ਲੋੜ ਹੈ, ਅੱਜ ਕੱਲ੍ਹ ਬਹੁਤ ਧਿਆਨ ਰੱਖਣ ਦੀ ਲੋੜ ਹੈ। ਬਹੁਤ ਹੀ ਸ਼ੁਕਰਾਨਾ ਹੈ ਆਪ ਸਾਰੀ ਸੰਗਤ ਦਾ, ਆਪ ਜੀ ਤੁਰੰਤ ਤੁਰ ਬਖਸ਼ ਦਿੰਦੇ ਹੋ, ਭਾਈ ਸਾਹਿਬ ਦਾ ਖਾਸ ਤੌਰ 'ਤੇ ਇਹ ਵੀ ਸੋਚ ਰਿਹਾ ਸੀ ਦਾਸ ਕਿ ਬਹੁਤ ਸੰਗਤ ਜੀ ਕਮਿਟਮੈਂਟ ਕਰ ਦੇਣੀ ਕਿ ਹਾਂ ਬਈ ਭਾਈ ਸਾਹਿਬ ਹਰ ਸੰਡੇ ਸਵੇਰੇ ਆਉਣਗੇ 2 ਘੰਟੇ ਵਾਸਤੇ, ਔਰ ਉਹਨੂੰ ਨਿਭਾਉਣਾ ਅਗਲੇ 1 ਸਾਲ ਤੱਕ, ਕੋਈ ਛੋਟੀ ਖੇਤ ਥੋੜ੍ਹੀ ਹੈ। ਹੁਣ ਅਸੀਂ ਸੰਡੇ ਨੂੰ ਇੱਧਰ ਹੈਗੇ ਹਾਂ, ਮੇਰੀ ਗੱਲ ਥੋੜ੍ਹਾ ਗੌਰ ਕਰਨਾ, ਅਸੀਂ ਸੰਡੇ ਸੁਣ ਰਹੇ ਹਾਂ ਗੱਲ, ਸਾਡਾ ਅੰਮ੍ਰਿਤ ਵੇਲਾ ਚੱਲ ਰਿਹਾ ਹੈ, ਸਵੇਰ ਦਾ ਟਾਈਮ ਹੈ, ਸਾਨੂੰ ਕੋਈ ਕੰਮ ਨਹੀਂ ਹੈ ਇਸ ਟਾਈਮ, ਠੀਕ ਹੈ ਨਾ, ਕੋਈ ਕੰਮ ਨਹੀਂ ਹੈ, ਕਰਦਾ ਨਹੀਂ ਕੰਮ ਹੀ, ਕੋਈ ਕਰਦਾ ਕੰਮ ਨਹੀਂ, ਕੋਈ ਬਾਹਰ ਦਾ ਪ੍ਰਵਾਸ, ਕੋਈ ਕੰਮ ਨਹੀਂ, ਬਟ ਭਾਈ ਸਾਹਿਬ ਦੇ ਉੱਧਰ ਸ਼ਨੀਵਾਰ ਹੈ, ਭਾਈ ਸਾਹਿਬ ਉੱਥੇ ਤੇ ਸ਼ਨੀਵਾਰ ਸ਼ਾਮ ਹੈ, ਔਰ ਤੁਸੀਂ ਅਗਰ ਦੇਖੋ ਆਸ ਪਾਸ ਸਿੱਖਾਂ ਦੇ ਗੁਰੂ ਘਰਾਂ ਦੇ ਗੁਰਮਤਿ ਦੇ ਜ਼ਿਆਦਾਤਰ ਸਮਾਗਮ ਸ਼ਨੀਵਾਰ ਰਾਤ ਨੂੰ ਹੁੰਦੇ ਨੇ, ਅਗਰ ਆਪ ਜੀ ਆਪਣੇ ਇੰਡੀਆ ਵਿੱਚ ਚੈੱਕ ਕਰ ਲਓ, ਉੱਧਰ ਵੀ ਸੇਮ ਸਿਸਟਮ ਹੋਏਗਾ। ਤੇ ਭਾਈ ਸਾਹਿਬ ਪਿਛਲੇ ਕਈ ਹਫ਼ਤਿਆਂ ਤੋਂ ਔਰ ਅਗਲੇ ਕਈ ਹਫ਼ਤੇ ਤੱਕ ਜਿਹੜੇ ਆਪਣੇ ਸ਼ਨੀਵਾਰ ਸ਼ਾਮ ਦੇ ਸਮਾਗਮ ਮਿਸ ਕਰ ਰਹੇ ਹੋਣਗੇ, ਜ਼ਰੂਰ ਹੁੰਦੇ ਹੋਣਗੇ ਭਾਈ ਸਾਹਿਬ, ਇਫ ਆਈ ਐਮ ਨੋਟ ਰੋਂਗ। ਤੁਹਾਡੀ ਆਵਾਜ਼ ਨਹੀਂ ਆ ਰਹੀ ਭਾਈ ਸਾਹਿਬ, ਆਵਾਜ਼ ਨਹੀਂ ਆ ਰਹੀ ਭਾਈ ਸਾਹਿਬ, ਆਵਾਜ਼ ਨਹੀਂ ਆ ਰਹੀ ਸੀ ਆਪ ਜੀ। ਹਾਂਜੀ ਬਿਲਕੁਲ, ਆਪ ਜੀ ਦਾ ਬਚਨ ਸੱਤ ਹੈ। ਮੈਂ ਕਿਹਾ ਵੀ ਇੱਥੇ ਕੁਦਰਤੀ ਕਿਉਂਕਿ ਦੌੜ ਹੈ ਨਾ ਮੁਲਕਾਂ ਵਿੱਚ ਇੰਨੀ ਲੱਗੀ ਆ ਵੀ ਉਹ ਵੀਕਐਂਡ ਹੀ ਇੱਕ ਹੁੰਦਾ ਉਹਦੇ ਤੇ ਨੈਚੁਰਲੀ ਆ, ਜਿਵੇਂ ਕੱਲ ਵੀ ਸੀਗਾ ਸਮਾਗਮ ਸਿੰਘਾਂ ਨੇ ਰੱਖਿਆ ਸੀ, ਤੇ ਫਿਰ ਉਹ ਮਨ ਚ ਹੋਇਆ ਵੀ ਚਲੋ ਜਿੰਨੀ ਕੁ ਹਾਜ਼ਰੀ ਸਤਿਗੁਰੂ ਨੂੰ ਭਾਵੇ ਉੱਧਰ ਹਾਜ਼ਰੀ ਉੱਧਰ ਭਰ ਲਈ ਜਾਵੇ, ਤੇ ਨੈਚੁਰਲੀ ਆ ਇੱਥੇ ਵੀ ਚਲੋ ਇਹ ਵੀ ਸੰਗਤ ਦੀ ਅਸੀਸ ਨਾਲ ਆਪ ਜੀ ਦੇ ਪਿਆਰ ਨਾਲ ਇਹਨੂੰ ਇਸੇ ਤਰ੍ਹਾਂ ਰੱਖ ਕੇ ਲਾਹਾ ਉੱਤੇ ਲੈਣਾ ਜਾਂ ਇੱਥੇ ਸਤਿਗੁਰੂ ਉਨੀ ਤੁਹਾਡੀਆਂ ਅਸੀਸਾਂ ਬਖਸ਼ ਦੇਣ, ਡੈਫੀਨੇਟਲੀ ਫਰਕ ਤੇ ਪੈਂਦਾ ਜਦੋਂ ਕਮਿਟਮੈਂਟ ਕੋਈ ਨਿਭਾਉਣੀ ਹੋਵੇ ਉਹਦੇ ਵਿੱਚ ਤੁਹਾਨੂੰ, ਬਾਕੀ ਜਿਹੜੇ ਹੈਗੇ ਆ ਉਹ ਫਿਰ ਐਡਜਸਟਮੈਂਟ ਕਰਨੀਆਂ ਪੈਂਦੀਆਂ ਨੇ, ਪਰ ਸਤਿਗੁਰੂ ਰਹਿਮਤ ਕਰਨ ਏਦਾਂ ਹੀ ਰਲ ਮਿਲ ਕੇ ਇੱਕ ਸੰਗਤ ਬਣੀ ਹੈ, ਤੇ ਉਹ ਤੋਂ ਪਹਿਲਾਂ ਤੁਹਾਡੇ ਸੇਵਾ ਵਿੱਚ ਹਾਜ਼ਰ ਹੋਣ ਤੋਂ ਪਹਿਲਾਂ ਚਲੋ ਉਸ ਸਾਰੇ ਬਚਨ ਨੂੰ ਜਿੰਨਾ ਵੀ ਮਹਾਰਾਜ ਨੇ ਬੁੱਧੀ ਬਖਸ਼ੀ ਹੈ ਉਹਦੇ ਹਿਸਾਬ ਨਾਲ
ਗੁਰਬਾਣੀ ਦੀ ਵਿੱਚ ਡੁੱਬੀ ਲਾ ਕੇ ਜਿਹੜਾ ਹੈਗਾ ਉਹ ਸਮਾਂ ਜਿਹੜਾ ਚਲੋ ਲੱਗਦਾ, ਪਰ ਉਹਦੇ ਵਿੱਚ ਇਹ ਮਹਿਸੂਸ ਹੁੰਦਾ ਕਿ ਚਲੋ ਉਹ ਵੀ ਸਫਲ ਹੈ, ਇਹ ਤੁਹਾਡੇ ਉੱਦਮ ਦੇ ਨਾਲ ਹੋਇਆ। ਤੇ ਮਹਾਰਾਜ ਕਿਰਪਾ ਕਰਨ ਅਰਦਾਸ ਇਹੀ ਹੈ, ਕਿਉਂਕਿ ਇਸ ਸਾਰੇ ਕਾਰਜ ਨੂੰ ਜਾਂ ਇਸ ਕਮਿਟਮੈਂਟ ਨੂੰ ਅਰਦਾਸ ਨਿੱਜੀ ਤੌਰ ਤੇ ਨਿਭਾਉਣ ਦੇ ਸਮਰੱਥ ਨਹੀਂ ਹੈ, ਬਿਲਕੁਲ ਇਹ ਕਹਿਣ ਮਾਤਰ ਨਹੀਂ ਔਰ ਸੱਚਾਈ ਹੈ ਕਿ ਬਿਲਕੁਲ ਅਸਮਰੱਥ ਹਾਂ। ਇਹ ਤਾਂ ਹੀ ਸੰਭਵ ਹੋਣਾ ਹੈ ਜਾਂ ਪਿੱਛੇ ਹੋਇਆ ਹੈ ਤੇ ਜਾਂ ਅਗਾਂਹ ਹੋਣਾ ਹੈ, ਸਤਿਗੁਰੂ ਰਹਿਮਤ ਕਰਨਗੇ, ਸੰਗਤ ਸਿਰ ਤੇ ਕਿਰਪਾ ਰਿਆਤ ਰੱਖੇਗੀ, ਅਰਦਾਸ ਆਪਣੀ ਬਖਸ਼ਿਸ਼ ਕਰੇਗੀ, ਕਿਉਂਕਿ ਕਰਦਿਆਂ ਕਰਦਿਆਂ ਕਈ ਵਾਰ ਆਉਂਦਾ ਵੀ ਖੇਲ ਬਹੁਤ ਔਖਾ ਹੈ, ਉੱਤੇ ਬਾਅਦ ਮਨ ਦੇ ਉੱਤੇ ਜਦੋਂ ਆਪਣੇ ਟਕੋਰ ਲੱਗਦੀ ਫਿਰ ਹੈ ਵੀ ਨਹੀਂ ਗੱਲ ਜਿਹੜੀ ਕਰਨੀ ਹੈ। ਤੇ ਉਹ ਜਿੱਦਾਂ ਆਪ ਜੀ ਨੇ ਪਹਿਲਾਂ ਬਚਨ ਕੀਤਾ ਕਿ ਉੱਥੇ ਆਪਣਾ ਜੀਵਨ ਜਦੋਂ ਉਹਦੇ ਸਾਹਮਣੇ ਸ਼ੀਸ਼ਾ ਦਿਸਦਾ ਤੇ ਉਸ ਦਾਗਾਂ ਭਰੇ ਮੁੱਖ ਨੂੰ ਲੈ ਕੇ ਸੰਗਤ ਦੇ ਨਾਲ ਸਾਹਮਣੇ ਗੱਲਬਾਤ ਕਰਨੀ ਉਹ ਮਨ ਨੂੰ ਇੱਕ ਔਖ ਹੁੰਦੀ ਹੈ, ਪਰ ਹੁੰਦੀ ਹੈ ਵੀ ਚਲੋ ਬਚਨ ਇਹ ਸੱਚ ਹੈ। ਹਾਂ ਮੇਰੀ ਨਿੱਜੀ ਤੌਰ ਤੇ ਉਹਦੇ ਵਿੱਚ ਹੋ ਸਕਦੀ ਹੈ ਘਾਟ, ਤੇ ਉਹ ਸਤਿਗੁਰੂ ਰਹਿਮਤ ਕਰੇ ਸੰਗਤ ਦੇ ਪਿੱਛੇ ਪੂਰੀ ਕਰਦਾ ਦੂਰ ਕਰਦਾ, ਤੇ ਪਰ ਉਹਦੇ ਲਈ ਯਤਨ ਦੇਖੋ ਕਰਨਾ ਪੈਂਦਾ ਹੈ, ਉਹਦੇ ਲਈ ਕਮਿਟਮੈਂਟਸ ਨੂੰ ਪੂਰੀ ਕਰਨ ਲਈ ਹੋਰ ਚੀਜ਼ਾਂ ਨੂੰ ਪਿੱਛੇ ਰੱਖ ਕੇ ਕੰਪਰੋਮਾਈਜ਼ ਤੇ ਕਿਤੇ ਨਾ ਕਿਤੇ ਹੁੰਦਾ ਹੀ ਹੈ, ਪਰ ਜਿਵੇਂ ਸਤਿਗੁਰੂ ਨੂੰ ਭਾ ਰਿਹਾ ਉਹ ਸਤਿਗੁਰੂ ਸੇਵਾ ਲੈ ਰਹੇ ਨੇ। ਸੋ ਸਤਿਗੁਰੂ ਦਾ ਸ਼ੁਕਰ ਹੈ, ਆਪ ਸੰਗਤਾਂ ਦਾ ਧੰਨਵਾਦ ਹੈ ਜੀ। ਹਾਂ ਗੱਲ ਚੱਲੀ ਸੀ ਕਿ ਡੈਫੀਨੇਟਲੀ ਵੀਕਐਂਡ ਕਿਉਂਕਿ ਮੇਨ ਹੁੰਦੇ ਆ, ਸਮਾਗਮ ਵੀ ਆ ਜਾਂ ਕੋਈ ਹੋਰ ਕਿਸੇ ਨੇ ਪਰਿਵਾਰਕ ਵੀ ਜਾਂ ਸਮਾਜਿਕ ਵੀ ਰੱਖਣਾ, ਉਹ ਕੁਦਰਤੀ ਹੁੰਦਾ ਹੀ ਹੈ, ਪਰ ਉਹ ਆਪ ਜੀ ਨਾਲ ਕਮਿਟ ਫੋਨ ਕਰਕੇ ਕੁਦਰਤੀ ਹੈ ਵੀ ਸ਼ਾਮੀ 7 ਵਜੇ ਆਪਣੇ 3 ਦੁਪਹਿਰ ਤੱਕ ਜੇ ਕੋਈ ਹੈ ਆਪਣਾ ਉਹ ਜ਼ਿੰਮੇਵਾਰੀ ਨਿਭਾ ਕੇ ਫਿਰ ਆਪ ਜੀ ਦੀ ਸੇਵਾ ਲਈ ਖਿੱਚ ਹੁੰਦੀ ਹੈ ਜੀ। ਤੇ ਅਗੇਨ ਸਾਰੀ ਸੰਗਤ ਵੱਲੋਂ ਭਾਈ ਸਾਹਿਬ ਜੀ ਗੁਰੂ ਸਾਹਿਬ ਦਾ ਤੇ ਬਹੁਤ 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 ਹੀ ਧੰਨਵਾਦ ਚੱਲੇ ਜਿਨ੍ਹਾਂ ਨੇ ਗੁਰੂ ਸਾਹਿਬ ਨੇ ਆਪ ਜੀ ਨੂੰ ਚੁਣਿਆ ਇਸ ਸੇਵਾ ਵਾਸਤੇ ਔਰ ਸੰਗਤ ਵਿੱਚ ਆਪ ਜੀ ਨੂੰ ਲੈ ਕੇ ਆਏ। ਆਪ ਜੀ ਦਾ ਵੀ ਬਹੁਤ ਹੀ ਸ਼ੁਕਰਾਨਾ, ਵਿਧ ਜੋ ਵੀ ਬਣੀ ਵਿਧ ਕਿਸ ਤਰ੍ਹਾਂ ਵੀ ਬਣੀ ਤੇ ਸ਼ੁਕਰਾਨਾ ਤੇ ਹੈ ਹੀ ਹੈ ਗੁਰੂ ਸਾਹਿਬ ਦਾ ਤੇ ਬੇਅੰਤ ਹੈ ਹੀ ਹੈ, ਨਾਲ ਆਪ ਜੀ ਦਾ ਵੀ ਹੈ ਜਿਹੜਾ ਆਪ ਜੀ ਬਚਨ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹੋ ਕਮਿਟਮੈਂਟ ਨੂੰ, ਕਿਉਂਕਿ ਦੁਬਾਰਾ ਇਹ ਕਹਾਂਗਾ ਕੋਈ ਸੌਖੀ ਖੇਡ ਨਹੀਂ ਹੈ ਕਿ ਹਰ ਵੀਕਐਂਡ ਤੇ ਡੈਡੀਕੇਟ ਹੋ ਜਾਣਾ, ਉਸ ਤੋਂ ਪਹਿਲੇ ਵੀਕਐਂਡ ਤੋਂ ਪਹਿਲੇ ਵੀਕਡੇਜ਼ ਵਿੱਚ ਉਹਦੀ ਤਿਆਰੀ ਕਰਨੀ ਓਬਵੀਅਸਲੀ ਰਿਸਰਚ ਤੇ ਕਰਨੀ ਪਏਗੀ, ਜੋ ਜੋ ਦੱਸਣਾ ਇੱਕ ਇੱਕ ਸ਼ਬਦ ਨਪਿਆ ਤੁਲਿਆ ਹੋਏ ਗੁਰਬਾਣੀ ਦੇ ਅਕੋਰਡਿੰਗ ਹੋਏ ਉਹ ਵੀ ਰਿਸਰਚ ਜ਼ਰੂਰੀ ਹੈ। ਇਸ ਤਰ੍ਹਾਂ ਦੇ ਹੈ ਨਹੀਂ ਕਿ ਜੋ ਵੀ ਬੋਲਦਾ 2 ਘੰਟੇ ਕੁਛ ਬੋਲ ਲੈਂਦਾ ਵਾ ਹਰ ਵਾਰ, ਤੇ ਬਹੁਤ ਹੀ ਸ਼ੁਕਰਾਨਾ। ਆਪ ਜੀ ਦੀ ਤਬੀਅਤ ਦੀ ਕਿਸ ਤਰ੍ਹਾਂ ਇੱਕ ਵਾਰ ਸੰਗਤ ਨੂੰ ਦੱਸ ਦਿਓ। ਸ਼ੁਕਰ ਹੈ ਮਾਲਕ ਦਾ ਜੀ, ਠੀਕ ਹੈ ਹੁਣ ਜਿਵੇਂ ਸ਼ੋਲਡਰ ਥੋੜਾ ਫਰੋਜ਼ਨ ਹੈ ਉਹਦੇ ਲਈ ਮੰਗਲਵਾਰ ਨੂੰ ਔਰਥੋਪੀਡਿਕ ਸਰਜਨ ਅਪੋਇੰਟਮੈਂਟ ਹੈ, ਉਹ ਫਿਰ ਉਹ ਫਿਜ਼ੀਓਥੈਰੇਪੀ ਲਈ ਉਹ ਜਿੰਨਾ ਚਿਰ ਗ੍ਰੀਨ ਲਾਈਟ ਦਏਗਾ ਉਹਦੇ ਕਰਕੇ ਕਿਉਂਕਿ ਮੂਵਮੈਂਟ ਜਿਹੜੀ ਹੈਗੀ ਆ ਉਹ ਲਿਮਿਟਡ ਹੈ, ਪਰ ਫਿਰ ਵੀ ਸਤਿਗੁਰੂ ਦਾ ਬਹੁਤ ਸ਼ੁਕਰਾਨਾ ਹੈ ਤੇ ਹੌਲੀ ਹੌਲੀ ਉਹ ਮਸਲ ਸਟਰੈਂਥ ਗੇਨ ਕਰਨ ਲਈ ਫਿਜ਼ੀਓਥੈਰੇਪੀ ਵਗੈਰਾ ਕਰਨੀ ਪੈਣੀ ਹੈ, ਉਹ ਕਰਾਂਗੇ ਆਪਾਂ ਜੀ। ਬਾਕੀ ਆਪ ਜੀ ਦੀਆਂ ਅਸੀਸਾਂ ਅਰਦਾਸਾਂ। ਮੇਰਾ ਖਿਆਲ ਹੈ ਕੁਐਸਚਨ ਇੱਕ ਮੈਨੂੰ ਸੀਗਾ ਚੈਟ ਬਾਕਸ ਸੀ ਵੀ ਕੁਐਸਚਨ ਕੁਛ ਹੈ ਜੇ ਕਿਸੇ ਗੁਰਮੁਖ ਪਿਆਰੇ ਨੇ ਕੋਈ ਆਪਾਂ ਸਵਾਲ ਸਾਂਝਾ ਕਰਨਾ ਤੇ ਆਪਾਂ ਉਹ ਕਰ ਲੈਣੇ ਜੀ। ਹਾਂਜੀ ਸੰਗਤ ਜੀ ਪਲੀਜ਼ ਆਪ ਜੀ ਆਪਣੇ ਰੇਜ਼ ਹੈਂਡ ਕਰ ਦਿਓ ਜਿਹਨਾਂ ਦੇ ਕੁਐਸਚਨਸ ਹੋਣ, ਮੈਂ ਉਹਨਾਂ ਫਿਰ ਮਾਈਕ ਦੇ ਰਿਹਾ 1 ਮਿੰਟ ਦੇ ਅੰਦਰ ਅੰਦਰ। ਸੰਗਤ ਜੀ ਰਿਕੁਐਸਟ ਹੈ ਆਪ ਜੀ ਜੋ ਵੀ ਕੁਐਸਚਨਸ ਹੋਣ ਗੁਰਮਤ ਦੇ ਆਧਾਰ ਤੇ ਕੋਈ ਵੀ ਕੁਐਸਚਨ ਹੋਏ ਅਭਿਆਸ ਦੇ ਗੁਰਮਤ ਦੇ ਆਧਾਰ ਤੇ ਜੋ ਹੋਏ ਜੋ ਆਪ ਜੀ ਸਫ਼ਰ ਕਰ ਰਹੇ ਹੋ ਜਾਂ ਪਲੀਜ਼ ਆਪਣੇ ਕੁਐਸਚਨ ਆਪ ਜੀ ਆਪਣੇ ਪੁੱਛ ਲਓ ਭਾਈ ਸਾਹਿਬ ਨੂੰ। ਠੀਕ ਹੈ ਜੀ ਪ੍ਰੀਤੀ ਜੀ ਆਪ ਜੀ ਨੂੰ ਮਾਈਕ ਦੇ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਵਾਜ਼ ਤੇਰੀ ਆ ਰਹੀ ਹੈ ਪ੍ਰੀਤੀ ਜੀ। ਹਾਂਜੀ ਹੁਣ ਹੁਣ ਠੀਕ ਹੈ ਜੀ। ਮੇਰਾ ਡਾਇਨਾ ਸਪੀਕਰ ਔਨ ਨਹੀਂ ਹੈ। ਹਾਂਜੀ ਹੁਣ ਠੀਕ ਹੈ ਆਵਾਜ਼? ਹਾਂਜੀ ਬਿਲਕੁਲ ਠੀਕ ਹੈ। ਹਾਂਜੀ ਅੱਛਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਤੇ ਮੇਰੇ ਐਕਚੁਅਲੀ ਕੁਐਸਚਨ ਨਾ ਥੋੜੇ 2-3 ਹੈਗੇ ਤੇ ਮੈਂ ਇਕੱਠੇ ਪੁੱਛ ਲੈਣੀ ਆ, ਹੋ ਸਕਦਾ ਹੈ ਇੱਕੋ ਆਨਸਰ ਵਿੱਚ ਸਾਰੇ ਆ ਜਾਣਗੇ। ਜੀ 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 ਜਿਹੜਾ ਤੁਸੀਂ ਪਹਿਲਾ ਬਚਨ ਕੀਤਾ ਸੀ ਕਿ ਅਸੀਂ ਮਾਨ ਨਹੀਂ ਰੱਖਣਾ ਮਤਲਬ ਗਰਵ ਨਹੀਂ ਕਰਨਾ
ਕੌਮ ਤੇ ਧਨ ਤੇ ਜਾਂ ਜੋਬਨ ਤੇ ਉਹ ਤੇ ਕਲੀਅਰ ਹੈ, ਓਬਵੀਅਸ ਹੈ ਜੀ, ਪਰ ਜਿਵੇਂ ਕਿ ਨਾ ਥੋੜੇ ਨੁਆਂਸਿਸ ਹੁੰਦੇ ਨੇ ਤੇ ਅਸੀਂ ਕਹਿੰਦੇ ਹਾਂ ਪ੍ਰਾਊਡ ਟੂ ਬੀ ਅ ਸਿੱਖ, ਵੀ ਆਰ ਪ੍ਰਾਊਡ ਟੂ ਬੀ ਅ ਸਿੱਖ, ਸਾਨੂੰ ਗਰਵ ਹੈ ਕਿ ਅਸੀਂ ਸਿੱਖ ਹਾਂ, ਫਿਰ ਅਸੀਂ ਕਹਿੰਦੇ ਹਾਂ ਕਿ ਸਾਨੂੰ ਆਪਣੇ ਬੱਚਿਆਂ ਤੇ ਪ੍ਰਾਊਡ ਹੈ, ਆਪਣੀ ਫੈਮਿਲੀ ਤੇ ਪ੍ਰਾਊਡ ਹੈ, ਤੇ ਤੁਸੀਂ ਥੋੜਾ ਚਾਨਣ ਪਾਓ ਕਿ ਕੌਮ ਤੇ ਗਰਵ ਕਰਨਾ ਉਹ ਉਹਦੇ ਬਾਰੇ ਥੋੜਾ ਚਾਨਣ ਪਾਓ, ਖਾਸ ਕਰ ਮੇਰੇ ਵਰਗਿਆਂ ਤੇ ਕਿ ਐਜ਼ ਅ ਸਿੱਖ ਮੈਂ ਤੇ ਕੁਛ ਕਰ ਨਹੀਂ ਰਹੀ, ਪਰ ਕਿਉਂਕਿ ਮੇਰੀ ਕਮਿਊਨਿਟੀ ਕਰ ਰਹੀ ਹੈ ਤੇ ਮੈਂ ਮਾਨ ਕਰ ਰਹੀ ਹਾਂ ਉਹਦੇ ਤੇ, ਜਿਵੇਂ ਕੋਵਿਡ ਵਿੱਚ ਸਿੱਖਾਂ ਨੇ ਬੜਾ ਕੁਛ ਕੀਤਾ ਤੇ ਮੈਂ ਕਹਿੰਦੀ ਹਾਂ ਜੀ ਆਈ ਐਮ ਪ੍ਰਾਊਡ ਟੂ ਬੀ ਸਿੱਖ, ਤੇ ਪਹਿਲਾ ਤੇ ਇਹ ਹੈ। ਦੂਸਰਾ ਅਸੀਂ ਹੋਮੇ ਬਾਰੇ ਕਾਫੀ ਗੱਲਾਂ ਕੀਤੀਆਂ, ਪਰ ਜਿਵੇਂ ਹੁਣ ਅਸੀਂ ਉਹੀ ਵੈਸਟਰਨ ਕਲਚਰ ਤੋਂ ਇਨਫਲੂਐਂਸ ਹੋ ਗਏ, ਅਸੀਂ ਬੋਲਦੇ ਹਾਂ ਜੀ ਸੈਲਫ ਰਿਸਪੈਕਟ ਹੋਣੀ ਬੜੀ ਜ਼ਰੂਰੀ ਹੈ ਜੀ, ਸੈਲਫ ਕੌਨਫੀਡੈਂਸ ਹੋਣਾ ਬੜਾ ਜ਼ਰੂਰੀ ਹੈ, ਤੇ ਉਹ ਤੁਸੀਂ ਕਿਵੇਂ ਉਹਦਾ ਡਿਫਰੈਂਸ਼ੀਏਟ ਕਰੋਗੇ ਗੁਰਬਾਣੀ ਦੇ ਹਿਸਾਬ ਨਾਲ ਕਿ ਸਾਨੂੰ ਕਿਸੇ ਨੇ ਕਹਿਤਾ ਤੇ ਅਸੀਂ ਬੋਲਣਾ, ਹਾਂ ਠੀਕ ਹੈ ਕਿ ਅਸੀਂ ਕਿਸੇ ਨੇ ਸਾਨੂੰ ਕੁਛ ਕਹਿਤਾ ਤੇ ਅਸੀਂ ਬੁਰਾ ਨਹੀਂ ਮਨਾਉਣਾ, ਪਰ ਅਸੀਂ ਇਹ ਵੀ ਸੁਣਦੇ ਹਾਂ ਆਪਣੇ ਵੱਡਿਆਂ ਕੋਲੋਂ ਜਾਂ ਫਰੈਂਡ ਸਰਕਲ ਕੋਲੋਂ ਕਿ ਇੱਕ ਲਿਮਿਟ ਤੱਕ ਸੁਣੋ, ਉਸ ਤੋਂ ਬਾਅਦ ਤੁਸੀਂ ਨਹੀਂ ਬਰਦਾਸ਼ਤ ਕਰਨਾ, ਤੁਹਾਡੀ ਵੀ ਸੈਲਫ ਰਿਸਪੈਕਟ ਹੈ ਨਾ, ਤੁਹਾਡੀ ਵੀ ਕੋਈ ਸੈਲਫ ਕੌਨਫੀਡੈਂਸ ਹੈ ਜੀ, ਤੇ ਇੱਕ ਤੇ ਦੂਜਾ ਤੇ ਹੈ। ਤੇ ਤੀਜਾ ਕੁਐਸਚਨ ਰੁਸ਼ਨੀਕ ਵੀਰ ਜੀ ਵਾਲਾ ਹੈ ਕਿ ਜਿਹੜੇ ਤੁਸੀਂ ਹੋਮੇ ਬਾਰੇ ਕਿਹਾ ਨਾ, ਜਿਵੇਂ ਕੌਰਵਾਂ ਨੂੰ ਹੋਮੇ ਸੀ ਕਿ ਇੰਨਾ ਵੀ ਰਾਜਪਾਟ ਹੈ ਜਾਂ ਸੋਨੇ ਦੀ ਲੰਕਾ, ਉਹ ਸਭ ਖਤਮ ਹੋ ਗਿਆ, ਸਰੀਰ ਖਤਮ, ਉਹ ਤੇ ਥੋੜਾ ਓਬਵੀਅਸ ਹੈ ਕਿ ਹਾਂ ਉਹ ਤੇ ਈਗੋ ਸਾਨੂੰ ਨਹੀਂ ਕਰਨੀ, ਪਰ ਦਿਨ ਚਰਿਆ ਵਿੱਚ ਜਿਹੜੇ ਛੋਟੇ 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 ਅਸੀਂ ਕਾਰਜ ਕਰਦੇ ਹਾਂ, ਨੁਆਂਸਿਸ ਜਿਹੜੇ ਹੁੰਦੇ ਨੇ, ਜਿਵੇਂ ਕਿ ਮੰਨ ਲਓ ਕਿਸੇ ਨੇ ਸਾਨੂੰ ਕੁਛ ਬੋਲ ਦਿੱਤਾ ਤੇ ਅਸੀਂ ਕਹਿੰਦੇ ਹਾਂ ਕਿ ਹਾਂ ਚਲੋ ਅਸੀਂ ਨਾ ਉਹਦੇ ਨਾਲ ਹੁਣ ਗੱਲ ਨਹੀਂ ਕਰਾਂਗੇ, ਇਹਦੇ ਵਿੱਚ ਕੋਈ ਹੈ ਨਹੀਂ ਕਿ ਅਸੀਂ ਮਤਲਬ ਬੁਰਾ ਮਨਾ ਰਹੇ ਹਾਂ, ਪਰ ਚਲੋ ਅਸੀਂ ਇਹ ਗੱਲ ਨਹੀਂ ਛੇੜਾਂਗੇ ਜਾਂ ਮੈਂ ਉਹਨਾਂ ਨੂੰ ਹੁਣ ਨਹੀਂ ਉਹਨਾਂ ਨੂੰ ਇਹ ਬੋਲਾਂਗੀ, ਤੇ ਛੋਟੇ ਛੋਟੇ ਜਿਹੜੇ ਅਸੀਂ ਕਰਦੇ ਹਾਂ ਹੋਮੇ ਅਹੰਕਾਰ ਦਿਨ ਚਰਿਆ ਵਿੱਚ, ਤੁਸੀਂ ਉਹ ਜਿਹੜੀ ਕੋਈ ਬਾਰੀਕੀ ਨਾਲ ਜੇ ਸਮਝਾਵੋਗੇ ਤੇ ਬੜਾ ਹੀ ਅੱਛਾ ਹੋ ਜਾਏਗਾ। ਤੇ ਜਿਹੜਾ ਇਹ ਤੇ ਹੋ ਗਿਆ ਪਹਿਲਾ ਬਚਨ, ਤੇ ਦੂਜਾ ਬਚਨ ਜਿਹੜਾ ਤੁਸੀਂ ਬੋਲਿਆ ਕਿ ਸਾਨੂੰ ਆਪਣੀ ਮਤ ਉੱਚੀ ਤੇ ਸੁੱਚੀ ਰੱਖਣੀ ਹੈ, ਤੇ ਤੁਸੀਂ ਬੜੀ ਚੰਗੀ ਤਰ੍ਹਾਂ ਸਮਝਾਇਆ ਕਿ ਕਿਉਂ ਜ਼ਰੂਰੀ ਹੈ ਤੇ ਕਿਉਂ ਸਾਡੀ ਮਤ ਨੀਵੀਂ ਹੋ ਜਾਂਦੀ ਹੈ ਕਿਉਂਕਿ ਮਨ ਉੱਚਾ ਹੋ ਜਾਂਦਾ ਹੈ। ਜੇ ਤੁਸੀਂ ਇਹ ਵੀ ਥੋੜਾ ਚਾਨਣ ਪਾਓ ਕਿ ਐਗਜੈਕਟਲੀ ਵਾਟ ਇਜ਼ ਮਤ, ਕਿਉਂਕਿ ਅਸੀਂ ਮਨਮਤ ਨੂੰ ਸਮਝਦੇ ਹਾਂ, ਗੁਰਮਤ ਨੂੰ ਸਮਝਦੇ ਹਾਂ, ਸਿਰਫ ਮਤ ਕਿਹੜੀ ਹੈ, ਤੁਸੀਂ ਇੰਟੈਲੀਜੈਂਸ ਬਾਰੇ ਬੋਲ ਰਹੇ ਹੋ, ਨੌਲੇਜ ਬਾਰੇ ਬੋਲ ਰਹੇ ਹੋ ਕਿ ਅਸੀਂ ਸਾਨੂੰ ਇੰਟੈਲੀਜੈਂਸ ਉੱਪਰ ਕਰਨੀ ਹੈ, ਨੌਲੇਜ ਉੱਪਰ ਕਰਨੀ ਹੈ, ਜਾਂ ਕੋਈ ਹੋਰ ਮਤ ਹੈ। ਗੁਰਮਤ ਤੇ ਸਮਝ ਆ ਗਈ ਹੈ, ਜੇ ਗੁਰਮਤ ਹੈ ਤੇ ਫਿਰ ਮਾਈ ਆਂਸ ਆਈ ਹੈਵ ਮਾਈ ਆਂਸਰ। ਵਾਹਿਗੁਰੂ ਜੀ, ਸੋਰੀ ਥੋੜੇ ਤਿੰਨ ਚਾਰ ਕੁਐਸਚਨ ਨੇ, ਥੈਂਕ ਯੂ। ਦੇਖੋ ਇਹਦੇ ਚ ਕਾਫੀ ਸਾਰੇ ਹੈ, ਬਿਸ਼ੱਕ ਮੂਲ ਇਹਨਾਂ ਦਾ ਇੱਕੋ ਹੀ ਹੈ। ਰਸ਼ਨੀਕ ਸਿੰਘ ਜੀ, ਆਪ ਜੀ ਤਾਂ ਸੁਣ ਹੀ ਰਹੇ ਨਾ ਜੀ, ਹੈਲੋ। ਹਾਂਜੀ, ਮੈਂ ਸੁਣ ਰਿਹਾ ਜੀ, ਸੁਣ ਰਿਹਾ। ਮੈਂ ਕਿਹਾ ਭਾਈ ਸਾਹਿਬ ਜੀ, ਤੁਸੀਂ ਮਾੜਾ ਜਿਹਾ ਦੇਖਿਓ, ਉਹ ਤਾਂ ਰਲ ਮਿਲ ਕੇ ਆਪਾਂ ਕਰ ਲੈਣੇ, ਜੇ ਕਿਤੇ ਹੋਇਆ ਤੇ ਆਪ ਜੀ ਐਡ ਇਨ ਕਰਦਾ ਜੋ ਵੀ ਹੈ, ਤੇ ਆਪ ਜੀ ਨਾਲ ਰਹੋ। ਹਾਂਜੀ, ਨਾਲ ਹੀ ਹੈ ਜੀ, ਠੀਕ ਹੈ ਜੀ। ਹਾਂਜੀ ਭੈਣ ਜੀ, ਬੇਨਤੀ ਇਸ ਤਰ੍ਹਾਂ ਸੀ ਕਿ ਦੇਖੋ ਵਿਸ਼ਾ ਏਡਾ ਵਿਸ਼ਾਲ ਹੈ ਕਿ ਜੇ ਆਪਾਂ ਕਹੀਏ ਵੀ ਸੰਪੂਰਨ ਰੂਪ ਵਿੱਚ ਆਪਾਂ ਇਹਦੇ ਉੱਤੇ ਤੁਰ ਪੈਣਾ ਤੇ ਉਹ ਸ਼ਾਇਦ ਸੰਭਵ ਨਹੀਂ ਹੋ ਸਕਣਾ ਜੀ। ਮਾਲਕ ਨੇ ਸਾਨੂੰ ਲੈ ਕੇ ਸਾਨੂੰ ਇੱਕ ਹੁੰਦਾ ਨਾ ਟਾਰਗੇਟ ਦੇ ਦਿੱਤਾ, ਐਕਸਟ੍ਰੀਮ ਤੇ ਇੱਥੇ ਤੱਕ ਪਹੁੰਚਣਾ ਤੁਸੀਂ ਜੋ ਕੁਛ ਵੀ ਹੈਗਾ ਉਹਦੇ ਲਈ। ਜਿਵੇਂ ਸੀ ਕਿ ਇੱਕ ਸੈਲਫ ਰਿਸਪੈਕਟ ਵਾਲੀ ਗੱਲ, ਕਿਉਂਕਿ ਜਦੋਂ ਤੁਸੀਂ ਹੋਮੇ ਤੁਹਾਡੇ ਮਨ ਵਿੱਚ ਉਪਜਦੀ ਹੈ ਜਾਂ ਤੁਸੀਂ ਕਿਸੇ ਨੂੰ ਉਸ ਹੋਮੇ ਵਿੱਚੋਂ ਬੋਲ ਕੱਢਦੇ ਹੋ ਤੇ ਪਤਾ ਬੰਦੇ ਨੂੰ ਕਿਤੇ ਨਾ ਕਿਤੇ ਹੁੰਦਾ ਅੰਦਰ ਤੇ ਵੀ ਮੈਂ ਇਹਦੇ ਵਿੱਚ ਮੇਰੀ ਭਾਵਨਾ ਜਿਹੜੀ ਹੈਗੀ ਹੈ ਦੂਸਰੇ ਨੂੰ ਨੀਵਾਂ ਦਿਖਾਉਣ ਦੀ ਹੈ ਜਾਂ ਸੈਲਫ ਰਿਸਪੈਕਟ ਦੀ ਗੱਲ ਹੈ। ਜਿੱਥੇ ਤੱਕ ਤੇ ਦੇਖੋ ਨੇਸ਼ਨ ਦਾ ਜਾਂ ਹੋਇਆ ਸਵੈ ਮਾਣ ਦੀ ਗੱਲ ਹੈ, ਉਹ ਤੇ ਦੇਖੋ ਗੁਰੂ ਸਾਹਿਬ ਨੇ ਕਿਤੇ ਵੀ ਇਹ ਨਹੀਂ ਕਿਹਾ ਵੀ ਤੁਸੀਂ ਆਪਣੀ ਜਿਹੜੀ ਹੈ ਅਣਖ ਨੂੰ ਗੈਰਤ ਨੂੰ ਜੋ ਹੈ ਉਹ ਪੈਰਾਂ ਵਿੱਚ ਘਰੋਲੀ ਜਾਵੇ ਤੇ ਉੱਥੇ ਤੁਸੀਂ ਕਹਿਣਾ ਵੀ ਮੈਂ ਹੰਕਾਰ ਨਹੀਂ ਕਰਨਾ। ਦੈਟ ਇਜ਼ ਟੋਟਲੀ ਡਿਫਰੈਂਟ ਇੱਕ ਅਸਪੈਕਟ ਹੈ। ਸਵੈ ਮਾਣ ਆਪਣੀ ਤਾਂ ਹੈ ਕਿਉਂਕਿ ਮਨੁੱਖ ਨੇ ਸਿਰ ਵਾਹਿਗੁਰੂ ਗੁਰਸਿੱਖ ਨੇ ਸਿਰ ਉੱਚਾ ਕਰਕੇ ਜਿਉਣਾ ਹੈ ਔਰ ਗੈਰਤ ਦੇ ਨਾਲ ਜਿਉਣਾ, ਉਹੀ ਸਤਿਗੁਰੂ ਜੀ ਨੇ ਸਿਖਾਇਆ। ਪਰ ਜਿਹੜੀ ਆਪਾਂ ਇੱਥੇ ਗੱਲ ਕਰ ਰਹੇ, ਕਿਉਂਕਿ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਕਿਤੇ ਨਾ ਕਿਤੇ ਮਨੁੱਖ ਨੂੰ ਡੈਫੀਨੇਟਲੀ ਇਹ ਅਹਿਸਾਸ ਹੈ ਕਿ ਮੈਂ ਆਪਣਾ ਧਨ ਜਿਹੜਾ ਹੈਗਾ ਆ ਉਹ ਉਹਦੇ 'ਤੇ ਮਾਣ ਕਰਦਾ। ਦੇਖੋ ਉੱਥੇ ਲੱਗ ਜਾਂਦਾ ਪਤਾ ਵੀ ਜਦੋਂ ਦੂਸਰੇ ਨੂੰ ਆਪਾਂ ਅੰਤਰ ਆਤਮੇ
किसी होर भावना ना देखते हैं भी ये तो बेचारा है ही कख नहीं मेरे ये सामने बहुत वड्डी ताकत है जो कुछ भी आप लफ्ज वरत लीए पर जिहड़ी सैल्फ रिस्पैक्ट की गल है कि वह जदों कोई बंदा तुहाडे किसी चीज़ के अगेंस्ट जिहड़ा वाहिगुरु तुहाडे विश्वास से जां हुण गुरु साहब के संबंध में ही कर लईए कि बेअदबी का मसला आया जां कौम नूं नीवां दिखाउण की गल आई है जां तुहानूं नीवां दिखाउण की गल आई है देखो सैल्फ रिस्पैक्ट लई सतगुरु सच्चे पातशाह जी ने कितें नहीं रोकिया पर बचन जदों आपां को करदे आं होमे विच उह तुहानूं अहसास जरूर हो जाता है कि मैं जो है ये होमे विचों निकल रहा है हंकार विचों निकल रहा है जां इहदा जिहड़ा हैगा मूल कित्थों आ मुढ की हैगा ते सैल्फ रिस्पैक्ट की गल जां कौमी तौर ते स्वैमानता की गल कौम ने मल्लां मारियां ने उहदे उत्ते माण करना जां बच्चे जिहड़े है उह सुचजे पासे लगे ने गुरु का कीर्तनी करते ने उहदे उत्ते मन विच माण महसूस होना पर उस माण दे पिछे अरदास ते जां शुकराना गुरु दा होवे उह भावना उह होवे भी इह जे मेरी झोली मालक ने दात पाई है जां मैनूं इस योग बनाया ते इहदे पिछे मेरे बख्शिशां करन वाला दाता है जिन्ना चिर तक ते उह दाते दी बख्शिश करन वाली रहमत दा अहसास तुहाडे मन विच है उन्ना उहदे अधीन जदों तुसीं किसे चीज़ दे उत्ते प्राउड फील करोगे ते उह स्वैमान विच आएगा भी बख्शिश दाते दी है कौम नूं महाराज ने कित्थे ले जाके खड़ा कर दिता कि असी उस समय विच जदों घर वाला कोई अपने जी नूं मिलन तों कन्नी कतरा रहा ते साडी कौम दे जिहड़े हैगे आ सज्जण जां प्यारे ਉਹ ਲੋਕਾਂ ਦੀਆਂ ਡੈਡ ਬੋਡੀਜ਼ ਨੂੰ ਮੋਢਿਆਂ 'ਤੇ ਢੋ ਰਹੇ ਨੇ ਜਾਂ ਅਨਾਜ ਜਾਂ ਅੰਨ ਜਿਹੜਾ ਹੈਗਾ ਉਹ ਲੋੜਵੰਦ ਦੇ ਮੂੰਹ 'ਚ ਪਾ ਰਹੇ ਨੇ ਕਿਉਂਕਿ ਪਿੱਛੇ ਇਹਦੇ ਇਹ ਦਾਤ ਸਤਿਗੁਰੂ ਦੀ ਹੈ ਜਦੋਂ ਤੁਹਾਡੇ ਕਿਸੇ ਕਰਮ ਦੇ ਵਿੱਚ ਵੀ ਸਤਿਗੁਰੂ ਮਨਫੀ ਹੈ ਉਹਦੀ ਰਹਿਮਤ ਮਨਫੀ ਹੈ ਉਹ ਕਰਮ ਮਾਇਆ ਦੇ ਅਧੀਨ ਹੈ ਜਿੱਥੇ ਆ ਕੇ ਸਤਿਗੁਰੂ ਆ ਜਾਂਦਾ ਹੈ ਜੇ ਆਪਾਂ ਇੱਕ ਛੋਟਾ ਜਿਹਾ ਫਾਰਮੂਲਾ ਰੱਖ ਲਈਏ ਕਿ ਉਹਦੇ ਪਿੱਛੇ ਸਤਿਗੁਰੂ ਦੀ ਹੋਂਦ ਖੜੀ ਹੈ ਉਹਦੀ ਰਹਿਮਤ ਖੜੀ ਹੈ ਉਹਦੀ ਬਖਸ਼ਿਸ਼ ਖੜੀ ਹੈ ਫਿਰ ਉਹੋ ਹੀ ਦਾਰੂ ਵੀ ਇਸ ਮਾਹੇ ਬਣ ਜਾਂਦਾ ਹੈ ਕਿ ਮੈਂ ਨਿਤਨੇਮ ਕਰਦਾ ਪਰ ਇੱਕ ਰਵਾ ਮੇਰੇ ਤੋਂ ਸਤਿਗੁਰੂ ਰਿਹਾ ਜਦੋਂ ਆਪਣੇ ਤੋਂ ਆਪਣੇ ਮੋਢਿਆਂ ਤੋਂ ਜਾਂ ਆਪਣੀ ਕਰਨੀ ਨੂੰ ਗੁਰੂ ਦੇ ਉੱਤੇ ਰੱਖ ਦਿੱਤਾ ਜਾਂ ਗੁਰੂ ਦੀ ਰਹਿਮਤ ਦੇ ਅਧੀਨ ਕਰ ਲਿਆ ਉਦੋਂ ਫਿਰ ਸਾਡੀ ਉਹੋ ਹੀ ਦਾਰੂ ਭੀਸ ਮਾਹੇ ਉਹ ਇੱਕ ਸ੍ਰੇਸ਼ਟ ਹੋਮੈ ਇੱਕ ਸ੍ਰੇਸ਼ਟ ਮਾਣ ਬਣ ਗਿਆ ਕਿ ਜਿਵੇਂ ਦਾਸ ਨੇ ਪਹਿਲਾਂ ਅਰਜ਼ ਕੀਤੀ ਸੀ ਕਿ ਇੱਕ ਇਹ ਮਾਣ ਵੀ ਮੇਰਾ ਸਤਿਗੁਰੂ ਮੈਂ ਪੂਰੇ ਸਤਿਗੁਰੂ ਦਾ ਅਧੂਰੇ ਦਾ ਨਹੀਂ ਮੈਂ ਪੂਰੇ ਦਾ ਜਿਹੜਾ ਹੈਗਾ ਉਹ ਸਿੱਖ ਆ ਹੈ ਤੇ ਇਹ ਵੀ ਮਾਣ ਪਰ ਵੱਡੇ ਮਹਾਂਪੁਰਖ ਕਿਹਾ ਕਰਦੇ ਸਨ ਸੰਤ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਆਪਣੇ ਆਮ ਕਿ ਸਿੱਖ ਨੂੰ ਸ੍ਰੇਸ਼ਟ ਮਾਣ ਹੋਣਾ ਵੀ ਚਾਹੀਦਾ ਆਪਣੇ ਗੁਰੂ ਤੇ ਮਾਣ ਹੋਣਾ ਚਾਹੀਦਾ ਤਾਣ ਉਹਦਾ ਰੱਖਣਾ ਚਾਹੀਦਾ ਕਿ ਮਾਲਕ ਨੇ ਮੈਨੂੰ ਜੋ ਇਹ ਰਸਤਾ ਦੱਸਿਆ ਇਹ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੇ ਹੁਣ ਮਹਾਰਾਜ ਨੇ ਕਹਿ ਦਿੱਤਾ ਵੀ ਗੁਰਸਿੱਖਾਂ ਦੇ ਭਾਗ ਸਭ ਤੋਂ ਵੱਡੇ ਹੈ ਤੇ ਪ੍ਰਾਊਡ ਵਾਲੀ ਗੱਲ ਪਰ ਇਸ ਪ੍ਰਾਊਡ ਦੇ ਪਿੱਛੇ ਰਹਿਮਤ ਖੜੀ ਹੈ ਸੋ ਜਿੰਨਾ ਚਿਰ ਤੱਕ ਅਸੀਂ ਉਸ ਰਹਿਮਤ ਨੂੰ ਬਰਕਰਾਰ ਰੱਖਾਂਗੇ ਜਾਂ ਮਨ ਕਰਕੇ ਮੰਨਾਂਗੇ ਕਿ ਇਸ ਕਰਮ ਦੇ ਪਿੱਛੇ ਇਸ ਧਨ ਦੇ ਪਿੱਛੇ ਦੇਣ ਵਾਲਾ ਕੋ ਹੋਰ ਹੈ ਜਦੋਂ ਦਾਤਾ ਆਪਾਂ ਉੱਤੇ ਰੱਖਾਂਗੇ ਕਿ ਇਹ ਤੇ ਇੱਕ ਅਮਾਨਤ ਹੈ ਮੇਰੇ ਪਾਸ ਦੇਣ ਵਾਲੇ ਦੀ ਇਹਨੂੰ ਮੈਂ ਵਰਤਣਾ ਹਾਂ ਹੈ ਮੇਰੇ ਪਾਸ ਪਰ ਇਹਦੀ ਮੈਂ ਓਨਾ ਚਿਰ ਤੱਕ ਵਰਤੋਂ ਕਰਨੀ ਹੈ ਸ਼ੁਭ ਗੁਣ ਮੇਰੇ ਵਿੱਚ ਹੈ ਪਰ ਇਹ ਦਾਤੇ ਦੇ ਦਿੱਤੇ ਹੋਏ ਹਨ ਓਨਾ ਚਿਰ ਤੱਕ ਫਿਰ ਤੁਸੀਂ ਹਉਮੈ ਤੋਂ ਕਿਸੇ ਹੱਦ ਤੱਕ ਬਚ ਜਾਓਗੇ ਜੀ ਉਸ ਤੋਂ ਬਾਅਦ ਕੌਮੀ ਤੌਰ 'ਤੇ ਤਾਂ ਆਪਾਂ ਗੱਲ ਕਰ ਲਈ ਕਿ ਇਹ ਕੌਮ ਸਤਿਗੁਰੂ ਦੀ ਸਾਜੀ ਹੈ ਜਦੋਂ ਸ਼ੁਕਰਾਨਾ ਉਸ ਮਾਲਕ ਦਾ ਆ ਗਿਆ ਡੇ ਟੂ ਡੇ ਲਾਈਫ ਦੇ ਵਿੱਚ ਜਿਹੜੀਆਂ ਹੈ ਕਿ ਮੈਨੂੰ ਇਹਨੇ ਦੇਖੋ ਜਦੋਂ ਤੋਂ ਸਿਰੋਂ ਪਾਣੀ ਲੰਘ ਜਾਏ ਕੋਈ ਤੁਹਾਡੀ ਅਣਕ ਨੂੰ ਵੰਗਾਰਨ ਲੱਗ ਪਏ ਫਿਰ ਉੱਥੇ 'ਤੇ ਦੇਖੋ ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ ਉੱਥੋਂ ਪਾਸਾ ਵੱਟਣ 'ਚ ਨੁਕਸਾਨ ਕੋਈ ਨਹੀਂ ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਇੰਡਲਜ ਕਰੋਗੇ ਤਾਂ ਓਬਵੀਅਸਲੀ ਕੌਨਫਲਿਕਟ ਤੱਕ ਗੱਲ ਪਹੁੰਚਣੀ ਹੈ ਅਤੇ ਰਿਸ਼ਤੇ ਨਾਤੇ ਟੁੱਟਣ ਤੱਕ ਹੈ ਸੋ ਇਸ ਕਰਕੇ ਉਹਦੇ ਤੋਂ ਪਾਸਾ ਵੱਟ ਲਿਆ ਨਾਲ ਮਨ ਵਿੱਚ ਰੱਖਿਆ ਵੀ ਇਹਦੀ ਮਾਤੀ ਪਰਮੇਸ਼ਰ ਨੇ ਇਹਨੂੰ ਦਿੱਤੀ ਹੈ ਉਹਦੇ ਅਧੀਨ ਇਹ ਵਿਚਰ ਰਿਹਾ ਅਗੇਨ ਅਰਦਾਸ ਸਭ ਤੋਂ ਵੱਡਾ ਹਥਿਆਰ ਸਿੱਖ ਦੇ ਪਾਸ ਹੈ ਜਿੱਥੇ ਕਿੱਥੇ ਵੀ ਤੁਹਾਨੂੰ ਇਹ ਲੱਗਦਾ ਹੈ ਕਿ ਮੈਂ ਸਹੀ ਹੈ ਜਾਂ ਗਲਤ ਹਾਂ ਉੱਥੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਇਹੋ ਕਰਨੀ ਕਿ ਮਾਲਕ ਜੀ ਕਿਰਪਾ ਕਰੋ ਜੋ ਤੁਹਾਡੇ ਆਸ਼ੇ ਅਨੁਸਾਰ ਕਰਮ ਹੈ ਉਹ ਮੇਰੇ ਤੋਂ ਕਰਵਾ ਲਵੋ ਉਹ ਫੈਸਲਾ ਦਵਾ ਲਵੋ ਅਤੇ ਫਿਰ ਵੰਸ ਅਗੇਨ ਕਿ ਜਦੋਂ ਗੁਰੂ
ਦੀ ਬਖਸ਼ਿਸ਼ ਨੂੰ ਆਪਾਂ ਆਪਣੇ ਦਿਨ ਦੇ ਕਰਮ ਵਿੱਚ ਹਰ ਕਰਮ ਵਿੱਚ ਲੈ ਆਵਾਂਗੇ ਉੱਥੇ ਫਿਰ ਤੁਹਾਡਾ ਆਪਣੀ ਹੋਂ ਜਿਹੜੀ ਹੈ ਉਹ ਹੌਲੀ ਹੌਲੀ ਘੱਟਦੀ ਘੱਟਦੀ ਪਾਸੇ ਹੋਣੀ ਸ਼ੁਰੂ ਹੋ ਜਾਂਦੀ ਹੈ ਪਰ ਇੱਕ ਦਿਨ ਦੀ ਖੇਡ ਨਹੀਂ ਕਿਉਂਕਿ ਸਾਨੂੰ ਟਾਰਗੇਟ ਪਤਾ ਹੈ ਪਰ ਉਹਦੇ 'ਤੇ ਥੋੜ੍ਹਾ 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 ਤੁਰਦੇ ਤੁਰਦੇ ਹੋ ਸਕਦਾ ਇਸ ਜਨਮ ਵਿੱਚ ਆਪਾਂ ਸੰਪੂਰਨ ਰੂਪ 'ਚ ਹੋ ਹੀ ਨਾ ਸਕੀਏ ਪਰ ਜਨਮ ਜਨਮ ਕੁਛ ਲੀਜੈ ਰੇ ਮਨ ਉਹ ਖੇਡ ਕਰਦਿਆਂ ਕਰਦਿਆਂ ਅਹਿਸਾਸ ਜਗਾਉਣਾ ਪਹਿਲਾਂ ਉਸ ਰੋਗ ਨੂੰ ਬੁੱਝਣਾ ਕਿ ਹਾਂ ਇਹ ਚੀਜ਼ ਹੈ ਹਉਮੈ ਹੈ ਹੰਕਾਰ ਹੈ ਫਿਰ ਉੱਧਰ ਨੂੰ ਗੱਲ ਤੁਰੀ ਵੀ ਹੰਕਾਰ ਮਾੜਾ ਕਿਹੜਾ ਹੈ ਅਤੇ ਫਿਰ ਸ਼ੁਭ ਹਉਮੈ ਕਿਹੜੀ ਹੈ ਸ਼ੁਭ ਹੰਕਾਰ ਕਿਹੜਾ ਹੈ ਉੱਧਰ ਨੂੰ ਗੱਲ ਤੁਰੇਗੀ ਸੋ ਸਵਾਲ ਚੂੰਕਿ ਕਾਫ਼ੀ ਸਨ ਮੈਂ ਆਪ ਵੀ ਉਹਨਾਂ ਦੇ ਵਿੱਚ ਆਪਣੀ ਸੁਰਤ ਨੂੰ ਲਿਜਾ ਰਿਹਾ ਕਿ ਮੈਂ ਸਾਰਿਆਂ ਨੂੰ ਇੱਕੋ ਸਮ ਅਪ ਕਰਦਾ ਵਾ ਇੱਕੋ ਜਵਾਬ ਦੇ ਵਿੱਚ ਟੱਚ ਕਰ ਜਾਵਾਂ ਪਰ ਜੇ ਆਪ ਜੀ ਭੈਣ ਜੀ ਸੁਣਦੇ ਹੋਵੋ ਤੇ ਦੈਨ ਦੱਸਿਓ ਕਿ ਇਹਨੂੰ ਹੋਰ ਕਲੈਰੀਫਾਈ ਆਪਾਂ ਕਰਨਾ ਤੇ ਆਪਾਂ ਫਰਦਰ ਚੱਲਦੇ ਹਾਂ ਜੀ ਨਹੀਂ ਵਾਹਿਗੁਰੂ ਜੀ ਬਹੁਤ ਤੁਸੀਂ ਅੱਛੀ ਤਰ੍ਹਾਂ ਸਮਝਾਇਆ ਤੇ ਬਸ ਮਤਲਬ ਤੁਸੀਂ ਉਹ ਬਾਣੀ ਜਿਹੜੀ ਤੁਸੀਂ ਤੁਕ ਸੁਣਾਈ ਨਾ ਜਿੱਥੇ ਹਾਰੀ ਉੱਥੇ ਚੰਗੀ ਚੁੱਪ ਮੈਨੂੰ ਐਗਜ਼ੈਕਟਲੀ ਨਹੀਂ ਬੋਲਣਾ ਹਾਂਜੀ ਆਖਾਣ ਹੈ ਪੰਜਾਬੀ ਦਾ ਬਿਲਕੁਲ ਹਾਂਜੀ ਤੇ ਉਹ ਜੇ ਹੋਰ ਵੀ ਕੋਈ ਗੁਰਬਾਣੀ ਵਿੱਚ ਵਾਹਿਗੁਰੂ ਨੇ ਸਾਨੂੰ ਸਿੱਖਿਆ ਦਿੱਤੀ ਹੈ ਸੈਲਫ ਰਿਸਪੈਕਟ ਬਾਰੇ ਤੇ ਤੁਸੀਂ ਦੱਸੋ ਤੇ ਲਾਸਟ ਕੁਐਸਚਨ ਸੀ ਮੇਰਾ ਜਿਹੜਾ ਤੁਸੀਂ ਮਤ ਬਾਰੇ ਦੱਸਿਆ ਸੀ ਉਹ ਮਤ ਹੈ ਕਿ ਗੁਰਮਤ ਅਸੀਂ ਸਮਝਦੇ ਹਾਂ ਮਨਮਤ ਸਮਝਦੇ ਹਾਂ ਅਸੀਂ ਕਿੰਨੇ ਮਹੀਨਾ ਤੋਂ ਤੁਸੀਂ ਸਮਝਾ ਰਹੇ ਹੋ ਸਾਨੂੰ ਸਿਰਫ ਮਤ ਤੁਸੀਂ ਇੰਟੈਲੀਜੈਂਸ ਦੀ ਗੱਲ ਕਰ ਰਹੇ ਹੋ ਜਾਂ ਨੌਲੇਜ ਦੀ ਹੈ ਉਹਨੂੰ ਇੰਟੈਲੀਜੈਂਸ ਆਖ ਲਈਏ ਜਾਂ ਵਿਜ਼ਡਮ ਆਖ ਲਈਏ ਜਾਂ ਉਹਦਾ ਰੂਪ ਕਿਉਂਕਿ ਇੱਕ ਹੈ ਕੁਮਤ ਇੱਕ ਹੈ ਸੁਮਤ ਇੱਕ ਦੇ ਮੋਹਰੇ ਜਿਹੜੀ ਹੈਗੀ ਭੈੜੇ ਪਾਸੇ ਨੂੰ ਲਿਜਾਣ ਵਾਲੀ ਜਿਹੜੀ ਉਹਨੂੰ ਇੰਟੈਲੀਜੈਂਸ ਤਾਂ ਨਹੀਂ ਕਹਿ ਸਕਦੇ ਜਾਂ ਸੋਚ ਕਹਿ ਲਈਏ ਆਪਾਂ ਜਾਂ ਸਾਡਾ ਥੋਟ ਪ੍ਰੋਸੈਸ ਕਹਿ ਲਈਏ ਇੱਕ ਜਿਹੜਾ ਹੈਗਾ ਉਹ ਕੁਮਤ ਹੈ ਜਿਹੜਾ ਪਰਮੇਸ਼ੁਰ ਵਾਲੇ ਪਾਸੇ ਗੁਰੂ ਵਾਲੇ ਪਾਸੇ ਸਾਡੇ ਮਨ ਦਾ ਜੋ ਥੋਟ ਪ੍ਰੋਸੈਸ ਹੈ ਜਿਹੜੀ ਸਾਡਾ ਗਿਆਨ ਹੈ ਜੋ ਮਨ ਵਿੱਚੋਂ ਵਿਚਾਰ ਪੈਦਾ ਹੁੰਦੇ ਆ ਜੋ ਉਹਦੇ ਵਿੱਚੋਂ ਗਿਆਨ ਜਿਹੜਾ ਹੈਗਾ ਉਹ ਪੈਦਾ ਹੋ ਰਿਹਾ ਤੇ ਉਹ ਸਾਨੂੰ ਗੁਰਬਾਣੀ ਦੇ ਨਾਲ ਜੋੜ ਰਿਹਾ ਹੈ ਜਾਂ ਗੁਰੂ ਦੀਆਂ ਸਿੱਖਿਆਵਾਂ ਉੱਤੇ ਤੋਰ ਰਿਹਾ ਤੇ ਉਹ ਸੁਮਤ ਹੈ ਜਿਹਨੂੰ ਆਪਾਂ ਵਿਵੇਕ ਬੁੱਧ ਆਖ ਰਹੇ ਹਾਂ ਜਾਂ ਮਤ ਉੱਚੀ ਦੀ ਗੱਲ ਕਰ ਰਹੇ ਹਾਂ ਤੇ ਜੇ ਉਹੀ ਥੋਟ ਪ੍ਰੋਸੈਸ ਦੇਖੋ ਦੁਨੀਆਂ ਦੇ ਵਿੱਚ ਹੈ ਤੇ ਥੋਟ ਪ੍ਰੋਸੈਸ ਹੀ ਨਾ ਇੱਕ ਮਤ ਹੀ ਹੈ ਨਾ ਇੱਕ ਸੋਚ ਹੈ ਜਿਹੜੀ ਕਿ ਕਿਸੇ ਦਾ ਮਰਡਰ ਵੀ ਕਰਾਉਂਦੀ ਹੈ ਜਾਂ ਜੋ ਹਾ ਤੁਹਾਡੇ ਦਿੱਲੀ ਵਿੱਚ ਰੀਸੈਂਟਲੀ ਵਾਪਰਿਆ ਹਾਂਜੀ ਹੁਣ ਹੈ ਤੇ ਉਹ ਥੋਟ ਪ੍ਰੋਸੈਸ ਹੀ ਨਾ ਜੀ ਹੁਣ ਉਹ ਇੱਕ ਮਤ ਹੈ ਭਈ ਔਰ ਇੱਕ ਦੀ ਨਹੀਂ ਉਸ ਹਜੂਮ ਦੀ ਹੈ ਤੇ ਉਸੇ ਕਮਤ ਦੇ ਤਹਿਤ ਜਿਹੜਾ ਹੈ ਉਹ ਉਹਨੂੰ ਪ੍ਰੋਟੈਕਟ ਕਰਨ ਵਾਲੇ ਵੀ ਹੈ ਤੇ ਹੁਣ ਇੱਥੇ ਆ ਕੇ ਜਿਹੜਾ ਹੈਗਾ ਇੱਕ ਹੈ ਸੁਮਤ ਭਈ ਜਿਹੜੀ ਅਸੀਂ ਲੋਕਾਂ ਦੀਆਂ ਧੀਆਂ ਭੈਣਾਂ ਵੀ ਜੇ ਸਾਡੇ ਕੋਲ ਕੋਈ ਫਰਿਆਦੀ ਹੋ ਕੇ ਆਇਆ ਵੀ ਆਹ ਮੇਰੀ ਬੱਚੀ ਦੀ ਜੋ ਹੈ ਆਹ ਇੱਜ਼ਤ ਪਤ ਆਬਰੂ ਖਤਰੇ ਵਿੱਚ ਹੈ ਤੇ ਸਿੰਘਾਂ ਨੇ ਲੰਗਰ ਮੂਹਰੇ ਬਰਤਨ ਪਏ ਨੇ ਉੱਥੇ ਹੀ ਛੱਡ ਦਿੱਤਾ ਤੇ ਜਾ ਕੇ ਉਹ ਇੱਕ ਗੁਰੂ ਦੇ ਆਸ਼ੇ ਸਰ ਨਹੀਂ ਮੈਂ ਲੋੜਵੰਦ ਦੀ ਸਵਾਲੀ ਬਣ ਕੇ ਆਏ ਦੀ ਮਦਦ ਕਰਨੀ ਆ ਉਹ ਥੋਟ ਪ੍ਰੋਸੈਸ ਹੈ ਮਦਦ ਗੁਰੂ ਵਾਲੇ ਪਾਸੇ ਨੂੰ ਗੁਰੂ ਦੀ ਬਖਸ਼ੇ ਉਪਦੇਸ਼ ਨੂੰ ਮੂਹਰੇ ਰੱਖ ਕੇ ਜਿਹੜਾ ਹੈਗਾ ਉੱਧਰਲੇ ਪਾਸੇ ਨੂੰ ਤੁਰਨ ਵਾਲਾ ਉਹ ਚਾਹੇ ਗੁਰਮਤ ਆਖ ਲਈਏ ਚਾਹੇ ਸੁਮਤ ਆਖ ਲਈਏ ਚਾਹੇ ਸੁਬੁੱਧ ਆਖ ਲਈਏ ਜਿਹੜਾ ਥੋਟ ਪ੍ਰੋਸੈਸ ਜਿਹੜਾ ਤੁਹਾਡਾ ਸੋਚਣ ਦੀ ਸ਼ਕਤੀ ਜਿਹੜੀ ਹੈਗੀ ਆ ਉਹ ਪਰਮੇਸ਼ੁਰ ਵਾਲੇ ਪਾਸੇ ਨੂੰ ਜਾਂ ਸ਼ੁਭ ਪਾਸੇ ਨੂੰ ਜਾਂ ਚੰਗੇ ਪਾਸੇ ਨੂੰ ਲਿਜਾਂਦੀ ਹੈ ਉਹ ਸੁਮਤ ਹੈ ਜਸਟ ਥੋਟ ਪ੍ਰੋਸੈਸ ਨੂੰ ਆਪਾਂ ਇੱਕ ਜੇ ਸਿੰਪਲ ਰੱਖਣਾ ਮਤ ਤੇ ਰੱਖ ਲਈਏ ਇੱਕ ਬੇਸ ਹੈ ਥੋਟ ਪ੍ਰੋਸੈਸ ਥੋਟ ਪ੍ਰੋਸੈਸ ਦੇ ਵਿੱਚ ਥੋਟਸ ਕੀ ਹੈਗੇ ਉਸ ਪ੍ਰੋਸੈਸ ਦੇ ਵਿੱਚ ਥੋਟ ਕਿਹੜੇ ਹੈ ਨੈਗੇਟਿਵ ਨੇ ਤੇ ਕੁਮਤ ਹੈ ਪੋਜ਼ਿਟਿਵ ਨੇ ਤੇ ਸੁਮਤ ਹੈ ਥੋੜਾ ਬਹੁਤਾ ਬਣੀ ਜੀ ਗੱਲ ਹਾਂਜੀ ਹਾਂਜੀ ਸਮਝ ਆ ਗਿਆ ਬਿਲਕੁਲ ਮੈਂ ਐਕਚੁਅਲੀ ਕਨਫਿਊਜ਼ ਹੋ ਗਈ ਸੀ ਕਿ ਅਸੀਂ ਇੰਟੈਲੀਜੈਂਸ ਜਾਂ ਨੌਲੇਜ ਦੀ ਗੱਲ ਤੇ ਨਹੀਂ ਕਰ ਰਹੇ ਬਟ ਸਮਝ ਆ ਗਿਆ ਬਹੁਤ ਬਹੁਤ ਧੰਨਵਾਦ ਨੌਲੇਜ ਵੀ ਦੇਖੋ ਜੇ ਤੇ ਤੁਹਾਨੂੰ ਇੱਕ ਦੁਨਿਆਵੀ ਪੱਧਰ ਤੇ ਉਹਨੂੰ ਸਬੁੱਧੀ ਆਖ ਲਈਏ ਪਰ ਗੁਰਮਤ ਜਿਹੜੀ ਹੈਗੀ ਜਿਹੜੀ ਨਰੋਲ ਗੁਰੂ ਦੀ ਮਤ ਗੁਰੂ ਦੇ ਵੱਲੋਂ ਜਿਹੜਾ ਤੁਹਾਨੂੰ ਇੱਕ ਦਿੱਤਾ ਗਿਆ ਹੈਗਾ ਆਪਣੇ ਉਪਦੇਸ਼ ਜਿਹੜੀ ਜਿਹੜਾ ਥੋਟ ਪ੍ਰੋਸੈਸ ਜਿਹੜੀ ਤੁਹਾਡੀ ਸੋਚ ਜਾਂ ਇੰਟੈਲੀਜੈਂਸ ਆਖ ਲਈਏ ਉੱਧਰ ਨੂੰ ਲਿਜਾਂਦੀ ਹੈ ਹੁਣ ਇੰਟੈਲੀਜੈਂਸ ਤੇ ਬੰਦੇ ਨੂੰ ਮਾਰਨ ਵਾਲੇ ਪਾਸੇ ਵੀ ਲਿਜਾ ਰਹੀ ਹੈ ਕਿਸੇ ਦਾ ਨੁਕਸਾਨ ਕਰਨ ਵਾਲੇ ਪਾਸੇ ਵੀ ਤੁਹਾਨੂੰ ਉਹ ਫਿਰ ਬੰਦਾ ਇੰਟੈਲੀਜੈਂਟ ਵੇ ਲੱਭਦਾ ਕਿ ਮੈਂ ਕਿਸੇ ਦਾ ਨੁਕਸਾਨ ਵੀ ਕਰਾਂ ਤੇ ਕਿਸੇ ਮੈਂ ਫੜਿਆ ਵੀ ਨਾ ਜਾਵਾਂ ਮੈਂ ਕਿਸੇ ਦਾ ਖਾ ਵੀ ਲਵਾਂ ਮੈਂ ਕਿਸੇ ਨਾਲ ਹੇਰਾਫੇਰ ਵੀ ਕਰਾਂ ਪਰ ਮੈਨੂੰ ਫੜ ਪਕੜ ਵੀ ਨਾ ਸਕਣ ਪਤਾ ਵੀ ਨਾ ਲੱਗੇ ਕਿਉਂਕਿ ਚਾਹੇ ਉਹ ਫਿਰ ਉਹਨੂੰ ਤੁਸੀਂ ਇੰਟੈਲੀਜੈਂਸ ਜਿਹੜੀ ਹੈਗੀ ਆ
ਇਹਨੇ ਇਹਨੇ ਨਟਸ਼ਲ ਜਿਹੜੀ ਥੋਟ ਪ੍ਰੋਸੈਸ ਤੁਹਾਡੀ ਸੋਚਣ ਦੀ ਸ਼ਕਤੀ ਉਹਨੂੰ ਆਪਾਂ ਰੱਖ ਲਈਏ ਮਤ, ਉਹਦੇ ਨਾਲ ਕੱਕਾ ਲਾ ਤਾ ਕੁਮਤ ਲੱਗ ਗਈ ਜੋ ਨੈਗੇਟਿਵ ਸਾਈਡ ਨੂੰ ਲੈ ਗਈ, ਪੋਜ਼ਿਟਿਵ ਨੂੰ ਲੈ ਗਈ, ਉਹ ਸੁਮਤ ਜਿਹੜੀ ਫਿਰ ਗੁਰੂ ਦੇ ਨਾਲ ਲੈ ਗਈ, ਗੁਰੂ ਤੱਕ ਪਹੁੰਚਾਤਾ ਜਾਂ ਗੁਰੂ ਦੇ ਵਿਚਾਰਾਂ ਨੂੰ ਅਸੀਂ ਆਪਣੀ ਉਸ ਥੋਟ ਪ੍ਰੋਸੈਸ ਵਿੱਚ ਲੈਣ ਦਾ, ਦੈਨ ਵੀ ਆਰ ਔਨ ਦਾ ਗੁਰਮਤ ਪਾਥ। ਜੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ, ਬਹੁਤ ਬਹੁਤ ਧੰਨਵਾਦ। ਆਪ ਜੀ ਕੁਛ ਐਡ ਕਰੋ। ਇਹੀ ਬੇਨਤੀ ਕਰਾਂਗਾ ਜੀ ਕਿ ਜਿੰਨੇ ਵੀ ਆਪ ਜੀ ਦੇ ਸੰਗਤ, ਜਿਹੜੀ ਪ੍ਰੀਤੀ ਜੀ ਨੇ ਕਿਹਾ ਵੀ ਅਸੀਂ ਕਿਵੇਂ ਕੰਟਰੋਲ ਕਰੀਏ ਕਿ ਦਿਨ ਚਰਿਆ ਵਿੱਚ ਕਿਵੇਂ ਫਿੱਕਾ ਬੋਲ ਨਾ ਬੋਲੇ, ਹਮੇ ਨਾ ਆਏ, ਤਾਂ ਉਸ ਦਿਨ ਵੀ ਪਹਿਲੇ ਵੀ ਸ਼ੇਅਰਿੰਗ ਹੋਈ ਹੈ ਕਿ ਗੁਰਬਾਣੀ ਵਿੱਚ ਅਨੇਕਾਂ ਗੁਣ ਦੱਸੇ ਗਏ ਨੇ ਜੋ ਪ੍ਰਾਣੀ ਵਿੱਚ ਹੋਣੇ ਚਾਹੀਦੇ ਨੇ, ਭਾਵੇਂ ਉਹ ਮਿੱਠਾ ਬੋਲਣ ਦਾ ਹੈ, ਭਾਵੇਂ ਪਰਤੀ ਰੂਪ ਨਾਲ ਤੇਖੀ ਨੇਤਰ ਦਾ ਹੈ, ਭਾਵੇਂ ਦੂਸਰੇ ਦਾ ਭਲਾ, ਭਾਵੇਂ ਸੱਚ ਬੋਲਣ ਦਾ, ਐਸੇ ਅਨੇਕਾਂ ਹੀ ਗੁਣ ਬਾਣੀ ਦੱਸੇ ਗਏ ਨੇ ਜੇ ਕਿ ਗੁਰਸਿੱਖ ਵਿੱਚ ਹੋਣੇ ਚਾਹੀਦੇ ਨੇ। ਠੀਕ ਹੈ, ਤੇ ਅਗਰ ਉਹਨਾਂ ਦੀ ਕਥਾ ਕਰਨੀ ਸ਼ੁਰੂ ਕਰੀਏ ਤੇ ਸ਼ਾਇਦ ਜੀਵਨ ਮੁੱਕ ਜਾਏਗਾ, ਬਟ ਕਥਾ ਨਹੀਂ ਮੁੱਕੇਗੀ। ਠੀਕ ਹੈ, ਤੇ ਮੈਂ ਆਪਣੇ ਆਪ ਨੂੰ ਇਹ ਮੇਰੇ ਸਮੇਤ ਮੈਂ ਆਪਣੇ ਆਪ ਨੂੰ ਇਹ ਕਹਿੰਦਾ ਬਈ ਹੁਣ ਸਾਰੇ ਗੁਣਾਂ ਨੂੰ ਅਸੀਂ ਇੱਕ ਇੱਕ ਕਰਕੇ ਅੰਦਰ ਪਾਈਏ ਉਸ ਇੱਕ ਜੀਵ ਵਾਸਤੇ ਪੋਸੀਬਲ ਹੀ ਨਹੀਂ ਹੈਗਾ ਕਿ ਹਾਂ ਹੁਣ ਮੈਂ ਹੁਣ ਇਹ ਗੁਣ ਤੇ ਕੰਮ ਕਰਨਾ ਹੈ, ਹੁਣ ਮੈਂ ਮਿੱਠਾ ਬੋਲਣ ਤੇ ਕੰਮ ਕਰਨਾ, ਹੁਣ ਮੈਂ ਹੰਕਾਰ ਨਹੀਂ ਕਰਨਾ, ਹੁਣ ਮੈਂ ਫਿੱਕਾ ਬੋਲ ਨਹੀਂ ਬੋਲਣਾ, ਹੁਣ ਮੈਂ ਪੜਦਾ ਨਹੀਂ ਦੇਖਣਾ ਜਾਂ ਪਰਰੂਪ ਨਹੀਂ ਦੇਖਣਾ, ਇਹ ਬਹੁਤ ਸਾਰੇ ਗੁਣ ਹੈਗੇ ਨੇ। ਤੁਸੀਂ ਕਿੰਨਾ ਯਾਦ ਰੱਖੋ, ਕਿੰਨਾ ਕੰਟਰੋਲ ਕਰ ਲਓਗੇ ਆਪਣੇ ਆਪ ਤੇ। ਉਹਦਾ ਸੋਲਿਊਸ਼ਨ ਜੋ ਗੁਰਬਾਣੀ ਚ ਦੱਸਿਆ ਗਿਆ, ਗੁਰਬਾਣੀ ਦੇ ਮੁਤਾਬਿਕ ਆਪ ਨੂੰ ਬੇਨਤੀ ਕਰਨਾ ਕਿ ਸਰਬ ਰੋਗ ਦਾ ਔਖਦ ਨਾਮ ਹੈ, ਸਰਬ ਰੋਗ ਦਾ ਔਖਦ ਨਾਮ ਹੈ। ਇੱਕੋ ਹੀ ਤਰੀਕਾ ਹੈ ਸੰਗਤ ਵਿੱਚ ਆ ਕੇ ਜਾਂ ਨਿੱਜੀ ਅਭਿਆਸ ਆਪਣਾ ਸਵੇਰ ਅੰਮ੍ਰਿਤ ਵੇਲੇ, ਜਿਸ ਤਰ੍ਹਾਂ ਵੀ ਆਪ ਜੀ ਬਸ ਜੋ ਆਪ ਜੀ ਕਰ ਰਹੇ ਹੋ ਇਹੀ ਤਰੀਕਾ ਹੈ। ਸੁਣੀਏ ਸਤਿ ਸੰਤੋਖ ਗਿਆਨ, ਗੁਰਬਾਣੀ ਸੁਣ ਕੇ ਪੜ੍ਹ ਕੇ ਸਤਿ ਸੰਤੋਖ ਔਰ ਗਿਆਨ, ਜੋ ਗਿਆਨ ਆ। ਭਾਈ ਸਾਹਿਬ ਮੈਂ ਥੋੜ੍ਹਾ ਮੈਂ ਪਲੀਜ਼ ਮੇਰਾ ਇਹਨੂੰ ਆਪਣਾ ਥੋੜ੍ਹਾ ਬਰੋਡ ਮਾਈਂਡ ਨਾਲ ਲੈਣਾ, ਜੋ ਭਾਈ ਸਾਹਿਬ ਆਪ ਜੀ ਨੂੰ ਗਿਆਨ ਸਭ ਨੂੰ ਦੇ ਰਹੇ ਹੈਗੇ ਨੇ, ਉਹ ਗੁਰਬਾਣੀ ਨੇ ਫੈਸਲਾ ਕਰਤਾ ਕਿ ਹਾਂ ਵੀ ਉਹ ਗੁਰਬਾਣੀ ਸੁਣਨ ਨਾਲ ਤੁਹਾਨੂੰ ਆਪਣੇ ਆਪ ਹੀ ਆ ਜਾਏਗਾ। ਇਹ ਨਹੀਂ ਕਿ ਭਾਈ ਸਾਹਿਬ ਸੁਣਨ ਨੂੰ ਲੋੜ ਨਹੀਂ ਹੈ, ਬਟ ਯੈਸ ਸੰਗਤ ਕਰਨੀ ਜ਼ਰੂਰੀ ਹੈ, ਡਾਊਟ ਚੈੱਕ ਕਰਨੇ ਜ਼ਰੂਰੀ ਹੈਗੇ ਨੇ, ਬਟ ਅਗਰ ਆਪ ਵੀ ਅਸੀਂ ਮੈਂ ਆਪਣੀ ਗੱਲ ਕਰਾਂ, ਅਗਰ ਅਸੀਂ ਨਾਮ ਜਪਾਂਗੇ, ਅਗਰ ਮੈਂ ਨਾਮ ਜਪਾਂਗਾ ਤੇ ਮੈਨੂੰ ਸਾਰਾ ਗਿਆਨ ਬ੍ਰਹਿਮੰਡ ਦਾ ਆਪਣੇ ਆਪ ਹੀ ਅੰਦਰ ਸਮਾ ਜਾਏਗਾ, ਬਾਣੀ ਦਾ ਫੈਸਲਾ ਦੇ ਰਹੀ। ਜਿਹੜੇ ਗੁਰੂ ਪਿਆਰੇ, ਮੈਂ ਇੱਥੇ ਥੋੜਾ ਜਿਹਾ ਐਡ ਕਰਾਂ ਜੀ, ਦੇਖੋ ਕਈ ਗੁਰਮੁਖ ਪਿਆਰੇ ਜਦੋਂ ਆਪਾਂ ਦੇਖਦੇ ਹਾਂ ਨਾ ਆਪਣੇ ਵਿਦਿਅਕ ਤੌਰ ਤੇ ਵੀ ਉਹ ਨਹੀਂ ਓਨੇ ਪ੍ਰਵੀਨ ਹੁੰਦੇ, ਪਰ ਜੋ ਉਹਨਾਂ ਦੇ ਅੰਦਰ ਸਮਾਇਆ ਹੋਇਆ ਜੋ ਫਲੋ, ਜਾਂ ਉਹਨਾਂ ਨੂੰ ਯੂ ਨੇਮ ਇਟ ਕੁਐਸਚਨ ਕੋਈ ਕਰੋ, ਜਿੱਦਾਂ ਉਹ ਚਸ਼ਮਾ ਫੁੱਟ ਕੇ ਬਾਹਰ ਆਉਂਦਾ, ਉਹ ਦੇਖੋ ਇਹ ਰਹਿਮਤ। ਜਿੱਦਾਂ ਤੁਸੀਂ ਕਿਹਾ ਵੀ ਬਿਲਕੁਲ, ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਜੋ ਸਮੁੱਚਾ ਬ੍ਰਹਿਮੰਡ ਉਹ ਅੰਤਰਾਤਮੇ ਹੈ, ਜਦੋਂ ਉਸ ਨਾਮ ਦੇ ਨਾਲ ਜੁੜਿਆ ਉਹ ਪ੍ਰਗਟ ਹੁੰਦਾ ਹੈ, ਉੱਥੋਂ ਫਿਰ ਤੁਸੀਂ ਕਿਸੇ ਚੀਜ਼ ਦੇ ਉੱਤੇ ਹੱਥ ਰੱਖ ਦੋ, ਉਹ ਗਿਆਨ ਐਸਾ ਝਰਨਾ ਫੁੱਟਦਾ ਹੈ। ਉਹਨਾਂ ਨੇ ਹੁਣ ਕਿਤੇ ਸਿੱਖਿਆ ਤੇ ਹੈ ਨਹੀਂ, ਉਹ ਸਾਰੇ ਦਾ ਸਾਰਾ ਜਿਹੜਾ ਹੈਗਾ ਇਹ ਸਾਰੀ ਸਮੁੱਚੀ ਬਖਸ਼ਿਸ਼ ਹੈ। ਹੁਣ ਕਈ ਆਪਾਂ ਜੇ ਗੱਲ ਕਰ ਲਈਏ ਕਿ ਅਨੇਕਾਂ ਗੁਰਮੁਖ ਪਿਆਰੇ ਸਾਧੂ ਮਹਾਂਪੁਰਖ ਦੂਸਰੇ ਮਤਾਂ ਵਿੱਚ ਵੀ ਜਾਂ ਆਪਣਿਆਂ ਵਿੱਚ ਵੀ ਹੈਗਾ ਕਿ ਵਿਦਿਆ ਦੇ ਨਾਲ ਨਹੀਂ ਪਰ ਬਖਸ਼ਿਸ਼ ਦੇ ਨਾਲ ਐਸਾ ਮਾਲਕ ਨੇ ਕਿਰਪਾ ਕੀਤੀ ਹੈ ਕਿ ਉਹ ਉਹਨਾਂ ਦੇ ਉਸ ਜੋ ਗਿਆਨ ਉਹਨਾਂ ਨੇ ਬਾਹਰ ਗੁਰੂ ਦਾ ਬਖਸ਼ਿਆ ਕੱਢ ਕੇ ਲਿਆਂਦਾ, ਉਹਦੇ ਉੱਤੇ PhDs ਹੋ ਰਹੀਆਂ ਨੇ। ਹਾਂਜੀ, ਸੋ ਇਸ ਕਰਕੇ ਬਿਲਕੁਲ ਆਪ ਜੀ ਜੋ ਕਹਿ ਰਹੇ ਹੋ ਕਿ ਸੁਣਿਆ ਸਤਿ ਸੰਤੋਖ ਗਿਆਨ, ਸੁਣਿਆ ਲਾਗੇ ਸਹਿਜ ਧਿਆਨ, ਸੁਣਿਆ ਜੋ ਉਸ ਪਰਮੇਸ਼ਰ ਦੇ ਨਾਮ ਨੂੰ ਬਾਣੀ ਨੂੰ ਸੁਣਿਆ, ਸਤਿਗੁਰੂ ਆਪ ਰਹਿਮਤ ਕਰਨ ਵਾਲਾ। ਕਰਨਾ ਕਦੋਂ ਹੈ, ਕਿਵੇਂ ਹੋਣਾ, ਇਹ ਉਹਦੀ ਰਹਿਮਤ ਤੇ ਡਿਪੈਂਡ ਕਰਦਾ, ਕਿਉਂਕਿ ਸਾਡਾ ਉਹ ਲੈਵਲ ਸੁਣਨ ਦੀ ਕੰਸਨਟ੍ਰੇਸ਼ਨ ਜਾਂ ਸੁਣਨ ਦੀ ਉਹ ਪੂਰਾ ਜਿਹੜਾ ਕਾਰਜ ਕਦੋਂ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋਣਾ, ਜਿੱਥੇ ਜਾ ਕੇ ਉਹ ਵਸਤ ਸਾਡੇ ਝੋਲੀ ਉਹਨਾਂ ਨੇ ਪਾਉਣੀ ਹੈ। ਬਿਲਕੁਲ ਆਪ ਜੀ ਜਿਵੇਂ ਕਹਿ ਰਹੇ ਹੋ ਕਿ ਬਿਲਕੁਲ ਸੱਤ ਹੈ, ਰਸਤਾ ਇਹੋ ਹੀ ਹੈ, ਜਿਹੜੇ ਲੱਗੇ ਹੋਏ ਲੱਗੇ ਆ। ਜਿਵੇਂ ਮੈਂ ਵੀ ਅਰਜ਼ ਕੀਤਾ ਸੀ ਵਿੱਚ ਵੀ ਇਹ ਓਵਰਨਾਈਟ ਸਾਰੇ ਗੁਣ ਸਮਾ ਜਾਣੇ ਤੇ ਸੰਭਵ ਵੀ ਨਹੀਂ। ਹਾਂ, ਸਾਨੂੰ ਲੱਗ ਗਿਆ ਪਤਾ ਵੀ ਹਾਂ ਕਰਨੇ ਆ ਇੱਕ ਇੱਕ ਦੋ ਦੋ ਕਰਕੇ, ਉਹਦੇ ਤੇ ਕੰਮ ਕਰਦਿਆਂ ਵੀ ਕਈ ਵਾਰ ਮੁੜ ਕੇ ਫਿਰ ਉਹ ਐਸਾ ਮਾਇਆ ਦਾ ਪ੍ਰਭਾਵ ਪੈਂਦਾ ਕਿ ਤੁਹਾਨੂੰ ਵਿਸਰੀ ਜਾਂਦਾ ਕਿ ਮੈਂ ਨਹੀਂ, ਮੈਂ ਇਹ ਕੰਮ ਨਹੀਂ ਕਰਨਾ, ਮੈਂ ਕਿਸੇ ਦਾ ਦਿਲ ਨਹੀਂ ਦਿਖਾਉਣਾ, ਮੈਂ
ਕਿਸੇ ਨੂੰ ਕੌੜਾ ਨਹੀਂ ਬੋਲਣਾ, ਉਹ ਬਦੋ ਬਦੀ ਕਿਉਂਕਿ ਮਨ ਵਿੱਚ ਨਿਕਲ ਆਉਂਦਾ, ਉਹ ਇੰਨੇ ਜਨਮਾਂ ਜਨਮਾਂਤਰਾਂ ਦੇ ਉਹ ਸੰਸਕਾਰ ਪਏ ਨੇ ਤੇ ਉਹ, ਪਰ ਇਹਨਾਂ ਮਹਾਰਾਜ ਦਾ ਸ਼ੁਕਰ ਆ ਵੀ ਚਲੋ ਇਧਰਲੇ ਪਾਸੇ ਨੂੰ ਕੰਮ ਕਰਨ ਲਈ ਸੁਰਤ ਵਿੱਚ ਚਾਹਤ ਪੈਦਾ ਹੋਇਆ ਨਾ ਜੀ। ਜੀ ਤੇ ਸੰਗਤ ਜੀ ਬਸ ਇਹੀ ਬੇਨਤੀ ਹੈ ਕਿ ਜਿਹੜੀ ਦੇਖੋ ਸਾਡੇ ਸਾਹਿਬ ਦੀ ਗੱਡੀ ਨਾ ਦਰਬਾਰ ਸਾਹਿਬ ਜਾਣੀ, ਭਾਵੇਂ ਕੋਈ ਝਾਰਖੰਡ ਤੋਂ ਹੈ, ਭਾਵੇਂ ਕੋਈ ਪੰਜਾਬ ਤੋਂ ਹੈ, ਭਾਵੇਂ ਕੋਈ ਸੰਗਤ ਵਿੱਚ ਮੁੰਬਈ ਤੋਂ ਹੈ, ਅਹਿਮਦਾਬਾਦ ਤੋਂ ਹੈ, ਗੁਜਰਾਤ ਤੋਂ ਹੈ, ਕੋਈ ਦਿੱਲੀ ਤੋਂ ਹੈ, ਸਭ ਨੇ ਦਰਬਾਰ ਸਾਹਿਬ ਜਾਣਾ ਹੈ। ਇਗਜ਼ਾਮਪਲ ਹੈ ਕਿ ਬਈ ਸੱਚਖੰਡ ਜਾਣਾ ਹੈ ਦਰਬਾਰ ਸਾਹਿਬ। ਸੰਗਤ ਜੀ ਗੱਡੀ ਇਹੀ ਜਾਏਗੀ, ਹੋਰ ਕੋਈ ਗੱਡੀ ਨਾ ਲੱਭਣ ਦੀ ਕੋਸ਼ਿਸ਼ ਕਰਨਾ ਕਿ ਬਈ ਕੋਈ ਹੋਰ ਤਰੀਕਾ ਹੈ ਜਾਂ ਕੋਈ ਹੋਰ ਮੈਂ ਕੋਈ ਸਿਸਟਮ ਕਰ ਲਾਂ, ਕਿਸੇ ਨੂੰ ਹੋਰ ਨੂੰ ਖੁਸ਼ ਕਰ ਲਾਂ ਜਾਂ ਕੋਈ ਕੋਈ ਦੂਸਰੀ ਮਤ ਲੈ ਕੇ ਸੰਗਤ ਜੀ, ਉਹ ਉਸ ਪਾਸੇ ਉਹ ਸਾਇੰਸ ਹੀ ਨਹੀਂ। ਠੀਕ ਹੈ, ਗੱਡੀ ਇਹੀ ਜਾਏਗੀ। ਗੱਡੀ ਕਿਹੜੀ ਹੈ? ਸਤਸੰਗਤ ਦੀ ਗੱਡੀ, ਇਹੀ ਜਹਾਜ਼, ਇਹੀ ਗੱਡੀ, ਇਹੀ ਬਸ ਜਾਏਗੀ ਦਰਬਾਰ ਸਾਹਿਬ ਨੂੰ। ਬਸ ਆਪ ਜੀ ਨੇ ਆਪਣੇ ਆਪ ਨੂੰ ਉਦਮ ਦੇਣਾ ਹੈ, ਅਰਦਾਸ ਕਰਨੀ ਕਿ ਮਹਾਰਾਜ ਮੈਨੂੰ ਉਦਮ ਬਖਸ਼ੋ ਕਿ ਮੈਂ ਇਸ ਰੋਜ਼ ਸਵੇਰੇ ਇਸ ਗੱਡੀ 'ਚ ਅੰਮ੍ਰਿਤ ਵੇਲੇ ਜਾ ਕੇ ਬਹਿ ਜਾਂ, ਰੋਜ਼ ਸਵੇਰੇ ਰੋਜ਼ ਸ਼ਾਮੀ। ਗੱਡੀ ਇਹੀ ਜਾਏਗੀ, ਤਰੀਕਾ ਵੀ ਇਹੀ ਹੈ ਜੋ ਆਪ ਜੀ ਮਹਾਰਾਜ ਨੇ ਸਾਨੂੰ ਲਗਾਇਆ ਹੈ, ਔਰ ਲਗਾਇਆ ਵੀ ਮਹਾਰਾਜ ਨੇ ਹੀ। ਤੇ ਬਸ ਬੇਨਤੀ ਇਹੀ ਹੈ ਕਿ ਸਭ ਵਡਿਆਈਆਂ ਹਰ ਨਾਮ ਵਿੱਚ, ਹਰ ਗੁਰਮੁਖਤੀ ਆਈਏ, ਸਾਰੇ ਗੁਣੇ, ਸਾਰੇ ਗੁਣ ਜੋ ਅਸੀਂ ਸ਼ੇਅਰ ਕਰ ਰਹੇ ਹਾਂ ਉਹ ਨਾਮ ਵਿੱਚ ਹੈਗੇ ਨੇ। ਤੇ ਗੁਰੂ ਸਾਹਿਬ ਸਾਨੂੰ ਸਭ ਨੂੰ ਆਪਣੇ ਤਰਸ ਕਰਕੇ ਗੁਰਪ੍ਰਸਾਦੀ ਖੇਡ ਬਣਾ ਕੇ ਕੋਈ ਕਿਸੇ ਗੱਲ ਤੋਂ ਸਾਨੂੰ ਖੁਸ਼ ਹੋ ਜਾਣ। ਹੁਣ ਮੈਂ ਬਾਰ ਬਾਰ ਇਹ ਗੱਲ ਕਹਿਣਾ ਕਿ ਹਾਂ ਵੀ ਕਿਸੇ ਗੱਲ ਤੇ ਸਾਡੀ ਖੁਸ਼ ਹੋ ਜਾਣ, ਮੇਰਾ ਬੜਾ ਸਟਰੋਂਗ ਬਿਲੀਫ ਹੈ ਇਸ ਗੱਲ ਤੇ ਕਿ ਅਸੀਂ ਇਸ ਤਰ੍ਹਾਂ ਦੇ ਕਰਮ ਸਾਡੇ ਕੋਲ ਮਹਾਰਾਜ ਕਰਨ ਅਸੀਂ ਕਰੀਏ ਉਦੋਂ ਕਰਕੇ ਕਿ ਕਿਸੇ ਤਰ੍ਹਾਂ ਮਹਾਰਾਜ ਦੀ ਖੁਸ਼ੀ ਮਿਲ ਜਾਏ, ਕਿਸੇ ਤਰ੍ਹਾਂ ਖੁਸ਼ੀ ਮਿਲ ਜਾਏ। ਔਰ ਸੰਗਤ ਜੀ ਮੈਂ ਆਪਣੇ ਜੀਵਨ ਤੋਂ ਤੁਹਾਨੂੰ ਦੱਸ ਰਹੀ ਹਾਂ ਕੇਸ ਸਟੱਡੀ ਆਪਣੀ ਕਿ ਮਹਾਰਾਜ ਬਹੁਤ ਜਲਦੀ ਖੁਸ਼ ਹੁੰਦੇ ਨੇ ਜਦੋਂ ਅਸੀਂ ਸੰਗਤ ਦੀ ਸੇਵਾ ਕਰਦੇ ਹਾਂ, ਬਹੁਤ ਜਲਦੀ ਮਹਾਰਾਜ ਪ੍ਰਸੰਨ ਹੁੰਦੇ ਨੇ ਜਦੋਂ ਸੰਗਤ ਦੀ ਸੇਵਾ ਜਾ ਦਿੰਦੀ ਹੈ। ਭਾਵੇਂ ਤੁਸੀਂ ਉਹਨਾਂ ਦੇ ਜੋੜੇ ਝਾੜੋ, ਉਹਨਾਂ ਨੂੰ ਜਲ ਛਕਾਓ, ਪ੍ਰਸ਼ਾਦਾ ਛਕਾਓ, ਉਹਨਾਂ ਦੇ ਚਰਾਂ ਦੇ ਪੋਚੇ ਮਾਰੋ, ਝਾੜੂ ਮਾਰੋ, ਉਹਨਾਂ ਦੇ ਭਾਂਡੇ ਸਾਫ਼ ਕਰੋ, ਉਹਨਾਂ ਦੀ ਕਿਸੇ ਪ੍ਰਕਾਰ ਉਹਨਾਂ ਦੀ ਸੇਵਾ ਵਿੱਚ ਆ ਜਾਓ। ਬਸ ਸੰਗਤ ਖੁਸ਼ ਹੋ ਗਈ, ਗੁਰੂ ਸਾਹਿਬ ਆਪੇ ਹੀ ਖੁਸ਼ ਹੋ ਗਏ ਬਹੁਤ ਜਲਦੀ। ਇਹ ਸਮਝ ਲਓ ਆਪ ਜੀ ਨੂੰ ਮੈਂ ਦੱਸ ਰਿਹਾ ਆਪਣੀ ਕੇਸ ਸਟੱਡੀ ਤੋਂ, ਮਤਲਬ ਇੱਕ ਇੰਸਟੈਂਟ ਤਰੀਕਾ ਹੈ, ਸ਼ਾਰਟਕੱਟ ਹੈ ਗੁਰੂ ਸਾਹਿਬ ਨੂੰ ਖੁਸ਼ ਕਰਨ ਦਾ ਕਿ ਗੁਰੂ ਦੀ ਸੰਗਤ ਨੂੰ ਖੁਸ਼ ਕਰ ਲਓ। ਠੀਕ ਹੈ ਜੀ, ਤੇ ਉਹਦੇ ਨਾਲ ਮਹਾਰਾਜ ਬਹੁਤ ਜਲਦੀ ਪ੍ਰਸੰਨ ਹੁੰਦੇ ਨੇ, ਇਹ ਮੈਂ ਆਪਣੀ ਜੀਵਨ ਤੁਹਾਨੂੰ ਦੱਸ ਰਿਹਾ। ਫਿਰ ਮਹਾਰਾਜ ਸੰਗਤ ਵੀ ਬਖਸ਼ਦੇ ਨੇ, ਨਾਮ ਵੀ ਬਖਸ਼ਦੇ ਨੇ, ਸ਼ੋਹਰਤ ਵੀ ਬਖਸ਼ਦੇ ਨੇ, ਔਰ ਦੁਨਿਆਵੀ ਸੁੱਖ, ਪਰਿਵਾਰਕ ਸੁੱਖ, ਸਭ ਕੁਛ ਬਖਸ਼ਦੇ ਨੇ। ਬਟ ਸੰਗਤ ਇੱਕ ਵਾਰ ਖੁਸ਼ ਹੋ ਜਾਏ, ਮਹਾਰਾਜ ਬਹੁਤ ਖੁਸ਼ ਹੁੰਦੇ ਨੇ ਇਸ ਪਰੋਪਕਾਰ ਤੋਂ, ਇਸ ਸਿਸਟਮ ਤੋਂ। ਤੇ ਬਹੁਤ ਧੰਨਵਾਦ ਹੈ ਸੰਗਤ ਜੀ ਆਪ ਸਭ ਦਾ, ਆਪ ਸਾਰੇ ਭਾਈ ਸਾਹਿਬ ਦੀ ਵੀ ਅਰਦਾਸ, ਸਾਡੀ ਵੀ ਅਰਦਾਸ ਕਰੋ, ਜ਼ਰੂਰ ਕਰਨਾ, ਕਿਸੇ ਪ੍ਰਕਾਰ ਕਰਨਾ, ਇਹ ਗੱਲ ਪਲੀਜ਼ ਇਗਨੋਰ ਨਾ ਕਰਨਾ ਕਿ ਸਾਨੂੰ ਵੀ ਮਹਾਰਾਜ ਇਸ ਤਰ੍ਹਾਂ ਸੰਗਤ ਦੀ ਚਰਨ ਜੋੜ ਬਖਸ਼ਦੇ ਰਹਿਣ, ਸੰਗਤ ਦੀ ਚਰਨ ਤੋਂ ਥੱਲੇ ਰੱਖਣ, ਹਮੇਸ਼ਾ ਹਮੇ ਤੋਂ ਬਚਾ ਕੇ ਰੱਖਣ। ਅਸੀਂ ਆਪਣੀ ਸਾਰੀ ਸੰਗਤ ਦੀ, ਆਪਣੇ ਪਰਿਵਾਰ ਦੀ, ਖਾਸ ਤੌਰ ਤੇ ਆਪਣੇ ਪਰਿਵਾਰ ਨੂੰ ਨਾਰਾਜ਼ ਕਰਕੇ ਨਾਮ ਜਪਣਾ ਨਾਲ ਮਹਾਰਾਜ ਖੁਸ਼ ਨਹੀਂ ਹੁੰਦੇ। ਇਹ ਗੱਲ ਮਹਾਰਾਜ ਨੇ ਬਹੁਤ ਔਖੀ ਸਮਝਾਈ ਹੈ, ਬਟ ਸਮਝਾਈ ਹੈ। ਕੋਸ਼ਿਸ਼ ਕਰਦੇ ਹਾਂ, ਕਿਉਂਕਿ ਮੇਰਾ ਪਰਿਵਾਰ ਇਸ ਟਾਈਮ ਬੈਠ ਕੇ ਸੁਣ ਰਿਹਾ ਹੈ, ਕੋਸ਼ਿਸ਼ ਕਰਦੇ ਹਾਂ ਕਿ ਪਰਿਵਾਰ ਨੂੰ ਵੀ ਨਾਲ ਖੁਸ਼ ਰੱਖੀਏ, ਉਸ ਤੋਂ ਇਲਾਵਾ ਫਿਰ ਗੁਰਬਾਣੀ ਦਾ ਅਭਿਆਸ ਕਰੀਏ। ਮੇਰੇ ਪਰਿਵਾਰ ਨੂੰ ਕਿਸੇ ਦੀ ਲੋੜ ਹੈ ਔਰ ਮੈਂ ਗੁਰਬਾਣੀ ਪੜ੍ਹ ਰਿਹਾ, ਫਿਰ ਮਹਾਰਾਜ ਦੀ ਖੁਸ਼ੀ ਔਖੀ ਮਿਲਦੀ ਹੈ। ਠੀਕ ਹੈ ਨਾ, ਤੇ ਉਹਦਾ ਸੌਖਾ ਤਰੀਕਾ ਕੀ ਹੈ? ਅੰਮ੍ਰਿਤ ਵੇਲੇ ਪਰਿਵਾਰ ਵੀ ਸ਼ਾਂਤ ਹੈ, ਦੁਨਿਆਵੀ ਲੋਕ ਵੀ ਸ਼ਾਂਤ ਨੇ, ਅੰਮ੍ਰਿਤ ਵੇਲੇ ਜੁੜ ਜਾਓ, ਉਸ ਤੋਂ ਬਾਅਦ ਜੋ ਮਰਜ਼ੀ ਕਰੋ, ਦੁਨਿਆਵੀ ਕੰਮ ਕਰੋ। ਤੇ ਇਹੀ ਅਰਦਾਸ ਕਰਨਾ ਸੰਗਤ ਜੀ ਕਿ ਸਾਨੂੰ ਸਭ ਨੂੰ ਮਹਾਰਾਜ ਖੁਸ਼ ਹੋ ਕੇ, ਤਰਸ ਕਰਕੇ ਕਿਸੇ ਤਰ੍ਹਾਂ ਸਾਡੇ ਤੇ ਇੱਕ ਮਿਹਰਬਾਨੀ ਨਿਗਾਹ ਮਾਰ ਦੇਣ ਕਿ ਹਾਂ ਜਾਓ ਜੀ ਬਖਸ਼ਿਆ, ਜਾਓ ਇਹਨੂੰ ਬਖਸ਼ਿਆ, ਜਾਓ ਇਹਨੂੰ ਬਖਸ਼ਿਆ, ਇਹ ਕਹਿ ਦੇਣ। ਤੇ ਬਸ ਉਹ ਸਮਝ ਲਓ ਗੱਲ ਬਣ ਗਈ। ਹੁਣ ਉਹ ਬਣੇਗੀ ਇਸ ਜਨਮ ਵਿੱਚ, ਅਗਲੇ ਦਿਨਾਂ ਵਿੱਚ, ਜਾਂ ਐਸੇ ਸਾਲ ਬਣ ਜਾਏ, ਕੱਲ ਹੀ ਬਣ ਜਾਏ, ਉਹ ਮਹਾਰਾਜ ਦੇ ਉੱਪਰ ਹੈ। ਬਸ ਆਪ ਦੀ ਅਰਦਾਸ ਕਰਦੇ ਰਹੋ ਕਿ ਮਹਾਰਾਜ ਉਹੀ ਕਰਮ ਕਰਾਉਣਾ ਜੋ ਕਰਮ ਆਪ ਜੀ ਵੱਲ ਲੈ ਕੇ ਜਾਂਦੇ ਨੇ, ਉਹ ਕਰਮ ਨਾ ਕਰਾਉਣਾ ਜੋ ਆਪ ਜੀ ਦੂਰ ਕਰਨ। ਅਰਦਾਸ ਕਰਦੇ ਰਹੀਏ, ਸਾਡੀ ਵੀ ਜ਼ਰੂਰ ਕਰਨਾ ਅਰਦਾਸ ਕਿ ਮਹਾਰਾਜ ਸਾਨੂੰ ਹਮੇਤ ਬਚਾ ਕੇ ਰੱਖਣ, ਔਰ ਸਾਰਾ ਜੀਵਨ ਜਿਤਨੇ ਵੀ ਸਵਾਸ ਸਾਡੇ ਬਾਕੀ ਹੈਗੇ ਨੇ ਗੁਰੂ ਸਾਹਿਬ ਦੀ ਅਸੀਸਤ ਦਾ, ਸਾਰੇ ਸਵਾਸ ਸੰਗਤ ਵਿੱਚ ਹੀ ਨਿਕਲ ਜਾਣ,
संगत की सेवा करते संगत नाल बैठ के उठ के गुरबाणी पढ़ते सब निकल जाए, कुछ भी कभी भी असि आउट ना जाइए संगत तो, बस यही अरदास है। भाई साहब जी बहुत शुक्राना आप जी, आराम करो, साढ़े अठ तक हो गए। बहुत बहुत धन्यवाद, बहुत धन्यवाद जी, बहुत बहुत कृपा सारे नु, बड़े आदर सत्कार नाल वाहेगुरु जी का खालसा वाहेगुरु जी का खालसा वाहेगुरु जी की फतेह। सुरंजीत कौर जी अरदास कर दो आप, सुरंजीत कौर जी अरदास कर दो, और अमनदीप कौर जी आप जी महाराज अपना नाम मत नहीं, और सॉरी नवज्योति कौर जी, सॉरी वेरी सॉरी नवज्योति जी, नवज्योति जी देते हैं। वाहिगुरु जी का खालसा वाहिगुरु जी की फतेह। अरदास तू ठाकर तुम पै अरदास, जियो पिंड सब तेरी रास, तुम मात पिता हम बारक तेरे, तुमरी कृपा मैं सोक नेरे, कोई ना जाने तुमरा अंत, ऊंचे ते ऊंचा भगवंत, सागल समागरी तुमरे सूत्रधारी, तुम ते होए सुआग्याकारी, तुमरी गत मित तुम ही जानी, नानक दास सदा कुर्बानी। एक ओंकार श्री वाहिगुरु जी की फतेह। श्री भगवती जी सहाय, वार श्री भगवती जी की पातशाही दसवीं, प्रीतम भगवती सिमर कै गुरु नानक लई त्याए, फिर अंगद गुरते अमरदास रामदास होए सहाय, अर्जन हर गोविंद नो सिमरो श्री हर राय, श्री हर कृष्ण त्याई है जस दिखे सब दुख जाए, तेग बहादुर सिमरी है कर नौ निद आवै ताए, सब थाई होए सहाय, दसवें पातशाह श्री गुरु गोविंद सिंह साहिब जी, सब थाई होए सहाय, दसां पातशाहियां दी जो श्री गुरु ग्रंथ साहिब जी दे, पाठ दी दार दा ध्यान करके खालसा जी बोलो जी वाहिगुरु। पंजां प्यारियां चौहान साहिबजादियां चालियां मुक्तियां हठियां जपियां तपियां, जिन्ना नाम जपिया वंड छकिया, देख चलाई तेग वाही देख के अंडठ कीता, तिन्ना प्यारियां सच्यारियां दी कमाई दा ध्यान करके खालसा जी बोलो जी वाहिगुरु। जिन्ना सिंघां सिंघणियां ने धर्म हे शीश दिते, बंद बंद कटाए खोपरियां लहाईयां चरखड़ियां दे चढ़े, ता नारियां ना चराए गए गुरुद्वारियां दी सेवा लई कुर्बानियां कीतियां, धर्म नहीं हारिया सिखी के संस्वासन संग निभाई, तिन्हां दी पवित्र ते नेक कमाई दा ध्यान करके खालसा जी बोलो जी वाहिगुरु। पंजां तख्तां सरबत गुरुद्वारियां दा ध्यान करके खालसा जी बोलो जी वाहिगुरु। प्रीतमे सरबत खालसा जी की अरदास है जी, सरबत खालसा जी को वाहिगुरु। वाहिगुरु वाहिगुरु चित्तावै चित अवन का सदका सर्व सुख होवे, जहां जहां खालसा जी साहब तहां तहां रक्षा रियायत, देग देग फते विद की पै पंथ की जीत, श्री साहिब जी सहाय खालसे जी के बोल वाले बोलो जी वाहिगुरु। सिखां नूं सिखी दान केस दान रहत दान वेग दान विसाह दान भरोसा दान दाना सिरदाना दान, श्री अमृतसर साहिब जी दे दर्शन इशनान, चौंकियां झंडे वंगे जुगो जुग दान धर्म का जयकार, खालसा जी बोलो जी वाहिगुरु। सिखां दा मानी मां मत उची मत पत दा राखा आप वाहिगुरु, हे अकाल पुरख अपने पंथ दे सदा सहाई दा तार जियो, श्री ननकाणा साहिब ते होर गुरुद्वारिया गुरधामां ते जिन्हां तों पंथ नूं विछोड़िया गया है
ਖੁੱਲੇ ਦਰਸ਼ਨ ਦੀ ਦਾਤ ਤੇ ਸੇਵਾ ਸੰਭਾਲਦਾ ਧੰਨ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨੇ ਓਟਿਆਂ ਦੀ ਓਟ ਨੇ ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਧੰਨ ਧੰਨ ਦਸਾਂ ਪਾਤਸ਼ਾਹੀਆਂ ਦੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਨੇ ਮਿਸ਼ਰ ਕਰਕੇ ਆਪਣੇ ਬੱਚਿਆਂ ਤੋਂ ਸੇਵਾ ਆਪ ਲਈ ਹੈ ਵਾਹਿਗੁਰੂ ਸਾਹਿਬ ਜੀ ਆਪ ਜੀ ਦੇ ਬੱਚਿਆਂ ਨੇ ਅੰਮ੍ਰਿਤ ਵੇਲੇ ਤੋਂ ਲੈ ਕੇ ਵਾਹਿਗੁਰੂ ਜੀ ਦੇ ਜਾਪ ਕਰੇ ਸਤਨਾਮ ਸ੍ਰੀ ਵਾਹਿਗੁਰੂ ਜੀ ਦੇ ਜਾਪ ਕਰੇ ਪੰਜਾਂ ਬਾਣੀਆਂ ਦੇ ਪਾਠ ਕਰੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਆਪ ਜੀ ਦੇ 52 ਬਚਨਾਂ ਤੋਂ ਦੋ ਬਚਨਾਂ ਦੀ ਵਿਚਾਰ ਕਰੀ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਉਹ ਬਾਣੀ ਪੜ੍ਹਦਿਆਂ ਸੁਣਦਿਆਂ ਕੋਲੋਂ ਵਿਚਾਰਾਂ ਕਰਦਿਆਂ ਕੋਲੋਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਵਾਹਿਗੁਰੂ ਜੀ ਅੱਗੇ ਤੋਂ ਇੱਕ ਚੇਤ ਇੱਕ ਮਨ ਹੋ ਕੇ ਸਦ ਅਤੇ ਸਪਸ਼ਟ ਬਾਣੀ ਪੜ੍ਹਨ ਦਾ ਵੱਲ ਬੁੱਧੀ ਬਖਸ਼ਣੀ ਸੱਚੇ ਪਾਤਸ਼ਾਹ ਜੀ ਉਹ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਜੋ ਸ੍ਰਿਸ਼ਟੀ ਸਾਜੀ ਹੈ ਸਾਰੀ ਸ੍ਰਿਸ਼ਟੀ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ ਜੀ ਸਾਰਿਆਂ ਨੂੰ ਦੇ ਰੋਤਾ ਬਖਸ਼ਣੀ ਚੜ੍ਹਦੀਆਂ ਕਲਾ ਬਖਸ਼ਣੀਆਂ ਗੁਰਸਿੱਖੀ ਜੀਵਨ ਬਖਸ਼ਣਾ ਅੰਮ੍ਰਿਤ ਜੀਵਨ ਬਖਸ਼ਣਾ ਸਭ ਦੀ ਸਿੱਖੀ ਕੇਸੋਂ ਸਾਸਾਂ ਸੰਗ ਨਿਵੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਉਹ ਜੋ ਵੀ ਆਪਣੇ ਚਰਨਾਂ ਵਿੱਚ ਸੰਗਤ ਜੁੜੀ ਹੈ ਵਾਹਿਗੁਰੂ ਜੀ ਸਾਰੀ ਸੰਗਤ ਦੇ ਪਰਿਵਾਰਾਂ ਤੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣਾ ਸਭ ਨੂੰ ਦੇ ਰੋਗਤਾ ਬਖਸ਼ਣੀ ਚੜ੍ਹਦੀਆਂ ਕਲਾ ਬਖਸ਼ਣੀਆਂ ਸੱਚੇ ਪਾਤਸ਼ਾਹ ਜੀ ਉਹ ਸਾਰਿਆਂ ਨੂੰ ਅੰਮ੍ਰਿਤ ਵੇਲੇ ਦੇ ਜੱਗ ਨੇ ਆਪ ਜੀ ਦੇ ਦਰਸ਼ਨ ਦੀਦਾਰੇ ਸੰਗਤਾਂ ਦੀ ਚੜ੍ਹਨ ਤੋਂ ਆਪ ਜੀ ਦੀ ਸੇਵਾ ਬਖਸ਼ਣੀ ਸੱਚੇ ਪਾਤਸ਼ਾਹ ਜੀ ਉਹ ਸਭ ਨੂੰ ਬਾਣੀ ਦਾ ਦਾਨ ਬਖਸ਼ਣਾ ਅੰਮ੍ਰਿਤ ਦਾ ਦਾਨ ਬਖਸ਼ਣਾ ਸਿੱਖੀ ਦਾ ਦਾਨ ਜ਼ਰੂਰ ਹੀ ਬਖਸ਼ਣਾ ਸੱਚੇ ਪਾਤਸ਼ਾਹ ਜੀ ਉਹ ਸਭ ਦੀ ਸਿੱਖੀ ਕੇਸੋ ਸਵਾਸਾਂ ਸੰਗ ਨਿਵੇ ਵਾਹਿਗੁਰੂ ਜੀ ਉਹ ਸਾਰਿਆਂ ਨੂੰ ਬਾਣੀ ਤੇ ਬਾਣੀ ਦੇ ਧਾਰਨੀ ਬਣਾਉਣਾ ਸਭ ਦੇ ਘਰਾਂ ਵਿੱਚ ਪੀੜ੍ਹੀ ਦਰ ਪੀੜ੍ਹੀ ਦਰ ਸਿੱਖੀ ਚੱਲਦੀ ਰਹੇ ਸੱਚੇ ਪਾਤਸ਼ਾਹ ਜੀ ਉਹ ਸਾਰੀ ਸੰਗਤ ਦੇ ਘਰਾਂ ਵਿੱਚੋਂ ਦੁੱਖਾਂ ਕਲੇਸ਼ਾਂ ਦਾ ਨਾਸ ਕਰਨਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ ਵਾਹਿਗੁਰੂ ਜੀ ਨਿਮਰਤਾ ਦਾਨ ਬਖਸ਼ਣਾ ਭਰੋਸਾ ਦਾਨ ਬਖਸ਼ਣਾ ਸੱਚੇ ਪਾਤਸ਼ਾਹ ਜੀ ਉਹ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਵੀਰ ਜੀ ਇਹ ਜੋ ਅੰਮ੍ਰਿਤ ਜੀਵਨ ਕੋਰਸ ਚੱਲ ਰਿਹਾ ਹੈ ਸੱਚੇ ਪਾਤਸ਼ਾਹ ਜੀ ਉਹ ਇਹਨੂੰ ਚੜ੍ਹਦੀਆਂ ਕਲਾ ਵਿੱਚ ਰੱਖਣਾ ਸੰਗਤ ਨੂੰ ਜੋੜੀ ਰੱਖਣਾ ਵਾਹਿਗੁਰੂ ਜੀ ਆਪਣਾ ਮਿਹਰ ਭਰਿਆ ਕਰਤਾ ਅੰਮ੍ਰਿਤ ਜੀਵਨ ਕੋਰਸ ਦੀਆਂ ਸੰਗਤਾਂ ਦੇ ਬਣਾਈ ਰੱਖਣਾ ਵੀਰ ਜੀ ਭੁਪਿੰਦਰ ਸਿੰਘ ਤੇ ਰਸਨੀਕ ਸਿੰਘ ਨੂੰ ਚੜ੍ਹਦੀਆਂ ਕਲਾ ਬਖਸ਼ਣੀਆਂ ਆਪਣੀ ਮਿਹਰ ਭਰਿਆ ਹੱਥ ਸਿਰ ਤੇ ਰੱਖਣਾ ਵਾਹਿਗੁਰੂ ਜੀ ਅੰਗ ਸੰਗ ਸਹਾਈ ਹੋ ਕੇ ਰਹਿਣਾ ਇਹਨਾਂ ਦੇ ਸੱਚੇ ਪਾਤਸ਼ਾਹ ਜੀ ਉਹ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਬੱਚੀ ਮਨਰੀਤ ਕੌਰ ਨੂੰ ਸੋਹਣੇ ਬੋਲ ਬਖਸ਼ਣੇ ਵਾਹਿਗੁਰੂ ਜੀ ਉਹ ਤਾਂ ਜੋ ਬੱਚੀ ਸੰਗਤ ਨਾਲ ਮਿਲ ਕੇ ਆਪ ਜੀ ਦੇ ਸੋਹਣੇ ਗੁਣ ਗਾ ਸਕੇ ਸੱਚੇ ਪਾਤਸ਼ਾਹ ਜੀ ਉਹ ਹੇ ਵਾਹਿਗੁਰੂ ਜੀ ਆਪ ਜੀ ਦੀਆਂ ਬੱਚੀਆਂ ਬੱਚੀ ਜਸਮੀਤ ਕੌਰ ਤੇ ਪ੍ਰੀਤੀ ਜੀ ਨੂੰ ਦੇ ਰੋਗਤਾ ਬਖਸ਼ਣੀ ਸੱਚੇ ਪਾਤਸ਼ਾਹ ਜੀ ਉਹ ਤੰਦਰੁਸਤੀਆਂ ਬਖਸ਼ਣੀਆਂ ਚੜ੍ਹਦੀਆਂ ਕਲਾ ਬਖਸ਼ਣੀਆਂ ਵਾਹਿਗੁਰੂ ਜੀ ਬੱਚੀਆਂ ਦੇ ਕਾਰਜ ਆਪੰਗ ਸੰਗ ਸਹਾਈ ਹੋ ਕੇ ਸਮਾਰਨੇ ਸੱਚੇ ਪਾਤਸ਼ਾਹ ਜੀ ਉਹ ਬੱਚੀਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲਿਆਉਣੀਆਂ ਵਾਹਿਗੁਰੂ ਜੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਉਹ ਸਾਰੀ ਸੰਗਤ ਵੱਲੋਂ ਬੜੀ ਸੁਣੀ ਅਰਦਾਸ ਬਾਣੀ ਵਿਚਾਰਾਂ ਜੋ ਵੀ ਹੋਈਆਂ ਨੇ ਆਪ ਜੀ ਦੇ ਬਚਨਾਂ ਤੇ ਦਰਗਾਹ ਸੱਚਖੰਡ ਵਿੱਚ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਉਹ ਸਭ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨੀਆਂ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਉਹਨਾਂ ਆਪ ਜੀ ਦੇ ਸੰਗਤਾਂ ਨੂੰ ਆਪ ਜੀ ਦਾ ਹੁਕਮ ਲੈਣਾ ਹੁਕਮਨਾਮਾ ਲੈਣ ਦੀ ਆਗਿਆ ਬਖਸ਼ੋ ਜੀ ਸਾਰੀਆਂ ਸੰਗਤਾਂ ਨੂੰ ਆਪ ਜੀ ਦੇ ਹੁਕਮ ਤੇ ਚੱਲਣ ਦੀ ਬਲ ਬੁੱਧੀ ਬਖਸ਼ਣਾ ਸੱਚੇ ਪਾਤਸ਼ਾਹ ਜੀ ਉਹ ਸਹੀ ਪਿਆਰੇ ਮਿਲੋ ਜਿੰਨਾ ਮਿਲਿਆ ਆਪ ਜੀ ਦਾ ਨਾਮ ਚਿੱਤਾ ਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ
जो प्रभु को मिल जो चले खोज शब्द में लेके राज करेगा खालसा आपकी रहे न कोए ख्वार होए संभलेंगे बचे शरण जो होए वाहिगुरु नाम जहाज है चढ़े सुतरे पार जो सरदा कर सिम दे गुरु पारे उतारन हार खंडा जापे हाथ में कलगी सोहे शीस सो हमरी रख्या करे गुरु कलगी तार जगदीश जो सबदी रख्या करे गुरु कलगी तार जगदीश वाहिगुरु जी का खालसा वाहिगुरु जी की फतेह बोले सो निहाल सत श्री अकाल वाहिगुरु जी का खालसा वाहिगुरु जी की फतेह अरदास करदे हां तो हुईयां भुलां चुकां दी खिमां बख्शिश करनी सच्चे पातशाह जी नूं वाहिगुरु जी का खालसा वाहिगुरु जी की फतेह ਸੁੰਦਰ ਜੀ ਮੈਂ ਭੁੱਲ ਗਿਆ ਸੀ ਨਵਜੋਤੀ ਜੀ ਤੇ ਜਾਂਦੇ ਨੇ ਬੰਗਲਾ ਸਾਹਿਬ ਸੰਡੇ ਨੂੰ ਤੇ ਅਮਨਦੀਪ ਕੌਰ ਜੀ ਆਪ ਜੀ ਨੂੰ ਰਿਕੁਐਸਟ ਹੈ ਕਿ ਆਪ ਜੀ ਹੁਕਮਨਾ ਸਾਹਿਬ ਦੀ ਸੇਵਾ ਕਰ ਲਓ ਪਲੀਜ਼ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ आपे सेवा लायन आपे बख्श करे सब ना का मां प्यो आप है आपे सार करे नानक नाम ते आयन तिन निज कर वास है जुग जुग सोभा होए सज्जन सच्चा पातशाह सिर शाहा दे शाह जिस पास बैठे आ सो ही है सबना दा वेसाह जिस पास बैठे आ सो ही है सबना दा वेसाह सो कहां डल गुर से भी है अहनस सहज सवाए दर्शन पर से है गुरु के जन्म मरण दुख जाए दर्शन पर से है गुरु के जन्म मरण दुख जाए सतनाम श्री वाहे गुरु साहिब जियो सतनाम श्री वाहे गुरु साहिब जियो श्लोक महला तीजा ए मन हर जी त्याए तू एक मन एक चित पाए हर किया सदा सदा वडियाईया दे न पछोताए ए मन हर जी त्याए तू एक मन एक चित पाए हर किया सदा सदा वडियाईया दे न पछोताए ओ हर कै सद बलिहारणे जित सेवे सुख पाए नानक गुरमुख मिल रहे ओ मैं शब्द जलाए महला तीजा आपे सेवा लायन आपे बख्श करे सबना का मां प्यो आप है आपे सार करे नानक नाम ते आयन तिन निज कर वास है जुग जुग सोबा होए पौड़ी
तू करण कारण समरथ है करते, मैं तुझ बिन आवर न कोई। तुद आपे सिस्ट सिर जिया, आपे फुन गोई। सब इको शब्द वर्तदा, जो करे सो होई। वड्याई गुरमुख दे प्रभ, हर पावे सोई। गुरमुख नानक आराध्या, सब आखो तन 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 गुर सोई। सुद वड्याई गुरमुख दे प्रभ, हर पावे सोई। गुरमुख नानक आराध्या, सब आखो तन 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 गुर सोई। सुद वाहेगुरु जी का खालसा, वाहेगुरु जी की फतेह। बोले सोनेहाल, सत श्री अकाल। वाहेगुरु जी का खालसा। गुरु प्यारी साहिब संगत जी, वाहेगुरु जी का खालसा, वाहेगुरु जी की फतेह। बहुत ही धन्यवाद आप सब दा, अमृत वेले तो हूं तक चरण दूर बख्शन दा जी। बहुत ही शुक्राना आप सब दा। गुरु साहब जी बड़े प्रेम नाल, गुरु साहब ने संगत नूं यही फरमान दिता कि भई नाम जपो, नाम जपो। बहुत ही शुक्राना गुरु साहब दा। गुरु साहब बहुत प्रेम करते अपने बच्चियां नाल। संगत जी बस इसी तरह चरण धूड़ बख्शते रहना, इसी तरह संगत बख्शते रहना। गुरु साहब सानू सब नूं उदम बख्शन, एकता प्रेम प्यार एकाग्रता विश्वास भरोसा इखलाक बख्शन। इसी तरह गुरु साहब के गुण दिंदे रहिए। बहुत शुक्राना, बहुत शुक्राना। वाहिगुरु जी का खालसा, वाहिगुरु जी की फतेह। संगत जी पिछले हफ्ते की जिहड़ी उह सी रिकॉर्डिंग, पिछले संडे की, वह असी कल राती पाती सी ग्रुप से अमर जीवन से, वाली भी हम कल परसों तक पा देंगे, कोशिश रहेगी। बहुत ही शुक्राना जी, वाहेगुरु जी का खालसा, वाहेगुरु जी की।